ਸੰਗੀਤ ਹੁੰਦਾ ਆਪ ਜੀ ਦੇ ਨਾਮ ਮੁਖਾਤਬ ਹੋ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ, ਸਤਿਗੁਰੂ ਮੇਰਾ ਬੇਮਹਤਾਜ, ਸਤਿਗੁਰੂ ਮੇਰਾ ਸੱਚਾ ਸਾਜ, ਸਤਿਗੁਰ ਮੇਰਾ ਸਭ ਸੁਖਾ ਦਾਤਾ, ਸਤਿਗੁਰ ਮੇਰਾ ਪੁਰਖ ਵਿਦਾਤਾ, ਗੁਰ ਜੈਸਾ ਨਾਹੀਂ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੀ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈ ਅਕਾਲ ਮੂਰਤ, ਅਜੂਨੀ ਸੈ ਭੰਗ ਗੁਰਪ੍ਰਸਾਦ, ਸੋਰਠ ਮਹਲਾ ਪੰਜਵਾਂ, ਜਨਮ ਜਨਮ ਕੇ ਦੁਖ ਨਿਵਾਰੈ, ਸੁਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ ਰਹਾ, ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ, ਪਰਮ ਸਨਮਾਨਯੋਗ ਗੁਰੂ ਪਿਆਰੀ ਸਤਸੰਗ ਜੀਓ, ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਲਗਾਤਾਰ ਕਾਫੀ ਲੰਬੇ ਟਾਈਮ ਤੋਂ ਸਤਿਗੁਰ ਦੀ ਗੋਦ ਵਿੱਚ ਗੁਰਬਾਣੀ ਦਾ ਕੀਰਤਨ
ਆਪ ਜੀ ਨੇ ਮੇਰੇ ਤੋਂ ਪਹਿਲਾਂ ਵੱਖ ਵੱਖ ਜਥਿਆਂ ਪਾਸੋਂ ਬਹੁਤ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਦੀ ਗੋਦ ਵਿੱਚ ਬੈਠ ਕੇ ਜਿੱਥੇ ਗੁਰਬਾਣੀ ਦਾ ਕੀਰਤਨ, ਉੱਥੇ ਕੁਝ ਸਮਾਂ ਗੁਰਦੇਵ ਜੀ ਦੇ ਅਮੋਲਕ ਬਚਨ ਗੁਰਬਾਣੀ ਗੁਰੂ ਸ਼ਬਦ ਦੀਆਂ ਵਿਚਾਰਾਂ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਸ਼ਹੀਦਾਂ ਦੇ ਸਰਤਾਜ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜਿਸ ਦਾ ਪਾਠ ਆਪਾਂ ਸਾਰਿਆਂ ਨੇ ਹੀ ਬੜੇ ਪਿਆਰ ਨਾਲ ਟਿਕਾ ਵਿੱਚ ਬੈਠ ਕੇ ਸਰਵਣ ਕੀਤਾ ਹੈ। ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 618 ਦੇ ਉੱਪਰ ਸੁਭਾਇਮਾਨ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਨ ਤੋਂ ਪਹਿਲਾਂ, ਜਿੱਥੇ ਤੁਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਸਰਵਣ ਕਰ ਰਹੇ ਹੋ, ਚਾਹੇ ਇੰਟਰਨੈੱਟ ਮਾਧਿਅਮ ਰਾਹੀਂ ਘਰਾਂ ਵਿੱਚ ਸਫ਼ਰ ਕਰਦਿਆਂ ਇਸ ਸਮਾਗਮ ਦਾ ਆਨੰਦ ਪ੍ਰਾਪਤ ਕਰ ਰਹੇ ਹੋ, ਸਾਰੀ ਸੰਗਤ ਫਤਿਹ ਦੀ ਪਾਈਏ ਸਾਂਝ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਨੁੱਖ ਸਰੀਰਕ ਤੌਰ 'ਤੇ ਬਿਮਾਰ ਹੁੰਦਾ ਹੈ ਤਾਂ ਉਹ ਦੁਨਿਆਵੀ ਤੌਰ 'ਤੇ ਕਿਸੇ ਨਾ ਕਿਸੇ ਡਾਕਟਰ, ਕਿਸੇ ਵੈਦ, ਕਿਸੇ ਹਕੀਮ ਕੋਲ ਦਵਾਈ ਲੈਣ ਵਾਸਤੇ ਜਾਂਦਾ ਹੈ। ਫਿਰ ਉਹ ਡਾਕਟਰ ਵੈਦ ਉਸਨੂੰ ਜਿੱਥੇ ਦਵਾਈ ਦਿੰਦਾ ਹੈ ਉਹਦੇ ਰੋਗ ਨੂੰ ਠੀਕ ਕਰਨ ਲਈ ਉੱਥੇ ਨਾਲ ਨਾਲ ਕੁਝ ਉਹਨੂੰ ਹਦਾਇਤਾਂ ਦਿੰਦਾ ਹੈ ਵੀ ਕੀ ਖਾਣਾ ਹੈ, ਕੀ ਨਹੀਂ ਖਾਣਾ, ਕਿਹੜੀਆਂ ਗੱਲਾਂ ਦਾ ਪਰਹੇਜ਼ ਕਰਨਾ, ਨਾਲ ਉਹ ਗੱਲਾਂ ਵੀ ਦੱਸਦਾ ਹੈ। ਅਤੇ ਸਿਆਣਾ ਵੈਦ, ਸਿਆਣਾ ਡਾਕਟਰ ਇਹ ਸਲਾਹ ਦਿੰਦਾ ਹੈ ਕਿ ਬਿਮਾਰੀ ਨਾਲੋਂ ਜਦੋਂ ਤੁਸੀਂ ਜੂਝ ਰਹੇ ਜੇ, ਤੁਸੀਂ ਠੀਕ ਹੋਣਾ ਚਾਹੁੰਦੇ ਹੋ, ਦਵਾਈ ਜਿੱਥੇ ਤੁਹਾਨੂੰ ਠੀਕ ਕਰੇਗੀ ਉਹਦੇ ਨਾਲੋਂ ਜ਼ਿਆਦਾ ਤੁਹਾਨੂੰ ਪਰਹੇਜ਼ ਨੇ ਠੀਕ ਕਰਨਾ ਹੈ। ਇੱਕ ਪਰਹੇਜ਼, ਦੂਜਾ ਤੁਹਾਡਾ ਮਨੋਬਲ। ਤੁਸੀਂ ਆਪਣੇ ਆਪ ਨੂੰ ਜਦੋਂ ਤਗੜਾ ਰੱਖਣਾ ਹੈ, ਆਪਣੇ ਲਾਗੇ ਬਿਮਾਰੀ ਨੂੰ ਆਉਣ ਨਹੀਂ ਦੇਣਾ, ਜਿਹਨੂੰ ਆਪਾਂ ਚੜ੍ਹਦੀ ਕਲਾ ਕਹਿੰਦੇ ਹਾਂ। ਪਰਿਵਾਰਾਂ ਵਿੱਚ ਕਈ ਜੀ ਹੁੰਦੇ ਨੇ ਉਹ ਮਾੜੀ ਮੋਟੀ ਬਿਮਾਰੀ ਦੀ ਪਰਵਾਹ ਨਹੀਂ ਕਰਦੇ, ਅਤੇ ਕਈ ਆਪਣੇ ਪਰਿਵਾਰਾਂ 'ਚ ਇੱਦਾਂ ਦੇ ਜੀਵ ਵੀ ਹੁੰਦੇ ਨੇ ਜਿਨ੍ਹਾਂ ਨੂੰ ਮਾੜੀ ਜੀ ਕੋਈ ਤਕਲੀਫ ਆਵੇ ਅਤੇ ਉਹ ਰੌਲਾ ਪਾ ਦਿੰਦੇ ਨੇ। ਤੁਸੀਂ ਵੇਖਿਆ ਹੋਏਗਾ ਪਰਿਵਾਰਾਂ ਵਿੱਚ ਕਿਸੇ ਨੂੰ ਮਾੜੀ ਮੋਟੀ ਤਕਲੀਫ ਹੋਵੇ, ਰਾਤ ਦੰਦ ਦਰਦ ਕਰੇ। ਇੱਕ ਵਿਅਕਤੀ ਐਸਾ ਹੁੰਦਾ ਹੈ ਜਿਹਦੇ ਪੇਟ 'ਚ ਦਰਦ ਹੋਇਆ, ਪੱਥਰੀ ਹੈ, ਉਹ ਦੱਸਦਾ ਵੀ ਨਹੀਂ ਬਾਕੀ ਪਰਿਵਾਰ ਦੇ ਜੀਆਂ ਨੂੰ ਕਿ ਰਾਤ ਮੇਰੀ ਕਿੱਦਾਂ ਲੰਘੀ ਹੈ। ਉਹ ਕਹਿੰਦਾ ਮੈਂ ਪਰੇਸ਼ਾਨ ਨਾ ਬਾਕੀਆਂ ਨੂੰ ਪਰੇਸ਼ਾਨ ਕਿਉਂ ਕਰਾਂ। ਪਰ ਕਈ ਇੱਦਾਂ ਦੇ ਵੀ ਹੁੰਦੇ ਨੇ ਵੀ ਜੇ ਮੈਂ ਜਾਗ ਰਿਹਾ ਤਾਂ ਬਾਕੀ ਕਿਉਂ ਸੁੱਤੇ, ਤੇ ਉਹ ਵੀ ਨਾਲ ਮੇਰੇ ਨਾਲ ਆਵਾਜ਼ ਆ ਰਹੇ ਹੋਣ। ਪਰੇਸ਼ਾਨ ਆਪ ਤਾਂ ਹੋਏ ਹੀ ਹੋਏ ਆ, ਉਹ ਦੂਜਿਆਂ ਨੂੰ ਵੀ ਉਠਾਉਂਦਾ ਵੀ ਉੱਠੋ ਭਾਈ, ਕੋਈ ਨਾ ਕੋਈ ਮੇਰਾ ਪ੍ਰਬੰਧ ਕਰੋ, ਮੈਂ ਠੀਕ ਨਹੀਂ ਹਾਂ। ਇਹ ਦੁਨੀਆਂ 'ਤੇ ਵੱਖ ਵੱਖ ਕਿਸਮ ਦੇ ਇਨਸਾਨ ਨੇ। ਕੁਝ ਮਨੁੱਖ ਦੁੱਖ ਨੂੰ ਜਰ ਜਾਂਦੇ ਨੇ, ਕੁਝ ਦੁੱਖ ਅਜੇ ਹੋਵੇ ਮਗਰੋਂ ਅਤੇ ਰੌਲਾ ਪਹਿਲਾਂ ਪਾ ਦਿੰਦੇ ਨੇ। ਦੁਨਿਆਵੀ ਤੌਰ 'ਤੇ ਜਿਹੜੀ ਬਿਮਾਰੀ ਹੈ ਇਹਦਾ ਇਲਾਜ ਹੋਣ ਵਾਸਤੇ ਕਈ ਡਾਕਟਰ ਨੇ, ਕਈ ਵੈਦ ਨੇ, ਦੇਸੀ ਹਕੀਮ ਨੇ, ਬਹੁਤ ਕੁਝ ਹੈ। ਜਿਹੜੇ ਸ਼ਬਦ ਦਾ ਆਪਾਂ ਪਾਠ ਕੀਤਾ ਇਹਦੇ ਵਿੱਚ ਇੱਕ ਸ਼ਬਦ ਆਇਆ ਹੈ ਵੈਦ, ਪਰ ਇੱਥੇ ਜਿਹੜਾ ਵੈਦ ਸ਼ਬਦ ਹੈ ਉਹ ਕਿਹਦੇ ਲਈ ਆਇਆ ਹੈ? ਉਹ ਗੁਰੂ ਲਈ ਆਇਆ ਹੈ। ਮੇਰਾ ਵੈਦ ਗੁਰੂ ਗੋਬਿੰਦਾ,
ਗੁਰੂ ਵੈਦ ਦੀ ਕਿਉਂ ਜ਼ਰੂਰਤ ਹੈ? ਸਵਾਲ ਇਹ ਪੈਦਾ ਹੁੰਦਾ, ਗੁਰੂ ਵਾਸਤੇ ਵੈਦ ਸ਼ਬਦ ਕਿਉਂ ਵਰਤਿਆ? ਗੁਰੂ ਵੈਦ ਕਿਵੇਂ ਠੀਕ ਕਰਦੇ, ਇਹ ਵੀ ਵੇਖਣਾ ਪਵੇਗਾ ਸਾਨੂੰ। ਦੋ ਕਿਸਮ ਦੀਆਂ ਬਿਮਾਰੀਆਂ ਹੁੰਦੀਆਂ ਨੇ, ਇੱਕ ਤੁਹਾਡੇ ਸਰੀਰ ਨੂੰ ਲੱਗੀਆਂ ਬਿਮਾਰੀਆਂ ਨੇ, ਇੱਕ ਮਨ ਨੂੰ ਲੱਗੀਆਂ ਬਿਮਾਰੀਆਂ ਨੇ। ਵੈਸੇ ਤਾਂ ਜਦੋਂ ਮਨ ਰੋਗੀ ਹੁੰਦਾ ਤਨ ਬਾਅਦ ਵਿੱਚ ਰੋਗੀ ਹੁੰਦਾ, ਜਦੋਂ ਠੀਕ ਹੋਣਾ ਉਦੋਂ ਵੀ ਪਹਿਲਾਂ ਮਨ ਨੇ ਠੀਕ ਹੋਣਾ, ਤਨ ਬਾਅਦ ਵਿੱਚ ਠੀਕ ਹੋਣਾ। ਜਦੋਂ ਬਿਮਾਰ ਹੁੰਦਾ ਉਦੋਂ ਵੀ ਪਹਿਲਾਂ ਮਨ ਰੋਗੀ ਹੁੰਦਾ। ਸਤਿਗੁਰ ਨੇ ਬਾਣੀ 'ਚ ਲਿਖਿਆ ਹੈ ਨਾ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖੁੱਲੋ। ਤਨ ਬਾਅਦ ਵਿੱਚ ਆਇਆ, ਪਹਿਲਾਂ ਮਨ ਸ਼ਬਦ ਆਇਆ। ਖਸਮ ਨੂੰ ਮਨ ਨੇ ਭੁਲਾਇਆ ਅਤੇ ਤਨ ਰੋਗੀ ਹੋ ਗਿਆ। ਇੱਦਾਂ ਹੀ ਜਦੋਂ ਤਨ ਠੀਕ ਹੋਣਾ, ਪਹਿਲਾਂ ਮਨ ਠੀਕ ਹੋਏਗਾ ਤਾਂ ਤਨ ਠੀਕ ਹੋਏਗਾ। ਜੇ ਮਨ ਠੀਕ ਨਹੀਂ ਫਿਰ ਤਨ ਠੀਕ ਨਹੀਂ ਹੋ ਸਕਦਾ। ਜਿਹਦਾ ਮਨ ਤਕੜਾ ਉਹਦਾ ਤਨ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ, ਉਹ ਚੜ੍ਹਦੀ ਕਲਾ ਜੀਵਨ ਜਿਉਂਦਾ। ਤੋ ਆਓ ਸਾਧ ਸੰਗਤ ਰਲ ਕੇ ਇੱਕ ਵਾਰੀ ਸ਼ਬਦ ਦੀਆਂ ਤੁਕਾਂ ਦਾ ਪਾਠ ਕਰੀਏ, ਕਿਉਂਕਿ ਜਿਹੜੀ ਬਾਣੀ ਦੀ ਵਿਚਾਰ ਹੁੰਦੀ ਹੈ ਇਕਾਗਰਤਾ ਬਹੁਤ ਮੰਗਦੀ ਹੈ। ਇਹ ਕੋਈ ਕਥਾ ਕਹਾਣੀਆਂ ਨਹੀਂ ਹੈ ਬਾਹਰ ਦੀਆਂ, ਆਪਾਂ ਗੁਰਬਾਣੀ ਦੀ ਨਿਰੋਲ ਵਿਚਾਰ ਕਰਨੀ। ਉਹਦੇ ਵਾਸਤੇ ਮੇਰਾ ਮੰਨਣਾ ਇਹ, ਬੁਲਾਰੇ ਨਾਲੋਂ ਵੱਧ ਜ਼ੋਰ ਸਰੋਤੇ ਦਾ ਲੱਗਦਾ ਜਿਹਨੇ ਧਿਆਨ ਨਾਲ ਸੁਣਨਾ, ਕਿਉਂਕਿ ਜਦੋਂ ਸਰੋਤਾ ਧਿਆਨ ਨਾਲ ਸੁਣੇਗਾ ਇੱਥੋਂ ਜਾਣ ਲੱਗਿਆ ਚੇਤਾ ਕੁਝ ਨਾਲ ਲੈ ਕੇ ਜਾਣਾ ਵੀ ਮੈਂ ਕਿਹੜੇ ਸ਼ਬਦ ਦੀ ਵਿਚਾਰ ਸੁਣੀ ਹੈ, ਸਤਿਗੁਰੂ ਜੀ ਸਿੱਖਿਆ ਕੀ ਦਿੰਦੇ ਨੇ ਸਾਨੂੰ। ਜਿਸ ਦਿਨ ਅਸੀਂ ਗੁਰਦੁਆਰਾ ਕਿਸੇ ਸਮਾਗਮ ਵਿੱਚ ਇਸ ਤਰ੍ਹਾਂ ਆਉਣ ਲੱਗ ਪਏ ਜਿਵੇਂ ਬੱਚਾ ਸਕੂਲ ਜਾਂਦਾ, ਉਹ ਜਦੋਂ ਸਕੂਲ ਜਾਂਦਾ ਅਤੇ ਜਦੋਂ ਸਕੂਲ ਤੋਂ ਵਾਪਸ ਆਉਂਦਾ, ਇੱਕ ਉਹਦੇ 'ਚ ਫਰਕ ਹੁੰਦਾ ਵੀ ਸਕੂਲ ਜਾਣ ਤੋਂ ਪਹਿਲਾਂ ਉਹਨੂੰ ਕਿਹੜੀ ਗੱਲ ਦਾ ਨਹੀਂ ਸੀ ਪਤਾ ਅਤੇ ਸਕੂਲ ਵਿੱਚੋਂ ਅੱਜ ਉਹ ਕਿਹੜੀ ਨਵੀਂ ਗੱਲ ਸਿੱਖ ਕੇ ਆਇਆ। ਸਕੂਲਾਂ ਦੇ ਬਾਹਰ ਲਿਖਿਆ ਹੁੰਦਾ ਸੀ ਨਾ ਵੀ ਸਿੱਖਣ ਲਈ ਆਓ ਅਤੇ ਸੇਵਾ ਲਈ ਜਾਓ। ਤੁਸੀਂ ਇੱਥੋਂ ਸਿੱਖ ਕੇ ਜਾਣਾ, ਮੁੜ ਕੇ ਸੇਵਾ ਕਰਨੀ ਹੈ। ਉਹ ਕਿਸੇ ਰੂਪ 'ਚ ਵੀ ਹੋ ਸਕਦੀ ਹੈ। ਤੁਸੀਂ ਬੈਂਕ ਵਿੱਚ ਕੋਈ ਜੋਬ ਕਰਦੇ ਜੇ, ਤੁਸੀਂ ਪੁਲਿਸ ਵਿੱਚ ਜੋਬ ਕਰਦੇ ਜੇ, ਤੁਸੀਂ ਆਰਮੀ ਵਿੱਚ ਜੋਬ ਕਰਦੇ ਜੇ, ਤੁਹਾਡਾ ਆਪਣਾ ਕੋਈ ਬਿਜ਼ਨਸ ਕਾਰੋਬਾਰ ਹੈ ਕਿਸੇ ਰੂਪ ਵਿੱਚ ਵੀ, ਜਦੋਂ ਬੱਚਾ ਸਕੂਲ ਜਾਂਦਾ ਉਦੋਂ ਉਹਨੂੰ ਕਿਹੜੀ ਗੱਲ ਦਾ ਨਹੀਂ ਪਤਾ ਅਤੇ ਕਿਹੜੀ ਗੱਲ ਅੱਜ ਨਵੀਂ ਸਿੱਖ ਕੇ ਆਇਆ ਹੈ। ਸੇਮ ਇੱਦਾਂ ਹੀ ਜਦੋਂ ਅਸੀਂ ਗੁਰਦੁਆਰੇ ਆਉਂਦੇ ਹਾਂ ਉਦੋਂ ਇਹ ਸੋਚਿਆ ਕਰੀਏ ਵੀ ਅੱਜ ਕਿਹੜੀ ਗੱਲ ਨਵੀਂ ਮੈਂ ਗੁਰਦੁਆਰਿਓਂ ਸਿੱਖ ਕੇ ਆਇਆ। ਜੇ ਮੈਂ ਉੱਥੋਂ ਸਿੱਖ ਕੇ ਕੁਝ ਨਹੀਂ ਆਇਆ, ਇਹਦਾ ਮਤਲਬ ਮੈਂ ਆਇਆ, ਮੱਥਾ ਟੇਕਿਆ, ਪਰਿਕਰਮਾ ਕੀਤੀਆਂ, ਲੰਗਰ ਛਕਿਆ, ਜਿੱਦਾਂ ਦਾ ਆਇਆ ਉੱਦਾਂ ਦਾ ਚਲਾ ਗਿਆ। ਇੱਥੇ ਤੇ ਗੁਰੂ ਦੁਆਰੇ ਹੋਏ ਸੋਝੀ, ਸੋਝੀ ਪਾਏ, ਇੱਥੋਂ ਸੋਝੀ ਲੈਣੀ ਹੈ। ਅਤੇ ਜੇ ਮੈਨੂੰ 15-20-30 ਸਾਲ ਆਉਂਦਿਆਂ ਫਿਰ ਵੀ ਸੋਝੀ ਨਹੀਂ ਆਈ, ਇਹਦਾ ਮਤਲਬ ਮੈਂ ਮਨ ਕਰਕੇ ਆ ਤੇ ਆਇਆ ਹੀ ਨਾ। ਮੈਂ ਤੇ ਸੁਚੇਤ ਹੋਣਾ ਸੀ, ਮੈਨੂੰ ਤੇ ਪਤਾ ਲੱਗਣਾ ਚਾਹੀਦਾ ਸੀ ਵੀ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਕੀ ਹੈ। ਤੋ ਆਓ ਸਾਧ ਸੰਗਤ ਰਲ ਕੇ ਇੱਕ ਵਾਰੀ ਤੁਕਾਂ ਦਾ ਪਾਠ ਕਰੋ, ਫਿਰ ਆਪਾਂ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਕਿਉਂਕਿ ਜਦੋਂ ਸ਼ਬਦ ਆਪ ਪੜੋਗੇ ਆਨੰਦ ਵੱਖਰਾ ਆਏਗਾ, ਫਿਰ ਆਪਾਂ ਰਲ ਕੇ ਬਾਣੀ ਦੀ ਵਿਚਾਰ ਸਾਂਝ ਪਾਵਾਂਗੇ। ਸਾਰੇ ਪੜੋ ਇੱਕ ਵਾਰ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ,
ਹਰ ਹਰ ਨਾਮ ਔ ਖੁਦ ਮੁਖ ਦੇਵੈ, ਹਰ ਹਰ ਨਾਮ ਔ ਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ, ਕਾਟੈ ਜਨਮ ਜਨਮ ਕੇ ਦੁੱਖ ਨਿਵਾਰੈ, ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ, ਸੂਕਾ ਮਨ ਸਾਧਾਰੈ, ਜਿਵੇਂ ਤਨ ਸੁੱਕ ਜਾਏ ਨਾ ਤੇ ਘਰ ਦੀ ਚਿੰਤਾ ਕਰਨ ਲੱਗ ਪੈਂਦੇ ਨੇ, ਠੀਕ ਨਹੀਂ ਇਹਨੂੰ ਖਾਧਾ ਪੀਤਾ ਲੱਗਦਾ ਨਹੀਂ, ਮਨ ਵੀ ਸੁੱਕ ਜਾਂਦਾ। ਅੱਜ ਮਨ ਸੁੱਕੇ ਹੋਏ ਨੇ, ਕੋਠੀਆਂ ਵੱਡੀਆਂ ਵੱਡੀਆਂ ਨੇ, ਗੱਡੀਆਂ ਵੱਡੀਆਂ ਵੱਡੀਆਂ ਨੇ, ਕਾਰੋਬਾਰ ਵੱਡੇ ਵੱਡੇ ਨੇ, ਖਾਣ ਪੀਣ ਦੇ ਪਕਵਾਨ ਬਹੁਤ ਨੇ, ਤਨ ਬਹੁਤ ਵਧੀਆ ਬਾਹਰੋਂ, ਪਰ ਮਨ ਸੁੱਕਾ ਹੋਇਆ ਅੰਦਰੋਂ। ਹੁਣ ਤੁਸੀਂ ਕਹੋਗੇ ਜੀ ਮਨ ਸੁੱਕੇ ਦੀ ਨਿਸ਼ਾਨੀ ਕੀ ਆ? ਸੁੱਕੇ ਰੁੱਖ ਦੀ ਨਿਸ਼ਾਨੀ ਕੀ ਹੁੰਦੀ ਹੈ? ਉਹਦੀ ਕੋਈ ਛਾਵੇਂ ਨਹੀਂ ਬਹਿੰਦਾ। ਆਪਾਂ ਆਪਣੀ ਜ਼ਿੰਦਗੀ 'ਚ ਕਈ ਦਰਖਤ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵਾਕ ਹੈ, ਆਪਾਂ ਆਪਣੀ ਜ਼ਿੰਦਗੀ 'ਚ ਕਈ ਦਰਖਤ ਵੇਖੇ ਹੋਣੇ ਜਿਹੜੇ ਖਲੋਤੇ ਖਲੋਤੇ ਸੁੱਕ ਜਾਂਦੇ ਨੇ। ਇੱਕ ਹੁੰਦਾ ਨਾ ਧਰਤੀ ਨਾਲੋਂ ਵੱਢਿਆ ਗਿਆ ਫਿਰ ਸੁੱਕਿਆ, ਕਈ ਆਪਣੀ ਜ਼ਿੰਦਗੀ ਤੁਸੀਂ ਦਰਖਤ ਵੇਖੇ ਹੋਣੇ ਨੇ, ਉਹ ਖਲੋਤਾ ਹੈ ਧਰਤੀ 'ਤੇ ਪਰ ਖਲੋਤਾ ਸੁੱਕ ਗਿਆ। ਕਿਉਂ ਸੁੱਕ ਗਿਆ? ਕਿਉਂਕਿ ਉਹਦਾ ਧਰਤੀ ਨਾਲੋਂ ਅੰਦਰੂਨੀ ਤੌਰ 'ਤੇ ਲਿੰਕ ਟੁੱਟ ਗਿਆ। ਬਾਹਰੀ ਤੌਰ 'ਤੇ ਲੱਗਦਾ ਹੈ ਜੁੜਿਆ ਵਾ, ਪਰ ਅੰਦਰੋਂ ਲਿੰਕ ਟੁੱਟ ਗਿਆ। ਜਿਹੜਾ ਐਸਾ ਦਰਖਤ ਹੈ ਨਾ, ਉਹਦੀ ਲੱਕੜ ਕੰਮ ਨਹੀਂ ਆਉਂਦੀ ਫਿਰ, ਕਿਉਂਕਿ ਉਹਨੂੰ ਰਸ ਨਹੀਂ ਮਿਲਿਆ ਧਰਤੀ 'ਚ, ਉਹ ਹੱਥ ਨਾਲ ਹੀ ਭੁਰਦਾ ਜਾਂਦਾ। ਹੱਥ ਲਾਓ ਤੇ ਭੁਰਦੀ ਜਾਂਦੀ ਲੱਕੜ। ਜਿਹੜਾ ਦਰਖਤ ਧਰਤੀ ਨਾਲ ਜੁੜਿਆ ਹੈ, ਉਹਨੂੰ ਤਾਂ ਚੀਰਨ ਵਾਲਿਆਂ ਦੇ ਪਸੀਨੇ ਸੁੱਟਦੇ ਨੇ, ਹੱਥ ਨਾਲ ਤਾਂ ਉਹਨੇ ਕੀ ਭੁਰਨਾ, ਤੇ ਆਰੇ ਨਾਲ ਵੀ ਚੀਰਨ ਵਾਲੇ ਨੂੰ ਕਈ ਵਾਰੀ ਸਾਹ ਲੈਣਾ ਪੈਂਦਾ, ਜ਼ੋਰ ਲੱਗਦਾ। ਹੁਣ ਤੁਸੀਂ ਕਹੋਗੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ? ਹਾਂਜੀ ਲਿਖਿਆ, ਮਨਮੁਖ ਉਭੇ ਸੁੱਕ ਗਏ। ਜਿਹੜਾ ਖਲੋਤਾ ਖਲੋਤਾ ਸੁੱਕ ਗਿਆ ਉਹਨੂੰ ਬਾਣੀ 'ਚ ਮਨਮੁਖ ਆਖਿਆ, ਤੇ ਜਿਹੜਾ ਧਰਤੀ 'ਤੇ ਖਲੋਤਾ ਹਰਿਆ ਵਾ ਉਹਨੂੰ ਬਾਣੀ 'ਚ ਗੁਰਮੁਖ ਆਖਿਆ। ਗੁਰਮੁਖ ਬ੍ਰਹਮ ਹਰਿਆ ਵਾਲਾ ਤਿਸ ਸ਼ੌਂਕ ਹਨੇਰੀ ਹੋਏ। ਹੁਣ ਸੁੱਕੇ ਦਰਖਤ ਦੇ ਕੋਲ ਕੋਈ ਨਹੀਂ ਜਾਂਦਾ, ਨਾ ਉਹਦੀ ਲੱਕੜ ਕੰਮ ਆਉਂਦੀ ਹੈ, ਨਾ ਉਹਦੇ ਕੋਲ ਕਿਸੇ ਨੇ ਜਾ ਕੇ ਬਹਿਣਾ ਹੈ ਵੀ ਇਹਦੀ ਛਾਂ ਆਊਗੀ, ਕਿਉਂਕਿ ਵਿਚਾਰਾ ਹੈ ਹੀ ਸੁੱਕਾ, ਉਹਨੂੰ ਉਹਦੀ ਛਾਂ ਕਿੱਥੋਂ ਹੋਣੀ ਹੈ? ਛਾਂ ਵਾਸਤੇ ਟਾਹਣੀਆਂ ਤੇ ਪੱਤੇ ਚਾਹੀਦੇ ਨੇ। ਕਈ ਵਾਰੀ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਇੱਕ ਚੀਜ਼ ਮਨ 'ਚ ਆਉਂਦੀ ਹੈ ਵੀ ਇੱਕ ਇਨਸਾਨ ਨੂੰ ਸਮਝਾਉਣ ਲਈ ਮਹਾਰਾਜ ਨੇ ਐਗਜ਼ੈਂਪਲਾਂ ਵੇਖੋ ਕਿਹੜੀਆਂ ਦਿੱਤੀਆਂ ਨੇ, ਕਦੀ ਦਰਖਤਾਂ ਦੀਆਂ, ਕਦੀ ਪੱਤਿਆਂ ਦੀਆਂ, ਕਦੀ ਟਾਹਣਿਆਂ ਦੀਆਂ, ਕਦੀ ਕਾਂ ਦੀ, ਕਦੀ ਸੱਪ ਦੀ, ਪਸ਼ੂ ਪੰਛੀ ਦੀਆਂ ਐਗਜ਼ੈਂਪਲਾਂ ਦੇ ਦੇ ਕੇ ਸਮਝਾਇਆ ਕਿਹਨੂੰ ਹੈ ਜੀ? ਭਲਾ ਹਾਜ਼ਰੀ ਲਵਾਓ ਕਿਹਨੂੰ ਜੀ? ਇਨਸਾਨ। ਤੁਹਾਡੇ 'ਚ ਕਈ ਮੇਰੀਆਂ ਭੈਣਾਂ, ਕਈ ਮੇਰੇ ਵੀਰ ਬੈਠੇ ਹੋਣੇ ਜਿਨ੍ਹਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਣੀ ਜ਼ਿੰਦਗੀ 'ਚ ਕਈ ਵਾਰ ਪੜ੍ਹੀ ਹੋਏਗੀ।
ਅਗਲੀ ਵਾਰ ਜਦੋਂ ਪੜ੍ਹਿਓ ਤੇ ਲਾਗੇ ਡਾਇਰੀ ਰੱਖ ਲਿਓ, ਇੱਕ ਕਾਪੀ ਰੱਖ ਲਿਓ, ਇੱਕ ਪੈਨ ਲੈ ਲਿਓ ਤੇ ਨੋਟ ਕਰਕੇ ਮੇਰੇ ਗਿਆਨ ਚ ਵਾਧਾ ਕਰ ਦਿਓ, ਜੇ ਸ਼ਾਇਦ ਮੈਂ ਨਾ ਪੜ੍ਹਿਆ ਹੋਵੇ ਗੁਰੂ ਗ੍ਰੰਥ ਸਾਹਿਬ ਚੋਂ। ਇੱਕ ਐਗਜ਼ੈਂਪਲ ਐਸੀ ਨਹੀਂ ਹੈਗੀ ਵੀ ਜਿੱਥੇ ਕਿਸੇ ਪਸ਼ੂ ਪੰਛੀ ਨੂੰ ਸਮਝਾਉਣ ਲਈ ਮਨੁੱਖ ਦੀ ਉਦਾਹਰਣ ਦਿੱਤੀ ਗਈ ਹੋਵੇ। ਮਨੁੱਖ ਨੂੰ ਸਮਝਾਉਣ ਲਈ ਪਸ਼ੂਆਂ ਦੀਆਂ, ਪੰਛੀਆਂ ਦੀਆਂ, ਨਦੀਆਂ ਦੀਆਂ, ਨਾਲਿਆਂ ਦੀਆਂ, ਇੱਕ ਮਨੁੱਖ ਨੂੰ ਸਮਝਾਉਣ ਲਈ ਕਦੀ ਕਾਇਲ ਕਾਲੀ ਕੋਇਲ ਤੁਕੇ ਤਗੁਣ ਕਾਲੀ ਕਿਹਾ, ਕਦੀ ਪੱਬਰ ਤੂੰ, ਸਾਰੇ ਬੋਲੋ ਜਿਹਨਾਂ ਨੂੰ ਬਾਣੀ ਆਉਂਦੀ, ਪੱਬਰ ਤੂੰ, ਕਦੀ ਟੋਬੇ ਦੀ ਗੱਲ ਕਰ ਦਿੱਤੀ, ਛੱਪੜ ਦੀ ਗੱਲ ਕਰ ਦਿੱਤੀ, ਕਦੀ ਗੁਰਮੰਤਰ ਹੀਣ ਜੋ ਪ੍ਰਾਣੀ ਤ੍ਰਿਗੰਤ ਜਨਮ ਪ੍ਰਿਸ਼ਟ ਨੇ ਕੂਕਰ ਹੈ ਸੂਕਰ ਹੈ ਗਰਦ ਬੈ ਕੱਕ ਹੈ ਸਰਪ ਨੇ ਤੁਲ ਖਲੈ, ਕਿਤੇ ਸੱਪ ਦੀ ਗੱਲ ਕਰ ਦਿੱਤੀ, ਕਿਤੇ ਕਾਂ ਦੀ ਗੱਲ ਕਰ ਦਿੱਤੀ, ਕਿਤੇ ਗਧੇ ਦੀ ਗੱਲ ਕਰ ਦਿੱਤੀ, ਕਿਤੇ ਕੂਕਰ ਦੀ ਗੱਲ ਕਰ ਦਿੱਤੀ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫੁਰਮਾਨ। ਇੱਕ ਮਨੁੱਖ ਨੂੰ ਸਮਝਾਉਣ ਲਈ ਸਤਿਗੁਰ ਨੇ ਪਸ਼ੂਆਂ ਦੀਆਂ, ਪੰਛੀਆਂ ਦੀਆਂ, ਦਰਖਤਾਂ ਦੀਆਂ, ਨਦੀਆਂ ਦੀਆਂ, ਨਾਲਿਆਂ ਦੀਆਂ ਐਗਜ਼ੈਂਪਲਾਂ ਦਿੱਤੀਆਂ ਵੀ ਮਨੁੱਖ ਸਮਝ। ਅੱਛਾ ਕਮਾਲ ਦੀ ਗੱਲ ਵੇਖੋ ਇੱਕ ਹੋਰ, ਪੂਰੇ ਗੁਰੂ ਗ੍ਰੰਥ ਸਾਹਿਬ ਚ, ਵੈਸੇ ਵੀ ਆਪਾਂ ਆਪਣੇ ਜੀਵਨ ਚ ਵੀ ਕਦੀ ਮੱਝ ਨੂੰ ਨਹੀਂ ਕਹਿੰਦੇ ਤੂੰ ਮੱਝ ਬਣ ਜਾ, ਕਦੀ ਕਾਂ ਨੂੰ ਨਹੀਂ ਕਹਿੰਦੇ ਤੂੰ ਕਾਂ ਬਣ ਜਾ, ਕਦੀ ਕੂਕਰ ਨੂੰ ਨਹੀਂ ਕਹਿੰਦੇ ਤੂੰ ਕੂਕਰ ਬਣ ਜਾ, ਕਿਉਂਕਿ ਉਹ ਵਿਚਾਰਾ ਹੈ ਹੀ ਹੈ ਜੋ ਹੈਗਾ। ਇੱਕੋ ਬੰਦਾ ਜਿਹਨੂੰ ਬਾਰ ਬਾਰ ਕਹਿਣਾ ਪੈਂਦਾ ਉਹ ਬੰਦਿਆ, ਉੱਚੀ ਬੋਲੋ ਜੀ, ਉਹ ਬੰਦਿਆ, ਉੱਚੀ ਬੋਲੋ ਜੀ, ਤੂੰ ਬੰਦਾ ਬਣ ਜਾ। ਤੇ ਜੇ ਅੱਗਿਓਂ ਕਹੇ ਮੈਂ ਬੰਦਾ ਹੀ ਹਾਂ ਯਾਰ, ਖਾਣਾ ਮੇਰਾ ਬੰਦਿਆਂ ਵਾਲਾ, ਮੇਰਾ ਪਹਿਨਣਾ ਬੰਦਿਆਂ ਵਾਲਾ, ਤੁਸੀਂ ਮੈਨੂੰ ਕਿਉਂ ਕਹਿੰਦੇ ਹੋ ਬੰਦਾ ਬਣ ਜਾ? ਇਹਦਾ ਮਤਲਬ ਸ਼ੱਕ ਪੈ ਗਿਆ ਨਾ ਵੀ ਸ਼ਕਲ ਤੇਰੀ ਬੰਦਿਆਂ ਵਾਲੀ ਪਰ ਤੇਰੇ ਕੰਮ ਤੇ ਬੰਦਿਆਂ ਵਾਲੇ ਹੈ ਹੀ ਨਹੀਂ। ਤੇ ਮਹਾਰਾਜ ਨੂੰ ਕਹਿਣਾ ਪਿਆ ਕਰਤੂਤ ਪਸ਼ੂ ਕੀ, ਪੜੋ ਜੀ ਨਾਲ ਨਾਲ, ਕਰਤੂਤ ਪਸ਼ੂ ਕੀ। ਅੱਛਾ ਬਾਣੀ ਚ ਕਿਤੇ ਲਿਖਿਆ ਕਿਸੇ ਪਸ਼ੂ ਪੰਛੀ ਨੂੰ ਕੀ ਹੋਇਆ ਕਿ ਤੇਰੇ ਕੰਮ ਤੇ ਬੰਦਿਆਂ ਵਾਲੇ ਨੇ, ਵੇਖਣ ਨੂੰ ਤੂੰ ਪਸ਼ੂ ਲੱਗਦਾ? ਇੱਕੋ ਬੰਦਾ ਜਿਹਨੂੰ ਕਿਹਾ ਤੇਰੇ ਕੰਮ ਪਸ਼ੂਆਂ ਵਾਲੇ ਨੇ, ਵੇਖਣ ਨੂੰ ਤੂੰ ਬਾਹਰੋਂ ਬੰਦਾ ਲੱਗਦਾ। ਕਰਤੂਤ ਪਸ਼ੂ ਕੀ ਲੋਕ ਪਚਾਰਾ ਕਰੇ ਦਿਨ ਰਾਤ। ਸਤਸੰਗ ਜੀ ਆਪਣੇ ਘਰਾਂ ਚ ਨਾ ਭੈਣੋ ਵੀਰੋ 10-15 ਮਿੰਟ ਘੱਟੋ ਘੱਟ, ਇਹ ਤੋਂ ਵੱਧ ਜਿੰਨਾ ਮਰਜ਼ੀ ਕਰ ਲਓ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਹਿਜ ਪਾਠ ਜਿਹੜੇ ਨਹੀਂ ਕਰਦੇ ਉਹ ਕਰਿਆ ਕਰੋ, ਜਿਹੜੇ ਕਰਦੇ ਨੇ ਉਹ ਬਹੁਤ ਵਧੀਆ, ਜਿਹਨਾਂ ਅੱਜ ਤੱਕ ਨਹੀਂ ਸ਼ੁਰੂ ਕੀਤਾ ਸ਼ੁਰੂ ਕਰੋ। ਆ ਜਿਹੜੀਆਂ ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਚੱਲ ਰਹੇ ਹਾਂ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਸਮਝ ਆ ਜਾਣੀ ਹੈ ਯਾਰ ਬਾਣੀ ਏਡੀ ਕਮਾਲ ਦੀ ਵਸਤੂ ਹੈ, ਏਡਾ ਵੱਡਾ ਖਜ਼ਾਨਾ ਬਾਣੀ, ਸਾਨੂੰ ਅੰਦਰੋਂ ਤਕੜਾ ਕਰਦੀ, ਅੰਦਰੋਂ ਮਜ਼ਬੂਤ ਕਰਦੀ ਹੈ। ਜਿਉਂ ਜਿਉਂ ਬਾਣੀ ਪੜ੍ਹ ਕੇ ਸਮਝਦੇ ਜਾਓਗੇ ਤੁਸੀਂ ਆਪਣੇ ਆਪ ਨੂੰ ਵੇਖਿਓ ਚੜ੍ਹਦੀ ਕਲਾ ਚ, ਜਿਵੇਂ ਮਨ ਸੁੱਕਾ ਗਿਆ ਸੀ ਨਾ, ਤਨ ਸੁੱਕਾ ਹੋਵੇ ਤੇ ਆਪਾਂ ਉਹਨੂੰ ਖੁਰਾਕ ਦੇਣੀ ਸ਼ੁਰੂ ਕਰਦੇ ਹਾਂ, ਸਰੀਰ ਹਰਿਆ ਹੋ ਜਾਂਦਾ। ਅੱਜ ਮਨ ਸੁੱਕਾ ਹੈ, ਸੁੱਕੇ ਮਨ ਦੀਆਂ ਕੀ ਨਿਸ਼ਾਨੀਆਂ ਨੇ ਜੀ? ਕਿਸੇ ਦੀ ਤਰੱਕੀ ਵੇਖ ਕੇ ਖੁਸ਼ ਨਹੀਂ, ਸੁੱਕਾ ਮਨ ਹੈ। ਕਿਸੇ ਦੇ ਘਰ ਦੀ ਖੁਸ਼ੀ ਵੇਖ ਕੇ ਅਪਸੈਟ ਹੋ ਜਾਂਦਾ, ਇਹ ਕੌਣ ਹੈ? ਸੁੱਕਾ ਮਨ ਹੈ। ਅੱਜ ਪਰੇਸ਼ਾਨੀਆਂ ਇਹੋ ਹੀ ਹੈ ਨਾ, ਅੱਜ ਇਨਸਾਨ ਦੁਖੀ ਕਿਉਂ ਹੈ ਜੀ ਭਲਾ?
ਦੂਜਾ ਜ਼ਿਆਦਾ ਸੁਖੀ ਉਹਦੇ ਨਾਲੋਂ। ਅੱਛਾ ਖੁਸ਼ ਕਦੋਂ ਹੁੰਦਾ? ਜਦੋਂ ਇਹਦੇ ਲਾਗੇ ਦੂਜਾ ਦੁਖੀ ਹੁੰਦਾ ਕੋਈ, ਉਦੋਂ ਬੜਾ ਖੁਸ਼ ਹੁੰਦਾ। ਇਹ ਸੁੱਕੇ ਮਨ ਦੀਆਂ ਨਿਸ਼ਾਨੀਆਂ ਨੇ। ਜਿਹੜੇ ਏਦਾਂ ਨਹੀਂ ਹੁੰਦੇ, ਇਹਦਾ ਮਤਲਬ ਉਹਨਾਂ ਦੇ ਮਨ ਵਧੀਆ ਨੇ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਈ ਬੰਦੇ ਏਦਾਂ ਦੇ ਆ ਜਿਹੜੇ ਕਿਸੇ ਦੇ ਘਰ ਦੀ ਖੁਸ਼ੀ ਵੇਖ ਕੇ ਅੰਦਰੋਂ ਖੁਸ਼ ਹੁੰਦੇ ਆ। ਜਿਹੜੇ ਖੁਸ਼ ਹੁੰਦੇ ਆ ਨਾ, ਸਮਝ ਲਓ ਉਹਨਾਂ ਦਾ ਮਨ ਹਰਿਆ ਵਾ। ਇਹ ਹੁਣ ਹਾਰਿਆਂ ਨੂੰ ਆਪੋ ਆਪਣੇ ਬਾਰੇ ਪਤਾ ਹੋਣਾ, ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਬਿਲਕੁਲ ਦੱਸਣ ਦੀ ਲੋੜ ਨਹੀਂ ਕਿਸੇ ਨੂੰ। ਹਰ ਇੱਕ ਨੂੰ ਆਪਣੇ ਬਾਰੇ ਪਤਾ। ਮੈਨੂੰ ਆਪਣੇ ਬਾਰੇ ਪਤਾ ਵੀ ਮੈਨੂੰ ਕਿਸੇ ਦੀ ਖੁਸ਼ੀ ਵੇਖ ਕੇ ਖੁਸ਼ੀ ਹੁੰਦੀ ਹੈ ਜਾਂ ਕਿਸੇ ਦੀ ਖੁਸ਼ੀ ਵੇਖ ਕੇ ਦੁੱਖ ਹੁੰਦਾ, ਹਰ ਇੱਕ ਨੂੰ ਪਤਾ ਹੈ ਨਾ ਜੀ। ਜਿਹਨੂੰ ਕਿਸੇ ਦੀ ਤਰੱਕੀ ਵੇਖ ਕੇ, ਕਿਸੇ ਦੀ ਖੁਸ਼ੀ ਵੇਖ ਕੇ, ਕਿਸੇ ਦਾ ਕਾਰੋਬਾਰ ਵੇਖ ਕੇ ਅੰਦਰ ਨੂੰ ਖੁਸ਼ੀ ਹੁੰਦੀ ਹੈ ਨਾ, ਸਮਝ ਲਓ ਉਹਦਾ ਮਨ ਹਰਿਆ। ਤੇ ਜਿਹਦਾ ਕਿਸੇ ਦੀ ਤਰੱਕੀ ਵੇਖ ਕੇ ਅਪਸੈਟ ਹੋ ਜਾਂਦਾ, ਦੁਖੀ ਹੋ ਜਾਂਦਾ, ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਸੜ ਗਿਆ, ਉਹ ਤਾਂ ਫਲਾਣੇ ਦਾ ਕੰਮ ਵੇਖ ਕੇ, ਬੋਲੋ ਬੋਲੋ ਗੁਰੂ ਕੀ ਪੈਰੋ ਕੀ ਕਹਿੰਦੇ ਜੀ, ਸੜ ਗਿਆ ਫਲਾਣਾ ਤਾਂ ਸਾਡਾ ਫਲਾਣੇ ਦਾ ਕੰਮ ਵੇਖ ਕੇ ਅਪਸੈਟ ਹੀ ਹੋ ਗਿਆ। ਕਈ ਵਾਰੀ ਏਦਾਂ ਦੇ ਪਰਿਵਾਰ ਵੀ ਆਪਾਂ ਨੂੰ ਸਮਾਜ ਵਿੱਚ ਮਿਲਦੇ ਨੇ। ਕਿਸੇ ਦੇ ਬੱਚੇ ਦੇ ਨੰਬਰ ਵੱਧ ਆ ਗਏ, ਕਿਸੇ ਨੇ ਘਰ ਵਧੀਆ ਬਣਾ ਲਿਆ, ਕਿਸੇ ਦੀ ਫਸਲ ਜ਼ਿਆਦਾ ਨਿਕਲ ਆਈ, ਕਿਸੇ ਨੇ ਆਪਣੀ ਇਨਕਮ ਦੱਸ ਦਿੱਤੀ, ਤੇਰੀ ਇਨਕਮ ਕਿੰਨੀ, ਕਹਿੰਦਾ ਇੰਨੀ, ਭਾਵੇਂ ਉਹਦੀ ਇਨਕਮ ਦਾ ਉਹਨੂੰ ਕੀ ਭਾਅ ਹੈ, ਪਰ ਅਪਸੈਟ ਹੋ ਗਿਆ, ਦੁਖੀ ਹੋ ਗਿਆ। ਇਹ ਨਿਸ਼ਾਨੀਆਂ ਨੇ ਸੁੱਕੇ ਮਨ ਦੀਆਂ। ਇੱਥੇ ਹੁਣ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਮੇਰਾ ਵੈਦ, ਮੇਰਾ ਵੈਦ। ਪਹਿਲੀ ਗੱਲ ਤੇ ਕਿੰਨੀ ਪਿਆਰੀ ਗੱਲ ਹੈ, ਜਿਹੜਾ ਮੇਰਾ ਸ਼ਬਦ ਹੁੰਦਾ ਹੈ ਨਾ, ਇਹ ਬੜਾ ਆਪਣਾਤ ਵਾਲਾ ਸ਼ਬਦ ਹੈ। ਜਿਵੇਂ ਤੁਸੀਂ ਕਹਿੰਦੇ ਗੱਡੀ ਮੇਰੀ, ਆ ਘਰ ਮੇਰਾ, ਕੀ ਅਸੀਂ ਆਪਣੇ ਗੁਰੂ ਨੂੰ ਮੇਰਾ ਗੁਰੂ ਕਹਿੰਦੇ ਹਾਂ? ਮੇਰਾ ਮੇਰਾ ਵੈਦ, ਮੇਰਾ ਗੁਰੂ, ਮੇਰਾ ਅਕਾਲ ਪੁਰਖ, ਮੇਰਾ ਵਾ, ਅਸੀਂ ਤੇ ਆਪਣਾ ਕਹਿੰਦੇ ਹੀ ਨਹੀਂ। ਅਸੀਂ ਤੇ ਕਿਹਾ, ਅਸੀਂ ਤੇ ਕਿਹਾ ਹੀ ਨਹੀਂ ਮੇਰਾ ਹੈ, ਅਸੀਂ ਤੇ ਕਹਿੰਦੇ ਨਹੀਂ। ਤੁਸੀਂ ਜਾ ਕੇ ਕਹੋ ਇਹਨੂੰ ਮੇਰਾ ਦੁੱਖ ਠੀਕ ਕਰ ਦੇ। ਮਹਾਰਾਜ ਕਹਿੰਦੇ ਤੂੰ ਵੀ ਕਹਿ ਮੇਰਾ ਹੈ। ਸੌਖੀ ਬੇਨਤੀ ਕਰਾਂ, ਇੱਕ ਬਾਪੂ ਦੇ ਬੱਚੇ ਆ ਤਿੰਨ, ਦੋ ਬੱਚੇ ਇੱਕ ਬੱਚੇ ਨੂੰ ਕਹਿੰਦੇ ਆ ਤੂੰ ਬਾਪੂ ਕੋਲੋਂ ਇਹ ਚੀਜ਼ ਮੰਗਦੇ। ਜਦੋਂ ਉਹ ਬੱਚਾ ਗਿਆ ਬਾਪੂ ਕੋਲੋਂ, ਆਂਦਾ ਡੈਡੀ, ਪਿਤਾ ਜੀ, ਵੱਡੇ ਭਰਾ ਨੂੰ ਆ ਚੀਜ਼ ਚਾਹੀਦੀ ਹੈ। ਬਾਪੂ ਅੱਗੇ ਮੁਸਕਰਾ ਪਿਆ, ਕਹਿੰਦਾ ਉਹਨੂੰ ਸੰਗ ਲੱਗਦੀ, ਮੇਰੇ ਕੋਲੋਂ ਮੰਗਣ ਲੱਗੇ ਆ। ਉਹਨੂੰ ਕਹਿ ਸਿੱਧਾ ਮੇਰੇ ਕੋਲੋਂ ਮੰਗ ਲਾ। ਹੁੰਦੇ ਆ ਨਾ ਜੀ ਕਈ ਪਰਿਵਾਰਾਂ ਜੀ ਆਪਣੇ, ਵੀ ਉਹਨਾਂ ਨੇ ਇੱਕ ਘਰ 'ਚ ਜੀ ਰੱਖਿਆ ਹੁੰਦਾ, ਤੂੰ ਬਾਪੂ ਕੋਲੋਂ ਮੰਗ, ਮੈਨੂੰ ਬਾਪੂ ਕੋਲੋਂ ਥੋੜ੍ਹਾ ਜਿਹਾ। ਬੋਲੋ ਗੁਰੂ ਕੇ ਪਿਆਰਿਓ, ਹੰਗਾਰਾ ਭਰਨਾ ਪੈਣਾ ਤੁਸੀਂ, ਤੁਹਾਡੀ ਮਜਬੂਰੀ। ਮੈਂ ਸਮਝਦਾ ਤੁਸੀਂ ਬੜੇ ਲੰਬੇ ਟਾਈਮ ਦੇ ਬੈਠੇ ਜੇ, ਰਾਗੀ ਆਉਂਦੇ ਆ, ਬੁਲਾਰੇ ਆਉਂਦੇ ਆ, ਆਪਣਾ ਟਾਈਮ ਲਾ ਕੇ ਚਲੇ ਜਾਂਦੇ। ਤੁਸੀਂ ਤੇ ਸੱਚੀ ਗੱਲ ਹੈ, ਤੁਹਾਡੇ ਗਾੜੀ ਸਿਰ ਝੁਕਦਾ। ਤੁਸੀਂ ਤੇ ਮੈਂ ਕਿਹਾ ਸਵੇਰੇ ਕਈ 9 ਵਜੇ ਤੇ ਬੈਠੇ ਹੋਣੇ ਆ। ਇਹ ਸੱਚੀ ਗੱਲ ਹੈ, ਮੈਂ ਸਹਿਮਤ ਹਾਂ ਇਸ ਗੱਲ ਨਾਲ। ਲੰਬਾ ਟਾਈਮ ਬਹਿ ਕੇ ਸੁਣਨਾ ਸੌਖਾ ਕੰਮ ਨਹੀਂ ਹੈ। ਕਿੰਨੇ ਬੁਲਾਰੇ ਨੇ ਜਿਹੜੇ ਬੋਲ ਕੇ ਮੈਂ ਕਿਹਾ ਪਹੁੰਚ ਵੀ ਗਏ ਹੋਣੇ ਕਿਤੇ ਦੇ ਕਿਤੇ, ਕਈ ਰਾਗੀ ਸਿੰਘ ਪਹੁੰਚ ਗਏ ਹੋਣੇ ਆ। ਤੁਸੀਂ ਤੇ ਧੰਨ ਜੇ, ਇਸ ਕਰਕੇ ਮੈਂ ਫਿਰ ਵੀ ਕਹਿੰਦਾ ਧੰਨਵਾਦ। ਮੈਂ ਤੁਹਾਨੂੰ ਹੰਗਾਰਾ ਤਾਂ ਭਰ ਲਈ ਕਹਿੰਦਾ ਵੀ ਥੋੜ੍ਹਾ ਜਿਹਾ ਸੁਚੇਤ ਹੋ ਜਾਈਏ ਆਪਾਂ ਇੱਕ ਵਾਰੀ। ਹੁਣ ਜਿੰਨਾ ਟਾਈਮ ਆਪਾਂ ਬਹਿਣਾ ਵਾ, ਥੋੜ੍ਹਾ ਸੁਚੇਤ ਹੋ ਕੇ ਬਹੀਏ। ਹੁਣ ਦੋਨਾਂ ਭਰਾਵਾਂ ਨੇ ਇੱਕ ਭਰਾ ਦੀ ਡਿਊਟੀ ਲਾਤੀ, ਤੂੰ ਸਾਨੂੰ ਬਾਪੂ ਕੋਲੋਂ ਚੀਜ਼ ਮੰਗਦੇ। ਵਿਚਕਾਰਲੇ ਭਰਾ ਦੀ ਡਿਊਟੀ ਲਾਤੀ, ਉਹਨੇ ਜਾ ਕੇ ਬਾਪੂ ਨੂੰ ਕਿਹਾ ਬਾਪੂ ਜੀ
ਵੱਡਾ ਭਰਾ ਆਹ ਵਸਤੂ ਮੰਗਦਾ ਤੇ ਸਭ ਤੋਂ ਛੋਟਾ ਆਹ ਮੰਗਦਾ, ਤੇ ਬਾਪੂ ਅੱਗਿਓਂ ਹੱਸ ਕੇ ਆਉਂਦਾ, ਉਹਨਾਂ ਨੂੰ ਕਹਿ ਸਿੱਧਾ ਮੇਰੇ ਕੋਲੋਂ ਮੰਗ ਲੈਣ, ਤੈਨੂੰ ਜੋ ਵਿੱਚ ਵਿਚੋਲਾ ਪਾਉਂਦੇ ਆ, ਜਿੰਨੀ ਮੈਂ ਤੇਰੀ ਸੁਣਨੀ ਆ ਓਨੀ ਮੈਂ ਉਹਨਾਂ ਦੀ ਸੁਣ ਲੈਣੀ ਹੈ, ਸਿੱਧਾ ਭੇਜ ਦੇ ਉਹਨੂੰ। ਹੁਣ ਗੱਲ ਸਮਝ ਗਿਆ ਜੋ ਮੈਂ ਕਹਿਣਾ ਚਾਹੁੰਦਾ, ਜਦੋਂ ਅਸੀਂ ਕਿਸੇ ਪ੍ਰਚਾਰਕ ਕਿਸੇ ਬਾਬੇ ਕਿਸੇ ਗ੍ਰੰਥੀ ਸੇ ਨੂੰ ਕਹਿੰਦੇ ਵੀ ਤੂੰ ਸਾਨੂੰ ਗੁਰੂ ਕੋਲੋਂ ਮੰਗ ਦੇ, ਤੇ ਗੁਰੂ ਜੀ ਕਹਿੰਦੇ ਹੋਣਗੇ ਉਹਨਾਂ ਨੂੰ ਕਹੋ ਸਿੱਧਾ ਆ ਜਾ ਮੇਰੇ ਕੋਲ, ਬੋਲੋ ਗੁਰੂ ਕੇ ਪਿਆਰਿਓ। ਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਬਣੇਗੇ ਤੂੰ ਸਾਂਝਾ ਸਾਹਿਬ ਬਾਪ ਮਾਰਾ, ਮੈਂ ਤੇ ਪਿਓ ਸਾਰਿਆਂ ਦਾ ਬਰਾਬਰ ਹੀ ਆ, ਪਰ ਸਾਡੇ ਕਈ ਕਹਿਣਗੇ ਸਾਨੂੰ ਤੁਸੀਂ ਮੰਗ ਕੇ ਦਿਓ ਜੀ, ਬੋਲੋ ਪਿਆਰਿਓ ਸਾਨੂੰ ਤੁਸੀਂ ਮੰਗ ਕੇ ਦਿਓ। ਸਤਿਗੁਰਾਂ ਦੇ ਨਾਂ ਨਾ ਮੈਂ ਕਿਹਨੂੰ ਕੋਈ ਪਾਵਰ ਆਫ ਅਟਰਨੀ ਥੋੜਾ ਦਿੱਤੀ ਹੈ ਵੀ ਆਹ ਸਪੈਸ਼ਲ ਬੰਦਾ ਮੇਰੇ ਕੋਲ ਆਊਗਾ ਮੈਂ ਇਹਨੂੰ ਦੇ ਦੂੰਗਾ, ਆਹ ਮੈਂ ਨਹੀਂ ਦੇਵਾਂਗਾ, ਜਿਹੜਾ ਮਰਜ਼ੀ ਮੇਰੇ ਕੋਲ ਮੰਗੇ, ਮੈਂ ਪਿਓ ਹਾਂ ਤੁਹਾਡਾ ਬਈ, ਮੈਂ ਬਾਪ ਹਾਂ। ਸਾਰੇ ਪੜੋ ਤੂੰ ਸਾਂਝਾ ਸਾਹਿਬ ਬਾਪ, ਉੱਚੀ ਬੋਲੋ ਹਮਾਰਾ, ਇੱਥੇ ਕੀ ਸ਼ਬਦ ਵਰਤਿਆ ਮੇਰਾ ਬੈਦ, ਉੱਥੇ ਕਿਹਾ ਹਮਾਰਾ ਬਾਪ, ਕਿਤੇ ਬੈਦ ਕਹਿਤਾ ਕਿਤੇ ਹਮਾਰਾ ਬਾਪ ਕਹਿਤਾ, ਤੇ ਅੱਜ ਅਸੀਂ ਗੁਰੂ ਕੋਲ ਸਿੱਧੇ ਆਉਂਦੇ ਨਹੀਂ, ਅਸੀਂ ਵਿਚੋਲੇ ਪਾ ਲੈ, ਦੂਜੇ ਨੂੰ ਕਹਿੰਦੇ ਤੂੰ ਮੇਰੇ ਵਾਸਤੇ ਅਰਦਾਸ ਕਰ, ਤੀਜੇ ਨੂੰ ਕਹਿੰਦੇ ਤੂੰ ਮੈਨੂੰ ਮੰਗ ਕੇ ਦੇ ਦੇ, ਮਹਾਰਾਜ ਕਹਿੰਦੇ ਸਿੱਧੀ ਗੱਲ ਕਰ ਮੇਰੇ ਨਾਂ, ਤੈਨੂੰ ਵਿੱਚ ਵਿੱਚ। ਅੱਛਾ ਕਮਾਲ ਦੀ ਗੱਲ ਤੁਸੀਂ ਵੇਖੋ, ਪਰਮਾਤਮਾ ਕੰਤ ਹੈ, ਅਸੀਂ ਜੀਵ ਇਸਤਰੀਆਂ ਹਾਂ, ਗੁਰੂ ਜੀ ਵਿਚੋਲੇ ਨੇ, ਅਸੀਂ ਗੁਰੂ ਵਿਚੋਲੇ ਤੱਕ ਪਹੁੰਚਣ ਲਈ ਹੋਰ ਕਈ ਵਿਚੋਲੇ ਰੱਖ ਲੈ, ਜੈਸਾ ਸਤਿਗੁਰ ਸੁਣੀ ਦਾ ਤੈਸੋ ਜੀ, ਵਿਛੜਿਆ ਮੇਲੇ ਪ੍ਰਭੂ ਹਰ। ਇੱਕ ਹੁੰਦਾ ਆਪਾਂ ਜਦੋਂ ਰਿਸ਼ਤਾ ਕਰਦੇ ਹਾਂ ਆਪਣੇ ਧੀ ਪੁੱਤ ਦਾ, ਇੱਕ ਵਿਚੋਲਾ ਪਾਉਂਦੇ ਹਾਂ ਨਾ ਵਿੱਚ ਆਪਾਂ ਜੀ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਨਵਾਂ ਨਵਾਂ ਰਿਸ਼ਤਾ ਹੈ, ਸਿੱਧੀ ਗੱਲ ਨਹੀਂ ਆਪਾਂ ਕਰਨੀ, ਵਿਚੋਲੇ ਰਾਹੀਂ ਕਰ ਲਓ, ਹੁੰਦਾ ਹੈ ਨਾ ਜੀ ਵੀ ਸਿੱਧੀ ਕਰਾਂਗੇ, ਨਾਜੁਕ ਰਿਸ਼ਤਾ ਹੈ ਜੇ ਪ੍ਰੋਬਲਮ ਆ ਸਕਦੀ ਹੈ ਵਿਚੋਲੇ ਰਾਹੀਂ ਕਰਾ ਲਓ। ਹੁਣ ਉਸ ਰਿਸ਼ਤੇ ਦੀ ਕੀ ਹਾਲਤ ਹੋਏਗੀ ਜਿੱਥੇ ਵਿਚੋਲੇ ਤੱਕ ਪਹੁੰਚਣ ਲਈ ਫੇਰ ਇੱਕ ਵਿਚੋਲਾ ਪਾਉਣਾ ਪੈ ਜਾਵੇ, ਵਿਚੋਲੇ ਤੱਕ ਪਹੁੰਚਣ ਲਈ ਇੱਕ ਹੋਰ ਵਿਚੋਲਾ ਪਾਉਣਾ ਪੈ ਜੇ। ਗੁਰੂ ਜੀ ਵਿਚੋਲੇ ਨੇ, ਪਰਮਾਤਮਾ ਅਕਾਲ ਪੁਰਖ ਕੰਤ ਹੈ, ਅਸੀਂ ਸਾਰੀਆਂ ਜੀਵ ਇਸਤਰੀਆਂ ਵਾਂ, ਅੱਜ ਅਸੀਂ ਗੁਰੂ ਤੱਕ ਪਹੁੰਚਣ ਲਈ ਵੀ ਕਈ ਵਿਚੋਲੇ ਰੱਖ ਲੈ, ਤੇ ਵਿਚੋਲਿਆਂ ਨੇ ਆਪੋ ਆਪਣੀਆਂ ਹੱਟੀਆਂ ਪਾ ਲਈਆਂ, ਬੋਲੋ ਕਰਿਓ, ਵਿਚੋਲਿਆਂ ਨੇ ਆਪੋ ਆਪਣੀਆਂ ਦੁਕਾਨਾਂ ਪਾ ਲਈਆਂ ਵੀ ਆਓ ਸਾਡੇ ਕੋਲ, ਅਸੀਂ ਤੁਹਾਡੀ ਤਿਆਰੀ ਕਰਾਵਾਂਗੇ, ਤੁਸੀਂ ਕਿੱਦਾਂ ਵਧੀਆ ਇਨਸਾਨ ਬਣਨਾ। ਮਹਾਰਾਜ ਕਹਿੰਦੇ ਮੈਂ ਤੇ ਤੁਹਾਡਾ ਬਾਪ, ਸਿੱਧੇ ਆ ਜਾਓ ਮੇਰੇ ਕੋਲ, ਆਪ ਗੁਰਬਾਣੀ ਪੜੋ, ਸਮਝੋ ਮੇਰੇ ਨਾਲ ਸਿੱਧੀ ਗੱਲ ਕਰੋ, ਗੁਰਾ ਇੱਕ ਦੇ ਸਭਨਾ ਜੀਆਂ ਇੱਕ ਦਾਤਾ। ਪੂਰੇ ਗੁਰੂ ਗ੍ਰੰਥ ਸਾਹਿਬ ਚ ਜਦੋਂ ਪੜ੍ਹੀਏ ਇੱਕੋ ਦਾਤੇ ਦਾ ਜ਼ਿਕਰ ਹੈ ਵੀ ਦਾਤਾ ਇੱਕੋ ਹੀ ਹੈ। ਅੱਛਾ ਭਿਖਾਰੀ ਸਾਰਾ ਜਗਤ ਹੈ, ਦਾਤਾ ਇੱਕ ਹੀ ਹੈ, ਇੱਥੇ ਦਾਤੇ ਕਈ ਬਣਾ ਲਏ ਅਸੀਂ, ਕੋਈ ਕਿਤੇ ਦਾਤਾ ਬਣ ਕੇ ਬੈਠਾ, ਕੋਈ ਕਿਤੇ ਦਾਤਾ ਬਣ ਕੇ ਬੈਠਾ, ਕੋਈ ਆਂਦਾ ਜੀ ਆ ਮੈਂ ਤੁਹਾਨੂੰ ਆਹ ਦੇਵਾਂਗਾ, ਮੈਂ ਤੁਹਾਨੂੰ ਆਹ ਦੇਵਾਂਗਾ, ਬਾਣੀਆਂ ਦੀ ਨਾ ਦਾਤਾ ਤੇ ਇੱਕੋ ਹੀ ਹੈ, ਉਹ ਬਣਾ ਕੇ ਹਰ ਇੱਕ ਦੇ ਅੰਦਰ ਬੈਠਾ ਹੋਇਆ, ਤੁਹਾਨੂੰ ਕਿਸੇ ਹੋਰ ਦੇ ਕੋਲ ਜਾ ਕੇ ਮੰਗਣ ਦੀ ਜ਼ਰੂਰਤ ਨਹੀਂ। ਮੇਰਾ ਬੈਦ ਜਿਵੇਂ ਆਪਣੇ ਫੈਮਿਲੀ ਡਾਕਟਰ ਹੁੰਦੇ ਆ ਨਾ,
ਆਪਣੇ ਆਪਣੇ ਪਰਿਵਾਰਾਂ 'ਤੇ ਹੁੰਦੇ, ਉਹ ਕਿਤੇ ਦੂਰ ਵੀ ਜਾਣ 'ਤੇ ਉਹ ਆਪਣੇ ਫੈਮਿਲੀ ਡਾਕਟਰ ਨੂੰ ਹੀ ਫੋਨ ਕਰਦੇ ਵੀ ਮੈਨੂੰ ਸਮੱਸਿਆ ਆ ਗਈ, ਦੱਸ ਕੀ ਕਰਾਉਣ। ਗੁਰੂ ਨੂੰ ਵੀ ਆਪਣਾ ਪਰਿਵਾਰ ਦਾ ਹਿੱਸਾ ਬਣਾਈਏ, ਸੱਚਾ ਪਾਤਸ਼ਾਹ ਤੁਹਾਡੇ ਬਿਨਾਂ ਮੇਰਾ ਗੁਜ਼ਾਰਾ ਨਹੀਂ, ਮੈਂ ਕੋਈ ਵੀ ਕੰਮ ਕਰਾਂਗਾ ਤੁਹਾਨੂੰ ਪੁੱਛ ਕੇ ਕਰਾਂਗਾ, ਤੁਸੀਂ ਮੇਰੀ ਜ਼ਿੰਦਗੀ ਦੀ ਅਗਵਾਈ ਕਰਨੀ ਹੈ। ਅੱਜ ਤਾਂ ਅਸੀਂ ਆਪਣੇ ਗੁਰੂ ਵੈਦ ਨੂੰ ਆਪਣਾ ਬਣਾਇਆ ਹੀ ਨਹੀਂ। ਹੁਣ ਤੁਸੀਂ ਕਹੋਗੇ ਜੀ ਉਹ ਕਿਵੇਂ, ਆਪਣਾ ਬਣਾਇਆ ਹੋਏਗਾ ਤੇ ਸਾਡੇ ਘਰਾਂ 'ਚ ਬਾਣੀ ਦੀਆਂ ਪੋਥੀਆਂ ਵੀ ਹੋਣਗੀਆਂ, ਘਰ 'ਚ ਬਾਣੀ ਵੀ ਹੋਏਗੀ। ਅੱਜ ਕਈ ਪਰਿਵਾਰਾਂ ਦੇ ਘਰਾਂ ਵਿੱਚ ਤੁਹਾਨੂੰ ਬਾਣੀ ਦੀ ਇੱਕ ਪੋਥੀ ਵੀ ਨਹੀਂ ਮਿਲਦੀ। ਪੁੱਛੋ ਜੀ ਤੁਸੀਂ ਘਰ 'ਚ ਬਾਣੀ ਦੀ ਪੋਥੀ ਨਹੀਂ ਰੱਖੀ, ਅੱਗੇ ਆਵਾਜ਼ ਪਤਾ ਕੀ ਹੋਈ ਹੈ, ਨਹੀਂ ਜੀ ਘਰ ਸੁੱਚਾ ਨਹੀਂ ਹੈਗਾ ਸਾਡਾ। ਬੋਲੋ ਸਾਰੇ ਜੀ, ਹੁਣ ਸਾਰੀਆਂ ਗੱਲਾਂ ਮੇਰੇ ਕੋਲ ਉਹਨਾਂ ਨਾਲ ਕਰਵਾਇਓ, ਥੋੜ੍ਹੀਆਂ ਜੇ ਤੁਸੀਂ ਵੀ ਹਾਜ਼ਰੀ ਭਰੋ। ਸੁੱਚਾ ਘਰ ਨਹੀਂ ਹੈਗਾ, ਘਰ ਜੂਠਾ ਕੀਤਾ ਕਿਹਨੇ ਕੀਤਾ ਜੀ, ਆਪੇ ਕੀਤਾ ਕਿਸੇ ਹੋਰ ਨੇ ਕੀਤਾ ਜੀ, ਸਮਝ ਹੀ ਗਏ ਜੂਠੇ ਹੋਣ ਦਾ ਮਤਲਬ ਕੀ ਹੈ। ਵੀ ਘਰ 'ਚ ਕੁਝ ਐਸਾ ਸਮਾਨ ਪਿਆ ਜਿਹਦੇ ਕਰਕੇ ਅਸੀਂ ਘਰ 'ਚ ਪੋਥੀਆਂ ਨਹੀਂ ਰੱਖ ਸਕਦੇ, ਉਹ ਸਮਝ ਹੀ ਗਏ ਹੁਣ ਸਾਰੀਆਂ ਗੱਲਾਂ ਮੇਰੇ ਕੋਲ ਨਾ ਕਰਾਓ ਤੁਸੀਂ, ਪਤਾ ਤੇ ਹੈਗਾ ਹੀ ਹੈ ਤੁਹਾਨੂੰ ਸਾਰਾ, ਕਿਉਂਕਿ ਜੇ ਮੈਂ ਸਿੱਧਾ ਕਹਿਤਾ ਤੇ ਕਈਆਂ ਉੱਠ ਕੇ ਤੁਰ ਪੈਣਾ ਵੀ ਇਹ ਤੇ ਕੰਮ ਔਖਾ ਹੋਣ ਲੱਗ ਪਿਆ ਵੇ। ਨਾ ਸਾਡੇ ਬੱਚਿਆਂ ਦੇ ਆਨੰਦ ਕਾਰਜ ਉਹਨਾਂ ਤੋਂ ਬਿਨਾਂ ਹੋ ਰਹੇ ਨੇ ਜਿਹੜੀ ਚੀਜ਼ ਸਾਡੇ ਘਰ ਨੂੰ ਜੂਠਾ ਕਰਦੀ ਹੈ। ਨਸ਼ੇ ਘਰਾਂ 'ਚ ਆ ਗਏ, ਬੁਰੀਆਂ ਚੀਜ਼ਾਂ ਸਾਡੇ ਘਰਾਂ 'ਚ ਆ ਗਈਆਂ, ਮਨਮਤ ਆ ਗਈ, ਪਖੰਡ ਆ ਗਏ, ਕਰਮ ਕਾਂਡ ਆ ਗਏ। ਇਨਸਾਨ ਨਸ਼ਾ ਨਾ ਕਰਦਾ ਹੋਵੇ ਸ਼ਾਮ ਨੂੰ ਆਪਣੇ ਪਰਿਵਾਰ 'ਚ ਬਹਿ ਕੇ ਚੰਗੀਆਂ ਗੱਲਾਂ ਕਰਦਾ, ਸਲਾਹਾਂ ਕਰਦਾ, ਕਿਉਂ ਜੀ ਨਸ਼ਾ ਪੀਤਾ ਹੋਵੇ ਫੇਰ ਸਲਾਹ ਹੁੰਦੀ ਭਲਾ, ਫੇਰ ਤੇ ਘਰਦਿਆਂ ਦੇ ਸੌਂ ਜਾ, ਤੇਰੀ ਜਿਹੜੀ ਹੁਣ ਸਲਾਹ ਸਵੇਰ ਨੂੰ ਬਦਲ ਜਾਣੀ ਹੈ। ਹਾਂਜੀ ਕਈ ਵਾਰੀ ਇੱਦਾਂ ਹੁੰਦਾ ਨਾ, ਰਾਤ ਜ਼ਿਆਦਾ ਨਸ਼ਾ ਕੀਤਾ ਹੋਵੇ ਤੇ ਕਈ ਵਾਰੀ ਕਹਿੰਦਾ ਹੁਣ ਨਿਆਣਿਓ ਤੁਹਾਨੂੰ ਕੋਠੀ ਪਾ ਦੇਣੀ ਮੇਨ ਹਾਈਵੇ ਤੇ ਬਾਰ ਬਾਰ, ਉਹ ਪਿੱਛੋਂ ਮਾਂ ਬੋਲਦੀ ਹੈ ਜਿਹੜੇ ਤੇਰੇ ਲੱਛਣ ਨੇ ਪਹਿਲੀ ਵੀ ਵਿਕ ਜਾਣੀ ਹੈ, ਨਵੀਂ ਨਹੀਂ ਪੈਣੀ ਪਹਿਲੀ ਵਿਕ ਜਾਣੀ ਹੈ। ਹੁੰਦਾ ਕਿ ਨਹੀਂ ਹੁੰਦਾ ਜੀ, ਇਹਨਾਂ ਸਮਾਗਮ ਦਾ ਤਾਂ ਫਾਇਦਾ, ਜੇ ਕੋਈ ਇਸ ਦਲਦਲ 'ਚ ਫਸਿਆ ਇਹਨਾਂ ਤੇ ਪ੍ਰਣ ਕਰੋ ਆਪਣੇ ਅੰਦਰ, ਕਿਸੇ ਨੂੰ ਕਹਿਣ ਦੀ ਲੋੜ, ਇਸ ਕੋੜ 'ਚੋਂ ਆਪਣੇ ਆਪ ਨੂੰ ਬਾਹਰ ਕੱਢੋ ਤਾਂ ਫਾਇਦਾ। ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ ਤੁਸੀਂ ਵੇਖਿਓ ਉਹ 50-60 ਸਾਲ ਦੀ ਉਮਰ ਤੱਕ ਵੀ ਚਿਹਰੇ ਦਗਦਾ ਕਰਦੇ, ਉਹਨਾਂ ਦੇ ਕੋਈ ਬਿਮਾਰੀ ਨਹੀਂ ਉਹਨਾਂ ਨੂੰ। ਆ ਜਿਹੜੇ ਨਸ਼ਿਆਂ 'ਚ ਪੈ ਗਏ ਜਾਂ ਮਾੜੀਆਂ, ਵੈਸੇ ਨਸ਼ੇ ਤੇ ਅੱਜ ਆ ਮੋਬਾਈਲ ਵੀ ਇੱਕ ਨਸ਼ਾ ਹੈ, ਗੁੱਸਾ ਨਾ ਮਨਾਇਓ ਇਹ ਵੀ ਇੱਕ ਨਸ਼ਾ ਹੈ, ਇਹ ਤੋਂ ਬਿਨਾਂ ਅੱਜ ਮਤਲਬ ਇੰਨਾ ਅਧੀਨ ਹੋ ਗਿਆ ਬੰਦਾ, ਇਹਨੂੰ 5 ਮਿੰਟ ਵੀ ਆਪਣੀ ਬੋਡੀ ਤੋਂ ਪਰਾਂ ਨਹੀਂ ਕਰਦਾ। ਵਰਤੋਂ ਕਰੋ ਇਹਦੀ ਜਿੰਨੀ ਜ਼ਰੂਰਤ ਹੈ, ਹੱਦੋਂ ਵੱਧ ਨਾ ਇਹਨੂੰ ਚਿੰਬੜੇ ਰਹੀਏ। ਇਹ ਅੱਜ ਜਿਹੜੀ ਅੱਜ ਚਿੜਚਿੜਾ ਸੁਭਾਅ ਹੋ ਗਿਆ ਨਾ ਬੰਦੇ ਦਾ ਹੱਦੋਂ ਵੱਧ, ਤੁਸੀਂ ਲਗਾਤਾਰ ਵੇਖਿਓ ਜਿਹੜੇ ਬੱਚੇ 24 ਘੰਟੇ ਮੋਬਾਈਲ ਫੜੀ ਰੱਖਦੇ ਆ ਨਾ, ਉਹ ਕਿੱਦਾਂ ਖਿੱਚ ਪੈਂਦੇ ਆ, ਕਿਉਂਕਿ ਐਨਰਜੀ ਵੇਸਟ ਹੋ ਰਹੀ ਹੈ। ਕੁਛ ਸਿੱਖਣਾ ਹੈ, ਕੁਝ ਚੀਜ਼ਾਂ ਬਣਾਈਆਂ ਸੀ ਸਾਡੀ ਸਹੂਲਤ ਵਾਸਤੇ, ਅੱਜ ਇਨਸਾਨ ਮਾਨਸਿਕ ਤੌਰ 'ਤੇ ਰੋਗੀ ਹੋ ਗਿਆ। ਤੋ ਖੈਰ ਜਿਹੜੀ ਮੈਂ ਬੇਨਤੀ ਕਰ ਰਿਹਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ, ਪਹਿਲਾਂ ਤੇ ਆਪਣੇ ਗੁਰੂ ਨੂੰ ਕਹੋ ਗੁਰੂ ਜੀ ਤੁਸੀਂ ਮੇਰੇ ਹੋ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਇਹ ਹਮਾਰੀ ਪਿਆਰੀ ਸ਼ਬਦ ਵਰਤਿਆ, ਹਮਾਰੀ ਪਿਆਰੀ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਜਿਹੜਾ ਗੁਰੂ ਹੈ ਉਹ ਮੇਰਾ ਵੈਦ ਹੈ। ਕੀ ਦਿੰਦਾ ਹੈ ਮੈਨੂੰ? ਹਰ ਹਰ ਨਾਮ ਔਖਦ ਮੁਖ ਦੇਵੈ, ਹਰੀ ਦੇ ਨਾਮ ਦੀ ਔਖਦ ਹੀ ਦਿੰਦਾ ਹੈ। ਕਾਟੇ ਜਮ ਕੀ ਫੰਦਾ, ਜਮ ਕਿਹੜੇ ਨੇ? ਕਬੀਰ
ਜਮ ਕਾ ਠੇਂਗਾ ਬੁਰਾ ਹੈ, ਹੇ ਕਬੀਰ ਜਮ ਕਾ ਠੇਂਗਾ ਬੁਰਾ ਹੈ। ਕਿਹੜੇ ਜਮ ਦਾ ਜੀ? ਜਦੋਂ ਜਮ ਸ਼ਬਦ ਆਉਂਦਾ ਇੱਕਦਮ ਸਾਡੇ ਧਿਆਨ 'ਚ ਆਉਂਦਾ ਨਾ, ਜਦੋਂ ਬੰਦਾ ਮਰਦਾ ਹੈ ਉਹਨੂੰ ਜਮ ਲੈਣ ਆਉਂਦੇ ਨੇ, ਜਮਾਂ ਦੀ ਮਾਰ ਖਾਂਦਾ ਹੈ। ਕਿਉਂ ਜੀ? ਪਰ ਬਾਣੀ 'ਚ ਜਮ ਸ਼ਬਦ ਬਹੁਤਿਆਂ ਥਾਵਾਂ 'ਤੇ ਪਤਾ ਕਿਹਦੇ ਲਈ ਵਰਤਿਆ? ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਲਈ ਇਹ ਬੰਦੇ ਨੂੰ ਮਾਰਦੇ ਆ। ਕਿਵੇਂ? ਅਵਰ ਪੰਚ ਹਮ ਏਕ ਜਨਾ, ਉਹ ਪੰਜ ਤੇ ਮੈਂ ਇਕੱਲਾ। ਕਿਉਂ ਰਾਖੂੰ ਘਰ ਬਾਰ ਮਨਾ, ਕਿਵੇਂ ਬਚਾਵਾਂ ਘਰ ਬਾਰ ਇਹਨਾਂ ਕੋਲੋਂ? ਮਾਰੈ ਲੁੱਟੈ ਨੀਤ ਨੀਤ, ਇਹ ਮਾਰਦੇ ਵੀ ਆ ਤੇ ਲੁੱਟਦੇ ਵੀ ਆ ਨਿਤ ਨਿਤ। ਕਿਸ ਆਗੇ ਕਰੀ ਪੁਕਾਰ ਜਨਾ, ਪਾਤਸ਼ਾਹ ਕਹਿੰਦੇ ਸ੍ਰੀ ਰਾਮ ਨਾਮਾ ਉਚਰ ਮਨਾ ਆਗੈ ਜਮ ਦਲ। ਉੱਪਰ ਪੰਜ ਕਹਿ ਦਿੱਤਾ, ਅਗਲੀਆਂ ਪੰਕਤੀਆਂ 'ਚ ਕਹਿਤਾ ਅੱਗੇ ਜਮ ਦਲ ਬਿਖਮ ਘਨਾ, ਜਾਨੀ ਕਿ ਪੰਜ ਹੀ ਜਮਾਂ ਦਾ ਦਲ ਹੈ। ਇਹਨਾਂ ਪੰਜਾਂ ਨੇ ਬੰਦੇ ਨੂੰ ਘੇਰਾ ਪਾਇਆ ਹੋਇਆ। ਇਹ ਜਮ ਦਾ ਠੇਂਗਾ ਹੈ ਕਬੀਰ, ਜਮ ਕਾ ਠੇਂਗਾ। ਉੱਚੀ ਬੋਲੋ, ਕਬੀਰ ਜਮ ਕਾ ਠੇਂਗਾ। ਕਿਸੇ ਨੂੰ ਕਾਮ ਰੂਪੀ ਜਮ ਦਾ ਠੇਂਗਾ ਵੱਜਦਾ, ਆਪਣੇ ਹੱਥੀਂ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ, ਆਪਣੀ ਪਤਨੀ ਮਾਰ ਦਿੱਤੀ, ਆਪਣੇ ਬੱਚੇ ਮਾਰ ਦਿੱਤੇ, ਆਪਣੇ ਕਿਸੇ ਪਰਿਵਾਰ ਦੇ ਜੀ ਦਾ ਨੁਕਸਾਨ ਕਰਤਾ। ਇਹ ਜਮ ਨੇ ਕਿੰਨਿਆਂ ਦੇ ਘਰ ਤਬਾਹ ਕੀਤੇ। ਰੋਜ਼ ਹੀ ਪੇਪਰ 'ਚ ਇੱਕ ਅੱਧੀ ਨਿਊਜ਼ ਕਿਸੇ ਸਟੇਟ ਕਿਸੇ ਦੇਸ਼ ਦੀ ਆਈ ਹੁੰਦੀ, ਆਪਾਂ ਪੜ੍ਹਦੇ ਹਾਂ। ਇਹਦਾ ਸੰਬੰਧ ਕਿਸੇ ਇੱਕ ਕੌਮ ਨਾਲ ਥੋੜ੍ਹਾ, ਇਹਦਾ ਸੰਬੰਧ ਤੇ ਮਨੁੱਖ ਨਾਲ ਹੈ, ਕੋਈ ਵੀ ਹੋ ਸਕਦਾ। ਇਸ ਇਹ ਜਮ ਦਾ ਠੇਂਗਾ ਕਿਸੇ ਨੂੰ ਵੱਜ ਸਕਦਾ। ਸਾਡੇ ਸਾਰੀ ਜ਼ਿੰਦਗੀ ਬੰਦਾ ਇਹ ਠੇਕੇ ਖਾਂਦਾ ਰਹਿੰਦਾ, ਜਦੋਂ ਮਰ ਜਾਂਦਾ ਮਗਰੋਂ ਕਹਿੰਦੇ ਮਹਾਰਾਜ ਇਹਨੂੰ ਜਮਾਂ ਦੀ ਮਾਰ ਤੋਂ ਬਚਾਇਓ। ਤੇ ਜੇ ਮਹਾਰਾਜ ਅੱਗਿਓਂ ਬੋਲ ਕੇ ਕਹਿਣ ਵੀ ਸਾਰੀ ਜ਼ਿੰਦਗੀ ਦੀ ਜਮਾਂ ਦੀ ਮਾਰ ਖਾਂਦਾ ਰਿਹਾ ਏ, ਬੋਲੋ ਜੀ, ਸਾਰੀ ਜ਼ਿੰਦਗੀ ਤੇ ਜਮਾਂ ਦੀ ਮਾਰ ਤੇ ਖਾਂਦਾ ਰਿਹਾ ਏ। ਇਹ ਤੇ ਜਿਉਂਦੇ ਜੀ ਕਹਿਣਾ ਚਾਹੀਦਾ ਸੀ ਮਹਾਰਾਜ ਨੂੰ ਜਮਾਂ ਦੀ ਮਾਰ ਤੋਂ ਬਚਾਓ। ਹੁਣ ਤਾਂ ਸਕੂਲ 'ਚੋਂ ਨਾਂ ਕੱਢ ਦਿੱਤਾ ਇਹਦਾ। ਜਦੋਂ ਸਕੂਲ 'ਚ ਨਾ ਹੋਵੇ ਨਾ, ਉਦੋਂ ਪ੍ਰਿੰਸੀਪਲ ਨੂੰ ਕਹਿਣ ਦਾ ਫਰਜ਼ ਹੁੰਦਾ ਜੀ ਥੋੜ੍ਹਾ ਜਿਹਾ ਧਿਆਨ ਰੱਖੋ ਇਹਦਾ, ਪੜ੍ਹਾਈ 'ਚ ਧਿਆਨ ਨਹੀਂ ਲੱਗਦਾ, ਮਨ ਨਹੀਂ ਲੱਗਦਾ, ਇਹਦੇ ਨੰਬਰ ਘੱਟ ਆਉਂਦੇ ਨੇ। ਫਿਰ ਪ੍ਰਿੰਸੀਪਲ ਸਾਹਿਬ ਕਲਾਸ ਇੰਚਾਰਜ ਨੂੰ ਬੁਲਾਉਂਦੇ ਨੇ, ਇਸ ਬੱਚੇ ਦਾ ਥੋੜ੍ਹਾ ਜਿਹਾ ਧਿਆਨ ਰੱਖੋ, ਕੀ ਗੱਲ ਇਹਦਾ ਪੜ੍ਹਾਈ 'ਚ ਧਿਆਨ ਨਹੀਂ, ਇਹ ਗੱਲ ਫੱਬਦੀ ਹੈ। ਉਹ ਅਗਲੇ ਨਾਂ ਕੱਟ ਕੇ ਹੱਥ ਫੜਾਉਣ, ਤੁਸੀਂ ਦੂਜੇ ਤੀਜੇ ਦਿਨ ਜਾ ਕੇ ਪ੍ਰਿੰਸੀਪਲ ਸਾਹਿਬ ਬੱਚੇ ਦਾ ਧਿਆਨ ਰੱਖਿਓ, ਕਹਿੰਦੇ ਹੁਣ ਤੁਸੀਂ ਰੱਖੋ ਇਹਦਾ ਧਿਆਨ, ਇਹਦਾ ਤਾਂ ਨਾਂ ਕੱਟ ਦਿੱਤਾ ਸੀ। ਹੁਣ ਤੇ ਨਾਂ ਕੱਟਿਆ ਗਿਆ, ਤੁਸੀਂ ਤੇ ਕੁਝੇ 'ਚ ਪਾ ਕੇ ਰੋੜ ਆਏ ਜੇ। ਅਸੀਂ ਮਗਰੋਂ ਕਹਿ ਰਹੇ ਹਾਂ ਮਹਾਰਾਜ ਇਹਦਾ ਹੁਣ ਧਿਆਨ ਰੱਖਿਓ, ਇਹਨੂੰ ਹੁਣ ਜਮਾਂ ਦੀ ਮਾਰ ਤੋਂ ਬਚਾਇਓ। ਮਹਾਰਾਜ ਕਹਿੰਦੇ 70-80 ਸਾਲ ਜਮਾਂ ਦੀ ਮਾਰ ਤੇ ਖਾਂਦਾ ਰਿਹਾ, ਕਦੇ ਉੱਥੋਂ ਜਲੀਲ ਹੋਇਆ, ਕਦੇ ਉੱਥੋਂ ਜਲੀਲ ਹੋਇਆ, ਕਦੇ ਉੱਥੋਂ ਜਲੀਲ ਹੋਇਆ, ਸਾਰੀ ਜ਼ਿੰਦਗੀ ਮਾਰ ਹੀ ਤੇ ਖਾਂਦਾ ਰਿਹਾ। ਅਰਦਾਸ ਤਾਂ ਮੈਂ ਕਰਨੀ ਆ ਆਪਣੀ ਜਿਉਂਦੇ ਜੀ, ਤੁਸੀਂ ਆਪਣੀ ਕਰਨੀ ਹੈ, ਕਿਉਂਕਿ ਪਿਓ ਸਾਂਝਾ ਹੈ ਸਾਰਿਆਂ ਦੀ, ਸੁਣਦਾ ਬਰਾਬਰ ਹੀ। ਕਬੀਰ ਜਮ ਕਾ ਠੇਂਗਾ, ਉੱਚੀ ਬੋਲੋ ਸਾਰੇ, ਕਬੀਰ ਜਮ ਕਾ ਠੇਂਗਾ, ਉਹ ਨਾ ਸਹਿਆ ਜਾਏ, ਉਹ ਨਹੀਂ ਸਹਿਆ ਜਾਂਦਾ, ਦੁਖੀ ਕਰਦਾ ਨਾ, ਚੀਕਾਂ ਬਹੁਤ ਕਢਾਉਂਦਾ ਜਮ ਦਾ ਠੇਂਗਾ। ਹੁਣ ਜਮ ਕਿਹੜਾ? ਕਿਸੇ ਨੂੰ ਲਾਲਚ ਰੂਪੀ ਜਮ ਨੇ ਮਾਰਿਆ, ਕਿਸੇ ਨੂੰ ਮੋਹ ਰੂਪੀ ਜਮ ਨੇ ਮਾਰਿਆ, ਕਿਸੇ ਨੂੰ ਕਾਮ ਵਾਸ਼ਨ ਰੂਪੀ ਜਮ ਨੇ ਮਾਰਿਆ, ਕਿਸੇ ਨੂੰ ਹੰਕਾਰ ਰੂਪੀ ਜਮ। ਹੰਕਾਰ ਵੀ ਤੇ ਜਮ ਹੀ ਹੈ ਨਾ, ਕਈ ਵਾਰੀ ਇਸ ਗੱਲ ਤੇ ਵੀ ਅੜ ਜਾਂਦਾ, ਮੈਂ ਨਹੀਂ ਹੁਣ ਉਸ ਗੁਰਦੁਆਰੇ ਜਾਣਾ, ਉਹਨਾਂ ਨੇ ਮੈਨੂੰ ਸਰੋਪਾ ਨਹੀਂ ਦਿੱਤਾ।
ਆਖੋ ਸਤਨਾਮ ਸ੍ਰੀ ਜਮ ਕਾ ਠੇਂਗਾ, ਹੰਕਾਰ ਵੀ ਤੇ ਜਮ ਹੈ ਨਾ। ਮੈਂ ਹੁਣ ਉਸ ਰਿਸ਼ਤੇਦਾਰ ਦੇ ਜਾਣਾ ਹੀ ਨਹੀਂ, ਉਹਨਾਂ ਤੇ ਮੈਨੂੰ ਚਾਹ ਪਾਣੀ ਨਹੀਂ ਪੁੱਛਿਆ, ਮੈਂ ਜਾ ਕੇ ਖਲੋ ਗਿਆ, ਮੈਨੂੰ ਕੁਰਸੀ ਨਹੀਂ ਦਿੱਤੀ ਬਹਿਣ ਲਈ। ਇਹ ਵੀ ਲੜਾਈ ਪੈ ਗਈ, ਹੰਕਾਰ ਬੜੀ ਵੱਡੀ ਚੀਜ਼ ਹੈ, ਨਹੀਂ ਕੁਰਸੀ ਮਿਲੀ ਤੇ ਆਪੇ ਫੜ ਲੈਂਦਾ ਭਾਈ। ਮੈਂ ਚਾਹ ਪੀਣ ਵਾਸਤੇ ਬੈਠਾ, ਮੇਰੇ ਅੱਗੇ ਅਗਲਿਆਂ ਨੇ ਬਿਸਕੁਟ ਹੀ ਨਹੀਂ ਕੀਤੇ, ਬਰਫੀ ਕੀਤੀ ਨਹੀਂ, ਦੂਜਿਆਂ ਨੂੰ ਜ਼ਿਆਦਾ ਪੁੱਛਿਆ, ਮੈਨੂੰ ਪੁੱਛਿਆ ਹੀ ਨਹੀਂ, ਹੁਣ ਮੈਂ ਦੁਬਾਰਾ ਜਾਣਾ ਹੀ ਨਹੀਂ। ਹੰਕਾਰ ਨਹੀਂ ਸੀ ਤੇ ਮੰਗ ਕੇ ਪੀ ਲੈਂਦਾ, ਪਰ ਹੰਕਾਰ ਜਮ ਦਾ ਠੇਂਗਾ ਹੈ, ਬੰਦੇ ਨੂੰ ਦੁਖੀ ਕਰਦਾ। ਕਬੀਰ, ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਏ। ਇੱਕ ਜੋ ਸਾਧੂ ਮੋਹੇ ਮਿਲਿਓ, ਇੱਕ ਜੋ ਸਾਧੂ ਮੋਹੇ ਮਿਲਿਓ, ਭਗਤ ਕਬੀਰ ਜੀ ਕਹਿੰਦੇ ਨੇ, ਤੇ ਲਿਆ ਅੰਚ ਲਾਏ, ਉਹਨੇ ਮੈਨੂੰ ਆਪਣੇ ਪੱਲੇ ਨਾਲ ਲਾ ਕੇ ਇਹਨਾਂ ਜਮਾਂ ਤੋਂ ਬਚਾ ਲਿਆ। ਉਹ ਸਾਧੂ ਕੌਣ? ਇੱਕ ਵਾਰ ਗੱਜ ਕੇ ਕਿਹੋ, ਧੰਨ ਸ੍ਰੀ ਗੁਰੂ। ਕਿਉਂਕਿ ਇੱਥੇ ਵੀ ਸਮੱਸਿਆ ਹੈ, ਜੇ ਇਸ ਲੋਕ ਦੀ ਵਿਆਖਿਆ ਕੋਈ ਬਾਬੇ ਦਾ ਚੇਲਾ ਕਰੂ, ਉਹਨੇ ਕਹਿਣਾ ਸਾਧ ਸੰਗਤ ਜੀ ਬੜੇ ਟਿਕਾਣੇ ਆਏ ਜੇ। ਬੋਲੋ ਗੁਰੂ ਕੇ ਪਿਆਰੇ, ਬਹੁਤ ਟਿਕਾਣੇ ਪਹੁੰਚੇ ਜੇ, ਸਾਡੇ ਮਹਾਂਪੁਰਖਾਂ ਨੂੰ ਹੀ ਬਾਣੀ ਚ ਆਖਿਆ ਹੈ, ਇੱਕ ਜੋ ਸਾਧੂ ਮੋਹੇ ਮਿਲਿਓ। ਤਾਂ ਹੀ ਉਹ ਲੋਕ ਬਹੁਤੇ ਦੇਹਧਾਰੀਆਂ ਮਗਰ ਤੁਰੇ ਫਿਰਦੇ ਨੇ। ਇੱਥੇ ਸਾਧੂ ਦਾ ਅਰਥ ਗੁਰੂ ਹੈ। ਮਹਿਮਾ ਸਾਧੂ ਸੰਗ ਕੀ, ਸਾਰੇ ਬੋਲੋ, ਮਹਿਮਾ ਸਾਧੂ ਸੁਣੋ ਮੇਰੇ ਮੀਤਾ, ਬੋਲੋ ਸੁਣੋ ਮੇਰੇ, ਮੈਂ ਲਖੋਈ ਕੋਟ ਨਿਰਮਲ ਭੈ ਚੀਤਾ। ਤੋ ਜਦੋਂ ਸਾਧੂ ਸ਼ਬਦ ਆਵੇ ਨਾ, ਇੱਕ ਵਾਰ ਹੱਥ ਜੋੜ ਕੇ ਕਿਆ ਕਰੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਣ ਪੁੱਛੋ ਫਰਕ ਕੀ ਭਲਾ, ਦੁਨਿਆਵੇ ਸਾਧੂ ਨੂੰ ਤੁਸੀਂ 100 ਕਿਲੋਮੀਟਰ ਮਿਲਣ ਜਾਓ ਤੇ ਜਾਂਦਿਆਂ ਨੂੰ ਚੇਲੇ ਕਹਿ ਸਕਦੇ ਆ, ਬਾਬਾ ਜੀ ਥੱਕੇ ਆ, ਆਰਾਮ ਕਰਦੇ ਆ, ਬਾਹਰ ਵੇਟ ਕਰ ਲਓ। ਜਾਂ ਉਹ ਕਹਿ ਸਕਦੇ ਬਾਬਾ ਜੀ ਕਿਤੇ ਹੋਰ ਗਏ ਆ, ਤੁਸੀਂ ਕਹੋਗੇ ਯਾਰ ਫੇਰਾ ਹੀ ਪਿਆ, ਉਹ ਤੇ ਮਿਲੇ ਹੀ ਨਹੀਂ। ਜਾਂ ਵੀ ਕਹਿ ਦੇ ਬਾਬਾ ਜੀ ਅੱਜ ਥੋੜੇ ਜੇ ਢਿੱਲੇ ਆ, ਬਿਮਾਰ ਆ। ਪਰ ਇੱਥੇ ਜਿਹੜਾ ਸਾਧੂ ਗੁਰੂ ਆ ਨਾ, ਇੱਥੇ ਦਿਨੇ ਆਓ, ਰਾਤ ਆਓ, ਰਾਤ ਦੇ 2 ਵਜੇ ਆਓ, ਜਦੋਂ ਮਰਜ਼ੀ ਰੁਮਾਲਾ ਚੁੱਕ ਕੇ ਦਰਸ਼ਨ ਕਰੋ। ਹਰ ਵਕਤ ਸਾਧੂ ਜੀ ਸਾਡੇ ਨਾਲ ਬਚਨ ਬਲਾਸ ਕਰਨ ਨੂੰ ਤਿਆਰ ਵਰ ਤਿਆਰ ਬੈਠੇ। ਹਰ ਵਕਤ ਤਿਆਰ ਵਰ ਤਿਆਰ ਬੈਠੇ। ਅੱਛਾ, ਕੋਈ ਫਾਰਮੈਲਿਟੀ ਵੀ ਹੈ ਨਹੀਂ, ਕਿਉਂ ਜੀ? ਦੁਨਿਆਵੀ ਸਾਧੂਆਂ ਦੀਆਂ ਪਾਬੰਦੀਆਂ ਵੀ ਹੁੰਦੀਆਂ ਨੇ, ਇੱਥੇ ਬੀਬੀਆਂ ਨਹੀਂ ਆ ਸਕਦੀਆਂ, ਇੱਥੇ ਬੀਬੀਆਂ ਦੇ ਆਉਣ ਤੇ ਪਾਬੰਦੀ ਹੈ, ਇੱਥੇ ਸਾਧੂ ਦੀ ਕੋਈ ਪਾਬੰਦੀ ਨਹੀਂ। ਭਾਵੇਂ ਕੋਈ ਭੈਣ ਤਾਬਿਆ ਬੈਠ ਕੇ ਪਾਠ ਕਰੇ, ਸਾਡੀ ਕੋਈ ਬੱਚੀ ਪਾਠ ਕਰੇ, ਸਾਡੀ ਕੋਈ ਮਾਤਾ ਪਾਠ ਕਰੇ, ਜਿਹੜਾ ਮਰਜ਼ੀ ਆਣ ਕੇ ਬਾਣੀ ਪੜੇ, ਇੱਥੇ ਮਨਾਈ ਕੋਈ ਨਹੀਂ। ਇੰਨਾ ਸੌਖਾ ਰਾਹ, ਇੰਨਾ ਸਿੱਧਾ ਤੇ ਸਪਸ਼ਟ ਰਾਹ, ਜਿੱਥੇ ਗੁਰੂ ਸਾਹਿਬ ਜੀ ਨੇ ਏਡੇ ਪਿਆਰੇ ਬਚਨ ਕਰਕੇ ਆਖਿਆ, ਆਓ ਭਾਈ ਆਪਣੇ ਸਾਧੂ ਗੁਰੂ ਨਾਲ ਗੱਲਾਂ ਕਰਕੇ ਜਮ ਦੀ ਮਾਰ ਤੋਂ ਬਚ ਜਾਓ। ਕਿਉਂਕਿ ਕਬੀਰ, ਜਮ ਕਾ ਠੇਂਗਾ ਬੁਰਾ ਹੈ, ਇਹ ਜਮ ਦਾ ਠੇਂਗਾ ਬੜਾ ਬੁਰਾ ਹੈ। ਤੇ ਜੇ ਮੈਨੂੰ ਉਹਦੇ ਅਰਥ ਹੀ ਨਹੀਂ ਪਤੇ, ਮੈਂ ਕਮਾਵਾਂਗਾ ਕੀ? ਬਸ ਏਦਾਂ ਹੀ ਗੱਲ ਬਣ ਜੂਗੀ ਵੀ ਝੂਲ ਤੇ ਨਿਸ਼ਾਨ ਰਹਿਣ ਤੇ ਪੰਥ ਮਹਾਰਾਜ ਪੜ੍ਹੀ ਜਾਵਾਂਗੇ। ਏਦਾਂ ਹੀ ਕੋਈ ਨੂੰ ਪੜ੍ਹੋ, ਕੋ ਸਮਝੋ, ਕੋ ਵਿਚਾਰੋ, ਮੈਨੂੰ ਪਤਾ ਲੱਗੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੈਨੂੰ ਕਹਿੰਦੀ ਕੀ ਹੈ। ਤੁਸੀਂ 1 ਮਹੀਨਾ ਲਗਾਤਾਰ ਸਮਝ ਕੇ ਸਹਿਜ ਪਾਠ ਕਰ ਲਓ, ਮਹੀਨੇ ਬਾਅਦ ਜਿਹੜਾ ਤੁਹਾਡੇ ਨਾਲ ਗੱਲ ਕਰੂਗਾ ਨਾ, ਤੁਹਾਡੀ ਬੋਲ ਬਾਣੀ 'ਚ ਉਹਨੇ ਜੱਜਮੈਂਟ ਕਰ ਜਾਣੀ ਹੈ, ਇਹਨੂੰ ਹੁਣ ਕੁਝ ਸਮਝ ਆ ਗਈ ਹੈ।
ਇਹਦੇ ਹੁਣ ਬੋਲਣ ਚ ਫਰਕ ਆ, ਬੋਲੋ ਜੀ, ਇਹਦੇ ਬੋਲਣ ਚ ਵੀ ਫਰਕ ਪੈ ਗਿਆ ਤੇ ਰਹਿਣ ਸਹਿਣ ਚ ਵੀ ਫਰਕ ਪੈ ਗਿਆ। ਅਸੀਂ ਤਾਂ ਰੋਜ਼ ਹੀ ਅਰਦਾਸਾਂ ਕਰਦੇ ਹਾਂ ਵੀ ਸਾਡੇ ਮੁਤਾਬਕ ਰੱਬ ਆਪਣੇ ਨਿਯਮ ਬਦਲੇ। ਮੈਂ ਨਾ ਭਗਤ ਨਾਮਦੇਵ ਜੀ ਦੇ ਬਚਨ ਪੜ੍ਹ ਰਿਹਾ ਸੀ। ਜ਼ਿੰਦਗੀ ਚ ਨਾ ਕਈ ਵਾਰੀ ਦੋ ਹਾਲਾਤ ਆਉਂਦੇ ਇਨਸਾਨ ਦੇ ਜੀਵਨ ਚ, ਧਿਆਨ ਨਾਲ ਸੁਣਿਓ, ਦੋ ਕਿਸਮ ਦੇ ਹਾਲਾਤ ਆਉਂਦੇ। ਕਦੀ ਸਾਡੇ ਸਾਹਮਣੇ ਪਏ ਹੁੰਦੇ ਪਕਵਾਨ, ਸਬਜ਼ੀ, ਦੋ ਸਬਜ਼ੀਆਂ ਪਈਆਂ, ਦਾਲ ਹੈ, ਖੀਰ ਹੈ, ਰਾਇਤਾ ਹੈ, ਸੈਲਡ ਹੈ, ਤਰ੍ਹਾਂ ਤਰ੍ਹਾਂ ਦੇ ਪਕਵਾਨ ਪਏ ਹੁੰਦੇ ਤੇ ਬੰਦਾ ਨਖਰੇ ਨਹੀਂ ਕਰਦਾ, ਮੇਰਾ ਨਹੀਂ ਜੀ ਕਰਦਾ ਖਾਣ। ਕਈ ਵਾਰੀ ਏਦਾਂ ਦੇ ਹਾਲਾਤ ਵੀ ਆਉਂਦੇ ਤੇ ਕਈ ਵਾਰੀ ਏਦਾਂ ਦਾ ਸਮਾਂ ਵੀ ਆਉਂਦਾ ਕਿ ਬੰਦੇ ਨੂੰ ਸੁੱਕੀ ਰੋਟੀ ਵੀ ਖਾਣ ਲਈ ਨਹੀਂ ਮਿਲਦੀ। ਸਮਾਂ ਭਗਤ ਨਾਮਦੇਵ ਜੀ ਦਾ ਵਾਕ ਹੈ, ਤੁਹਾਡੇ ਸਾਹਮਣੇ ਰੱਖਣ ਲੱਗਾ। ਕਬੂ ਖੀਰ ਖਾਂਡ ਘਿਓ ਨਾ ਭਾਵੇ, ਸਾਰੇ ਬੋਲੋ ਕਬੂ ਖੀਰ ਖਾਂਡ ਘਿਓ ਨਾ ਭਾਵੇ। ਕਈ ਵਾਰੀ ਖੀਰ ਖੰਡ ਘਿਓ ਤਰ੍ਹਾਂ ਤਰ੍ਹਾਂ ਦੇ ਪਕਵਾਨ ਬੈਠੇ ਤੇ ਬੰਦੇ ਨੂੰ ਚੰਗੇ ਨਹੀਂ ਲੱਗਦੇ, ਨੱਕ ਬੁੱਲ ਵੱਟਦਾ, ਮੈਂ ਨਹੀਂ ਖਾਣਾ। ਤੇ ਕਬੂ ਘਰ ਘਰ ਟੂਕ ਮੰਗਾਵੇ, ਕਦੀ ਹੱਥ ਵਿੱਚ ਝੂਠਾ ਫੜਿਆ ਹੁੰਦਾ ਤੇ ਦਰ ਦਰ ਤੇ ਮੰਗਦਾ ਫਿਰਦਾ, ਦੋ ਰੁਪਏ ਇੱਥੋਂ ਮਿਲ ਜਾਣ, ਦੋ ਇੱਥੋਂ ਮਿਲ ਜਾਣ। ਕਬੂ ਕੂਰਨ ਚਨੇ ਬਣਾਵੇ, ਕਦੀ ਰੂੜੀਆਂ ਤੋਂ ਚੁਗਦਾ ਫਿਰਦਾ ਖਾਣ ਲਈ, ਵੇਖਿਆ ਨਾ ਕਈ ਆ ਜਿਹੜੀਆਂ ਗਲੀਆਂ ਸੜੀਆਂ ਸਬਜ਼ੀਆਂ ਆਪਾਂ ਛੱਡ ਆਉਂਦੇ, ਕਈ ਉਹ ਵੀ ਚੁੱਕ ਕੇ ਬਣਾ ਕੇ ਉਹ ਵੀ ਖਾਂਦੇ। ਜਿਉਂ ਰਾਮ ਰਾਖੇ ਤਿਉਂ ਰਹੀਏ ਰੇ ਭਾਈ, ਜਿਵੇਂ ਰਾਮ ਰੱਖੇ, ਜਿਵੇਂ ਰਮਿਆ ਹੋਇਆ ਪਰਮਾਤਮਾ ਕਾਲ ਪੁਰਖ ਰੱਖੇ, ਓਦਾਂ ਰਹਿਣਾ ਚਾਹੀਦਾ, ਆਪਣੀ ਮਨ ਮਰਜ਼ੀ ਨਹੀਂ ਕਰਨੀ ਚਾਹੀਦੀ। ਸਾਧ ਸੰਗਤ ਜੀ, ਕਿਸੇ ਦੇਸ਼ ਦਾ ਵਧੀਆ ਸਿਟੀਜਨ ਬਣਨ ਵਾਸਤੇ ਕੀ ਨਿਯਮ ਹੁੰਦੇ ਨੇ? ਉਸ ਦੇਸ਼ ਦੇ ਕਾਨੂੰਨ ਦੀ ਪਾਲਣਾ ਕਰਨੀ। ਮੰਨ ਲਓ ਅੱਜ ਆਪਣੇ ਬੱਚੇ ਵਿਦੇਸ਼ਾਂ ਜਾ ਰਹੇ ਨੇ, ਮੰਨ ਲਓ ਉਹ ਬੱਚਾ ਉਸ ਦੇਸ਼ ਵਿੱਚ ਗਿਆ, ਉਹ ਜੇ ਉਸ ਦੇਸ਼ ਦਾ ਵਧੀਆ ਨਾਗਰਿਕ ਬਣਨਾ ਚਾਹੁੰਦਾ ਤੇ ਉਹਨੂੰ ਉਸ ਦੇਸ਼ ਦਾ ਕਾਨੂੰਨ ਮੰਨਣਾ ਪੈਣਾ, ਕਾਨੂੰਨ ਦੀ ਪਾਲਣਾ ਕਰਨੀ ਪੈਣੀ ਹੈ। ਜੇ ਉਹ ਕਾਨੂੰਨ ਦੀ ਉਲੰਘਣਾ ਕਰੇਗਾ ਫਿਰ ਦੇਸ਼ ਦਾ ਵਧੀਆ ਨਾਗਰਿਕ ਨਹੀਂ ਬਣ ਪਾਏਗਾ। ਜੇ ਉਸ ਦੇਸ਼ ਵਿੱਚ ਗੱਡੀ ਖੱਬੇ ਚੱਲਦੀ ਹੈ ਤੇ ਉਹਨੂੰ ਖੱਬੇ ਚਲਾਉਣੀ ਪੈਣੀ, ਜੇ ਸੱਜੇ ਚੱਲਦੀ ਹੈ ਤੇ ਉਹਨੂੰ, ਉਹ ਇਹ ਨਹੀਂ ਕਹੇਗਾ ਮੈਂ ਤੇ ਜਿਸ ਦੇਸ਼ ਵਿੱਚੋਂ ਆਇਆ ਉੱਥੇ ਖੱਬੇ ਚੱਲਦੀ ਸੀ, ਤੁਹਾਡੇ ਦੇਸ਼ 'ਚ ਸੱਜੇ ਚੱਲਦੀ ਹੈ, ਮੈਂ ਤੇ ਆਪਣੇ ਦੇਸ਼ ਮੁਤਾਬਕ ਗੱਡੀ ਚਲਾਵਾਂਗਾ। ਉਹ ਕਹਿਣਗੇ ਕਾਕਾ ਠੀਕ ਹੈ, ਫਿਰ ਤੂੰ ਆਪਣੇ ਦੇਸ਼ ਚਲਾ ਜਾ ਇੱਥੇ ਤੇ ਤੈਨੂੰ ਸਾਡੇ ਦੇਸ਼ ਮੁਤਾਬਕ ਹੀ ਗੱਡੀ ਚਲਾਉਣੀ ਪੈਣੀ। ਹੁਣ ਇੱਥੇ ਜਿਵੇਂ ਆਪਾਂ ਨੂੰ ਸੇਫਟੀ ਬੈਲਟ ਲਾਉਣ ਦੀ ਆਦਤ ਨਹੀਂ ਆ, ਕਿਉਂਕਿ ਆਪਣੇ ਜਿਹਨ 'ਚ ਇਹ ਬੈਠਾ ਹੁੰਦਾ ਵੀ ਇਹ ਤੇ ਪੁਲਿਸ ਵਾਲੇ ਨੂੰ ਵੇਖ ਕੇ ਖਿੱਚੀ ਜਾਣੀ ਆ, ਜਦੋਂ ਪੁਲਿਸ ਵਾਲਾ ਵੇਖ ਲਿਆ ਉਦੋਂ ਲਾ ਲੈਣੀ, ਜਦੋਂ ਪੁਲਿਸ ਵਾਲਾ ਲੰਘ ਗਿਆ ਫੇਰ ਲਾ ਦੇਣੀ ਹੈ। ਹੁਣ ਉਹਨਾਂ ਦੇਸ਼ਾਂ ਵਿੱਚ ਬੰਦਾ ਮਾੜਾ ਜਿਹਾ ਵੀ ਕਿਤੇ ਇੱਕ ਮੀਲ ਵੀ ਘਰੋਂ ਜਾਣਾ ਤੇ ਪਹਿਲਾਂ ਸੇਫਟੀ ਬੈਲਟ ਲਾਉਂਦਾ, ਕਾਨੂੰਨ ਦੀ ਪਾਲਣਾ ਕਰਦਾ ਵੀ ਇਹ ਮੇਰੇ ਵਾਸਤੇ ਹੈ। ਜੇ ਕਿਸੇ ਦੇਸ਼ ਵਿੱਚ ਰਹਿਣ ਲਈ ਉੱਥੋਂ ਦੇ ਨਿਯਮ ਦੀ ਕਾਨੂੰਨ ਦੀ ਪਾਲਣਾ ਕਰਨ ਨਾਲ ਦੇਸ਼ ਦਾ ਵਧੀਆ ਸਿਟੀਜ਼ਨ ਬਣਦਾ ਤੇ ਪਰਮਾਤਮਾ ਵੀ, ਪਰਮਾਤਮਾ ਦਾ ਵੀ ਇੱਕ ਸੋਹਣਾ ਜਿਹਾ ਦੇਸ਼ ਹੈ ਤੇ ਉਸ ਦੇਸ਼ ਦਾ ਵਧੀਆ ਨਾਗਰਿਕ ਬਣਨ ਵਾਸਤੇ ਕੀ ਕਰਨਾ ਪਵੇਗਾ? ਕਾਨੂੰਨ ਦੀ। ਤੇ ਸਾਡਾ ਸਾਰਿਆਂ ਦਾ ਜ਼ੋਰ ਪਤਾ ਕੀ ਲੱਗਾ ਹੁੰਦਾ? ਰੱਬ ਜੀ ਮੇਰੇ ਮੁਤਾਬਕ ਆਪਣੇ ਕਾਨੂੰਨ ਨੂੰ ਬਦਲ ਦਿਓ, ਸਾਡਾ ਇਹੋ ਜ਼ੋਰ ਲੱਗਾ ਹੁੰਦਾ ਸਾਰਿਆਂ ਦਾ। ਜਿਹੜੀਆਂ ਸਾਡੀਆਂ ਅਰਦਾਸਾਂ ਉਹ ਕੀ ਨੇ ਭਲਾ?
ਮੈਨੂੰ ਧੁੱਪ ਨਹੀਂ ਚਾਹੀਦੀ, ਮੈਨੂੰ ਅੱਜ ਛਾਂ ਚਾਹੀਦੀ ਹੈ, ਮੈਨੂੰ ਲੜਕੀ ਨਹੀਂ ਚਾਹੀਦੀ। ਮੈਨੂੰ ਹੋ ਸਕਦਾ ਲੜਕੀ ਦੇਣ ਚ ਭਲਾ ਹੋਵੇ ਸਾਡਾ, ਪਰ ਸਾਡਾ ਸਾਰਿਆਂ ਦਾ ਜ਼ੋਰ ਲੱਗਾ ਹੁੰਦਾ ਵੀ ਕਿਤੇ ਰੱਬ ਸਾਡੀ ਸੁਣ ਲਵੇ, ਲੜਕਾ ਹੋ ਜੇ। ਜਦੋਂ ਉਹ ਲੜਕਾ ਵੱਡਾ ਹੋ ਕੇ ਤੰਗ ਕਰਦਾ ਨਾ, ਫਿਰ ਚੇਤਾ ਆਉਂਦਾ ਹੋ ਸਕਦਾ ਲੜਕੀ ਹੁੰਦੀ ਤੇ ਤੰਗ ਨਾ ਹੁੰਦੇ। ਪਰ ਗੱਲ ਇਹ ਨਾ, ਅਸੀਂ ਨਿਜਮਾਂ, ਅਸੀਂ ਤੇ ਪ੍ਰਮਾਤਮਾ ਨੂੰ ਅਸੀਂ ਰੋਜ਼ ਜਪਜੀ ਸਾਹਿਬ ਚ ਪੜ੍ਹਦੇ ਹਾਂ, ਜੋ ਤੁਦ ਭਾਵੈ ਸਾਈ ਭਲੀ। ਰੱਬ ਜੀ ਜੋ ਤੁਹਾਨੂੰ ਪਾਉਂਦਾ ਉਹ ਕੰਮ ਮੈਨੂੰ ਵੀ ਚੰਗਾ ਲੱਗਦਾ। ਗੁਰੂ ਸਾਹਿਬ ਤੇ ਇਹ ਕਹਿੰਦੇ ਜੋ ਤੁਹਾਨੂੰ ਚੰਗਾ ਲੱਗਦਾ ਮੈਨੂੰ ਵੀ ਚੰਗਾ ਲੱਗ ਜਾਏ। ਤੇ ਸਾਡਾ ਜੋ ਰੋਜ਼ ਕੀ ਲੱਗਾ ਹੁੰਦਾ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਦੇ ਦਿਓ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਦੇ ਦਿਓ, ਇੱਥੇ ਤਾਂ ਚਾਹੀਦਾ ਦਾਤਾ ਜੀ ਮੈਨੂੰ ਇੰਨੀ ਕੁ ਤਾਕਤ ਬਖਸ਼ਿਸ਼ ਕਰੋ ਮੈਂ ਤੁਹਾਡੇ ਹੁਕਮ ਦੀ ਪਾਲਣਾ ਕਰ ਸਕਾਂ, ਮੈਂ ਤੁਹਾਡੇ ਹੁਕਮ ਦੀ ਉਲੰਘਣਾ ਕਿਵੇਂ ਸਚਿਆਰਾ ਹੋਈ ਹੈ। ਸਾਰੇ ਬੋਲੋ ਕਿਵੇਂ ਸਚਿਆਰਾ ਹੋਈ ਹੈ, ਕਿਵੇਂ ਕੂੜ ਦੀ ਪਾਲ ਟੁੱਟੇ ਜਿਹੜੀ ਤੁਹਾਡੇ ਤੇ ਮੇਰੇ ਦਰਮਿਆਨ ਏਦਾਂ ਬਣੀ ਹੈ। ਤੇ ਮਹਾਰਾਜ ਨੇ ਕਿਹਾ ਇੱਕੋ ਤਰੀਕਾ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਬਹੁਤ ਪਿਆਰੇ ਬਚਨ ਸਮਝਾਉਂਦੇ ਨੇ, ਕਬਹੂ ਖੀਰ ਖਾਂਡ ਘਿਓ ਨਾ ਪਾਵੇ, ਕਬਹੂ ਘਰ ਘਰ ਟੂਕ ਮੰਗਾਵੇ, ਕਬਹੂ ਪੂਰਨ ਚਨੇ ਬਣਾਵੇ, ਜਿਉ ਰਾਮ ਰਾਖੇ ਜਿਵੇਂ ਮਾਲਕ ਰੱਖੇ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਸ ਕਥਨ ਨਾ ਜਾਈ। ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਅਰਦਾਸ ਸਾਡੀ ਰੋਜ਼ ਅਰਦਾਸ ਇਹ ਚਾਹੀਦੀ, ਦਾਤਾ ਮੈਨੂੰ ਆਪਣੇ ਹੁਕਮ ਚ ਰੱਖੀ, ਮੇਰੀ ਇੰਨੀ ਕੁ ਤਿਆਰੀ ਹੋਵੇ ਮੈਂ ਤੁਹਾਡੇ ਹੁਕਮ ਦੀ ਪਾਲਣਾ ਕਰ ਸਕਾਂ। ਕਬਹੂ ਤੁਰੇ ਤਰੰਗ ਨਚਾਵੇ, ਕਦੀ ਬੰਦੇ ਕੋਲ ਚੰਗੀ ਚੰਗੀ ਨਸਲ ਦੇ ਘੋੜੇ ਹੁੰਦੇ ਨੇ, ਹਾਥੀ ਹੁੰਦੇ ਨੇ, ਅੱਜ ਦੇ ਸਮੇਂ 'ਚ ਲਾ ਲਓ ਗੱਡੀਆਂ ਕਹਿ ਲਓ ਤੁਸੀਂ, ਕਦੀ ਘਰ ਦੇ ਦੋ ਜੀ ਨੇ, ਸਾਧਨ ਤਿੰਨ ਖਲੋਤੇ ਨੇ, ਤੇ ਕਬਹੂ ਪਾਏ ਪੰਨਿਓ ਨਾ ਪਾਵੇ, ਕਈ ਵਾਰੀ ਪੈਰੀ ਪਾਉਣ ਲਈ ਜੁੱਤੀ ਵੀ ਨਹੀਂ ਮਿਲਦੀ, ਨੰਗੇ ਪੈਰੀ ਤੁਰਿਆ ਫਿਰਦਾ। ਆਪਾਂ ਆਪਣੀ ਜ਼ਿੰਦਗੀ 'ਚ ਕਈ ਐਸੇ ਬੰਦੇ ਵੇਖੇ ਹੋਣੇ ਜਿਹਨਾਂ ਬਾਰੇ ਲੋਕ ਕਹਿੰਦੇ ਸੀ ਯਾਰ ਕਦੀ ਇਹਨਾਂ ਦੀ ਰਾਜ ਦਰਬਾਰ ਚੱਲਦੀ ਸੀ, ਅੱਜ ਵਿਚਾਰਾ ਨੰਗੇ ਪੈਰੀ ਤੁਰਿਆ ਫਿਰਦਾ। ਜ਼ਿੰਦਗੀ 'ਚ ਕਈ ਆਪਾਂ ਵੇਖਦੇ ਹਾਂ ਜਿਹੜੇ ਜ਼ਮੀਨਾਂ ਦੇ ਮਾਲਕ ਸੀ, ਅੱਜ ਵਿਚਾਰਾ ਠੂਠਾ ਪੜ੍ਹ ਕੇ ਦੋ ਦੋ ਤਿੰਨ ਤਿੰਨ ਰੁਪਈਏ ਮੰਗਦਾ ਫਿਰਦਾ। ਕਬਹੂ ਤੁਰੇ ਤਰੰਗ ਨਚਾਵੇ, ਕਬਹੂ ਪਾਏ ਪੰਨਿਓ ਨਾ ਪਾਵੇ, ਕਬਹੂ ਖਾਟ ਸਫੇਦੀ ਸਵਾਵੇ, ਕਦੀ ਤਾਂ ਚਿੱਟੇ ਵਿਛਾਉਣੇ ਵੇਚਦੇ ਨੇ ਥੱਲੇ ਦੇ, ਚਿੱਟੀਆਂ ਚਾਦਰਾਂ ਵੇਚਦੀਆਂ ਨੇ ਇਹਦੇ ਥੱਲੇ, ਇੱਕ ਇੱਕ ਦਿਨ ਵਿੱਚ ਦੋ ਦੋ ਵਾਰ ਇਹਦੀ ਬੈੱਡ ਸ਼ੀਟ ਚੇਂਜ ਕੀਤੀ ਜਾਂਦੀ ਹੈ, ਇੰਨਾ ਅਮੀਰ ਬੰਦਾ ਹੈ, ਹਰ ਇੱਕ ਚੀਜ਼ ਨੂੰ ਬਣੀ ਬਣਾਤੀ ਮਿਲਦੀ ਹੈ। ਤੇ ਕਬਹੂ ਭੂਮ ਪਿਆਰ ਨਾ ਪਾਵੇ, ਕਈ ਵਾਰੀ ਧਰਤੀ ਦੇ ਵਿਛਾਉਣ ਲਈ ਪਰਾਲੀ ਵੀ ਨਹੀਂ ਲੱਭਦੀ, ਉਦਾਂ ਜ਼ਮੀਨ ਤੇ ਲੇਟਣਾ ਪੈਂਦਾ। ਇਹਨਾਂ ਦੋਨਾਂ ਹਾਲਤਾਂ ਵਿੱਚ ਜਦੋਂ ਤੇਰੇ ਕੋਲ ਤੁਰੇ ਤਰੰਗ ਵਾ ਉਦੋਂ ਹੰਕਾਰ ਨਾ ਕਰੀ, ਜਦੋਂ ਤੇਰੇ ਕੋਲ ਚੰਗੇ ਚੰਗੇ ਵਿਛਾਉਣੇ ਆ ਉਦੋਂ ਹੰਕਾਰ ਨਾ ਕਰੀ, ਜਦੋਂ ਤਰ੍ਹਾਂ ਤਰ੍ਹਾਂ ਦੇ ਤੇਰੇ ਕੋਲ ਪਕਵਾਨ ਆ ਉਦੋਂ ਹੰਕਾਰ ਨਾ ਕਰੀ, ਤੇ ਜਦੋਂ ਅੱਜ ਤੈਨੂੰ ਕਿਤੇ ਟੁੱਕੜ ਮੰਗਣਾ ਪੈ ਰਿਹਾ ਹੈ ਉਦੋਂ ਗਿਲਾ ਨਾ ਕਰੀ। ਦਾਤਾ ਇਹ ਤੇਰੀ ਰਜਾ। ਮੈਂ ਕਦੀ ਕਦੀ ਸੋਚਦਾ ਪਾਤਸ਼ਾਹ ਨੇ ਇਕੱਲੀ ਬਾਣੀ ਉਚਾਰਨੀ ਕੀਤੀ, ਇਹਨੂੰ ਜੀਉ ਕੇ ਵੇਖਿਆ। ਜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਜ਼ਾਰਾਂ ਸਿੱਖ ਬੈਠੇ ਨੇ, ਪਾਤਸ਼ਾਹ ਹੰਕਾਰ 'ਚ ਨਹੀਂ ਹੈ, ਕਹਿੰਦੇ ਉਹਦੀ ਉਹਦੀ ਮੌਜ ਹੈ, ਸਭ ਉਹਦੀ ਕਿਰਪਾ ਹੈ। ਤੇ ਜੇ ਅੱਜ ਮਾਛੀਵਾੜ ਦੇ ਜੰਗਲ ਵਿੱਚ ਭਾਈ ਗੁਲਾਬੇ ਦੇ ਬਾਗ 'ਚ ਨੇ, ਇਕੱਲੇ ਨੇ ਤੇ ਗਿਲਾ ਵੀ ਕੋਈ ਨਹੀਂ, ਕਹਿੰਦੇ ਵੀ ਉਹਦੀ ਰਜਾ ਹੈ। ਸਾਡੇ ਇੱਥੇ ਜਿੱਦਣ ਚਾਰ ਛਿੱਲੜ ਕੋਲ ਹੁੰਦੇ ਨੇ ਉਦੋਂ ਤੋਰ ਬਦਲ ਜਾਂਦੀ ਹੈ,
ਜਦੋਂ ਚਾਰ ਪੈਸੇ ਕੋਲ ਆਉਂਦੇ ਨੇ ਬੰਦੇ ਦੀ ਬੋਲ ਬਾਣੀ ਤੁਰਨ ਦਾ ਤਰੀਕਾ ਵੀ ਬਦਲ ਜਾਂਦਾ ਬੰਦੇ ਦਾ। ਤੁਸੀਂ ਵੇਖੋ ਕਈ ਤੁਰਨ ਦੇ ਤਰੀਕੇ ਵੀ ਫਿਰ ਐਨ ਕਿੱਦਾਂ ਲਾਉਂਦਾ, ਫਿਰ ਗੱਡੀ ਚਲਾਉਂਦਾ, ਫਿਰ ਮੋਟਰਸਾਈਕਲ 'ਚ ਲੱਤਾਂ ਬਾਹਰ ਨੂੰ ਕੱਢ, ਵੇਖਿਆ ਕਈ ਬੰਦੇ ਮੋਟਰਸਾਈਕਲ 'ਚ ਲੱਤਾਂ ਬਾਹਰ ਨੂੰ ਕੱਢ ਕੇ ਚਲਾਉਂਦੇ, ਐਂ ਬਾਹਰ ਨੂੰ ਕਰ ਲੈਂਦੇ ਆ, ਉਹ ਜਦੋਂ ਅੱਗੇ ਵੱਜੀ ਫਿਰ ਗੋਡਾ ਹੀ ਨਾਲ ਲਾ ਕੇ ਲੈ ਜਾਂਦੇ ਕਈ, ਵੀ ਮੋਟਰਸਾਈਕਲ ਹੈ ਬੰਦਿਆਂ ਵਾਂਗੂ ਚਲਾ ਅੰਦਰ ਨੂੰ ਕਰਕੇ ਲੱਤਾਂ, ਪਰ ਉਹ ਦੱਸਦਾ ਨਾ ਵੀ ਮੇਰੇ ਕੋਲ ਭਾਈ ਵੱਡਾ ਮੋਟਰਸਾਈਕਲ ਹੈ, ਮੇਰੇ ਕੋਲ ਗੱਡੀ ਵੱਡੀ ਹੈ, ਮੈਂ ਕੋਈ ਮਾਮੂਲੀ ਬੰਦਾ ਥੋੜ੍ਹਾ। ਜਿੱਦਣ ਸਭ ਕੁਝ ਹੈ ਉਦਣ ਹੰਕਾਰ ਨਾ ਕਰ, ਜਿੱਦਣ ਕੁਝ ਨਹੀਂ ਉਦਣ ਗਿੱਲਾ ਨਾ ਕਰ, ਇਹ ਬਾਣੀ ਸਿਖਾਉਂਦੀ ਸਾਨੂੰ। ਪਰ ਸਾਡੇ ਹੁੰਦਾ ਜਿੱਦਾਂ ਕਿਤੇ ਚਾਰ ਬੰਦਿਆਂ ਨਾਲ ਆਪਣੀ ਗੱਲਬਾਤ ਹੋਵੇ, ਉਦੋਂ ਤੇ ਫਿਰ ਬੰਦਾ ਕਿਸੇ ਦੀ, ਪਰ ਉਦੋਂ ਦੇ ਮਾਤੜ ਦਾ ਫੋਨ ਵੀ ਨਹੀਂ ਚੱਕਦਾ, ਉਦੋਂ ਮਾੜੇ ਰਿਸ਼ਤੇਦਾਰ ਦਾ ਫੋਨ ਵੀ ਨਹੀਂ ਚੱਕਦਾ, ਉਦੋਂ ਮਾੜੇ ਬੰਦੇ ਨਾਲ ਬਲੋਬਲਦਾ ਬਲੀ। ਹੁਣ ਤੁਸੀਂ ਕਹੋਗੇ ਗੱਲਾਂ ਬਾਣੀ 'ਚ ਲਿਖੀਆਂ ਨੇ, ਲਿਖੀਆਂ ਨੇ, ਜਦੋਂ ਭਾਈ ਸਾਹਿਬ ਸਾਡੇ ਘਰਾਂ 'ਚ ਇਹ ਬਾਣੀ ਪੜ੍ਹਦੇ ਆ ਉਦੋਂ ਸਾਡੇ ਕੋਲ ਟਾਈਮ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿਣ ਲਈ, ਸਭ ਕੁਝ ਲਿਖਿਆ ਬਾਣੀ 'ਚ। ਮਨ ਦਸ ਨਾਜ ਟਕਾ ਚਾਰ ਗਾਂਠੀ, ਕੀ ਹੋ ਗਿਆ ਬੰਦਿਆ ਜੇ ਚਾਰ ਮਨ ਦਾਣੇ ਤੇਰੇ ਪੱਲੇ ਆ ਗਿਆ, ਚਾਰ ਟਕੇ ਤੇਰੇ ਕੋਲ ਆ ਗਿਆ, ਐਂਡੋ ਟੇਡੋ ਜਾਤ, ਯਾਰ ਤੇਰੀ ਤੋਰ ਹੀ ਬਦਲ ਗਈ, ਐਂਡੋ ਟੇਡੋ ਜਾਤ, ਤੇਰੇ ਕੋਲ ਘਰ ਦੇ ਵਿਹੜੇ 'ਚ ਵਿਆਹ ਹੀ ਨਹੀਂ ਹੁੰਦਾ, ਪੋਤਾ ਪੈਲਸ ਵੀ ਜਾ ਕੇ 20 ਕਿਲੋਮੀਟਰ ਦੂਰ ਕਰਦਾ, ਰੋਟੀ ਇੱਕ ਸਬਜ਼ੀ ਨਾ ਖਾਣੀ ਹੈ, 15-16 ਸਟਾਲ ਲਾਏ ਨੇ ਉੱਥੇ, ਪਿਆਰਿਆ ਅੱਗੇ ਹੁਣ ਸੀਜ਼ਨ ਆਉਣਾ ਸੁੱਖ ਨਾ, ਖਾ ਖਾ ਬਿਮਾਰ ਹੋਣਾ ਲੋਕਾਂ ਨੇ, ਕਈਆਂ ਨੇ ਹੁਣੇ ਬੁੱਕ ਵੀ ਕੀਤੇ ਹੋਣੇ ਆ, ਉਹਨਾਂ ਨੂੰ ਚੁਭਣੀਆਂ ਵੀ ਆ ਮੇਰੀਆਂ ਗੱਲਾਂ, ਜਾਣ ਲੱਗਿਆ ਕਹਿ ਜਿਓ ਕਿ ਬੇਟੀ ਨੂੰ ਦੁਬਾਰਾ ਨਹੀਂ ਬੰਦਾ ਹੋਣਾ ਚਾਹੀਦਾ, ਇੱਥੇ 2 ਡੇਟਾਂ ਹੋਰ ਅਨਾਊਂਸ ਕਰਤੀਆਂ ਨਾ ਮੇਰੀਆਂ। ਵੇਖੋ ਮੇਰੇ ਕੋਲ ਲਿੰਬੀਆਂ ਪੋਚੀਆਂ ਗੱਲਾਂ ਹੁੰਦੀਆਂ ਨੇ, ਜੇ ਮੈਂ ਉਹ ਕਥਾ ਕਰਾਂ ਜਿਹੜੀ ਆ ਹੁੰਦੀ ਅੱਜ ਕੱਲ੍ਹ ਸੰਪਰਦਾਈ ਕਰਦੇ ਆ ਮਹਾਂਪੁਰਖ ਜੀ, ਆਹ ਕਹਿੰਦੇ ਸੀ ਮਹਾਂਪੁਰਖ ਦੇ ਗਿੱਟੇ ਨਾਲ ਤੁਮਾ ਲੱਗ ਗਿਆ ਅੰਮ੍ਰਿਤ ਬਣ ਗਿਆ, ਨਾ ਕਹਿੰਦੇ ਮੇਰਾ ਵਿਰੋਧ ਕਰਨਾ, ਤੁਸੀਂ ਵੀ ਸੁਣ ਕੇ ਘਰ ਨੂੰ ਚਲ ਜਾਣਾ, ਮੈਂ ਤਾਂ ਸਿੱਧੀ ਗੱਲ ਕਰਦਾ ਵੀ ਬਾਣੀ ਸਾਨੂੰ ਬੰਦਾ ਬਣਾਉਂਦੀ, ਜਿਹਨੂੰ ਪੰਜਾਬੀ 'ਚ ਕਹੀਏ ਬੰਦਾ, ਜਦੋਂ ਬੰਦਾ ਉਹ ਆਨੰਦ ਕਾਰਜ ਆਪਣੇ ਬੱਚਿਆਂ ਦੇ ਸਿੰਪਲ ਘਰਾਂ 'ਚ ਸਾਦੇ ਕਰਨੇ ਸ਼ੁਰੂ ਕਰਦੇ, ਉਹ ਪੈਸਾ ਆਪਣੇ ਬੱਚਿਆਂ ਦੇ ਕਾਰੋਬਾਰ 'ਤੇ ਲਾਓ, ਉਹਨਾਂ ਦੇ ਵਪਾਰ ਬਿਜ਼ਨਸ 'ਤੇ ਲਾ ਦਿਓ, ਉਹਨਾਂ ਦੀ ਐਜੂਕੇਸ਼ਨ 'ਤੇ ਲਾ ਦਿਓ, ਪਰ ਐਂਡੋ ਟੇਡੋ ਜਾ, ਸਾਰੇ ਬੋਲੋ ਮਨ ਦਸ ਨਾਜ ਟਕਾ ਚਾਰ ਗਾਂਠੀ, ਸਾਰੇ ਬੋਲੋ ਮਨ ਦਸ ਨਾਜ, ਕੀ ਹੋ ਗਿਆ ਬੰਦਿਆ ਜੇ ਤੇਰੇ ਕੋਲ 10 ਮਣ ਦਾਣੇ ਆ ਗਏ ਤੇ ਟਕੇ ਚਾਰ ਤੇਰੇ ਪੱਲੇ ਵੱਜ ਗਏ, ਐਂਡੋ ਟੇਡੋ ਜਾ, ਯਾਰ ਤੇਰੀ ਤੋਰ ਹੀ ਬਦਲ ਗਈ ਆ, ਬਹੁਤ ਪ੍ਰਤਾਪ ਗਾਉ ਸੌ ਪਾਏ, ਤੇਰਾ ਬੜਾ ਵੱਡਾ ਪ੍ਰਤਾਪ ਹੈ, 100 ਪਿੰਡਾਂ ਦਾ ਤੂੰ ਮਾਲਕ ਬਣ ਗਿਆ, 2 ਲੱਖ ਟਕਾ ਬਰਾਤ, 2 ਲੱਖ ਟਕਾ ਤੈਨੂੰ ਟੈਕਸ ਦੇ ਕੇ ਜਾਂਦੇ ਅਗਲੇ ਇਲਾਕੇ ਦੇ ਲੋਕ, ਤੂੰ ਏਡਾ ਵੱਡਾ ਚੌਧਰੀ ਹੈ। ਪਰ ਚੇਤਾ ਰੱਖੀ ਪਿਆਰਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਤਾ ਕੀ ਕਹਿੰਦੀ ਹੈ, ਦਿਵਸ ਚਾਰ ਕੀ ਕਰੋ ਸਾਹਿਬੀ, ਕਿੰਨੇ ਕਿੰਨੇ ਦਿਨਾਂ ਦੀ ਸਾਹਿਬੀ ਹੈ ਜੀ, 4 ਦਿਨਾਂ ਦੀ, ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ, ਬਨ ਹਰ
ਦਰਖਤ ਤਾਂ ਆਪਣੇ ਘਰਾਂ 'ਚ ਵੀ ਹੁੰਦੇ ਆ, ਪਰ ਇੱਥੇ ਬਨ ਮੀਨਿੰਗ ਜੰਗਲ, ਜੰਗਲ ਦੇ ਦਰਖਤ ਦੇ ਪੱਤਿਆਂ ਵਾਂਗੂ ਚਾਰ ਦਿਨਾਂ ਦੀ ਸਹਿਬੀ ਆ। ਜਿਹੜਾ ਘਰ 'ਚ ਦਰਖਤ ਹੁੰਦਾ ਨਾ, ਜਦੋਂ ਉਹਦੀ ਟਾਹਣੀ ਟੁੱਟਦੀ ਆ ਨਾ, ਦੋ ਹਫ਼ਤਿਆਂ ਬਾਅਦ ਮਰੋੜ ਕੇ ਦੋ ਰੋਟੀਆਂ ਲਾ ਜਾਂਦੀ, ਉਹ ਫੇਰ ਵੀ ਜਾਂਦੀਆਂ ਜਾਂਦੀਆਂ। ਪਰ ਜਿਹੜੀ ਜੰਗਲ 'ਚ ਦਰਖਤ ਨਾਲ ਟਾਹਣੀ ਟੁੱਟਦੀ ਆ ਨਾ, ਡਰਦਾ ਜੰਗਲ 'ਚ ਜਾਂਦਾ ਕੋਈ ਨਹੀਂ, ਪਈ ਪਈ ਉੱਦਾਂ ਹੀ ਗਲ ਜਾਂਦੀ ਆ। ਤੇਰੀ ਸਹਿਬੀ ਵੀ ਇੱਦਾਂ ਹੀ ਹੋਣੀ ਆ। ਜੈਸੇ ਬਨਹਾਰਾ ਬਾਣੀ ਕਾਵਿ ਰੂਪ ਚ ਲਿਖਣ ਲੱਗਿਆ, ਸਿਰ ਝੁਕਦਾ ਉਹਨਾਂ ਦੇ ਅੱਗੇ, ਯੋਧਿਆਂ ਦੇ ਅੱਗੇ, ਜਿਨ੍ਹਾਂ ਨੇ ਇੱਕ ਇੱਕ ਸ਼ਬਦ ਮਾਪ ਤੋਲ ਕੇ ਲਿਖਿਆ ਬੰਦੇ ਨੂੰ ਸਮਝਾਉਣ ਲਈ। ਘਰ ਦਾ ਦਰਖਤ ਦੀ ਵੀ ਇਗਜ਼ੈਂਪਲ ਦੇ ਸਕਦੇ ਸੀ, ਪਰ ਇਗਜ਼ੈਂਪਲ ਦਿੱਤੀ ਜੰਗਲ ਦੇ ਦਰਖਤ ਦੀ। ਜੈਸੇ ਬਨਹਾਰ ਨਾ ਕੋ ਲੈ ਆਇਓ, ਇਹ ਧਨ ਜਿੱਦਣ ਪੈਦਾ ਹੋਏ ਸੀ ਆਪਣੀ ਮੁੱਠੀ 'ਚ ਕਿੰਨੇ ਪੈਸੇ ਸੀ ਜੀ? ਬੋਲੋ ਸਾਧ ਜੀ, ਜਿੱਦਣ ਆਪਾਂ ਆਏ ਸੀ ਉਦਣ ਆਪਣੇ ਨਾਲ ਕਿੰਨੇ ਆਏ ਜੀ? ਉਹ ਬੋਲੋ ਪਿਆਰਿਓ, ਮੈਂ ਕਈ ਚੋਪਾ ਕਿਤੇ ਨਾਲ ਲੈ ਕੇ ਆਏ ਹੋ, ਜਿਹੜੇ ਨਹੀਂ ਲੈ ਕੇ ਆਏ ਉਹ ਦੱਸ ਦਿਓ ਵੀ ਖਾਲੀ ਆਏ ਸੀ ਨਾ। ਅੱਛਾ, ਤੇ ਜਦੋਂ ਜਾਣਾ ਉਦੋਂ ਉਦੋਂ ਜਿਹੜਾ ਕੜਾ ਪਾਇਆ ਨਾ ਕੁੜਮਾਂ ਨੇ, ਉਹ ਲਾ ਲੈਂਦੇ ਰੋਂਦੇ ਰੋਂਦੇ ਏਦਾਂ। ਪਹਿਲੀ ਗੱਲ ਤੇ ਉਹ ਪਹਿਲਾਂ ਹੀ ਆਈ ਸੀ, ਉਹ 'ਚ ਜਾਣ ਤੋਂ ਪਹਿਲਾਂ ਪਹਿਲਾਂ ਲਾ ਲੈਂਦੇ ਵੀ ਦੋ ਤੋਲੇ ਦਾ, ਡਾਕਟਰਾਂ ਨੂੰ ਫੀਸਾਂ ਵੀ ਦੇਣੀਆਂ, ਪਾਇਆ ਤੇ ਕੁੜੀ ਵਾਲਿਆਂ ਨੇ ਆ। ਗੁਰੂ ਸਾਹਿਬ ਜੀ ਨੇ ਜੋ ਵਿਚਾਰ ਦਿੱਤੇ ਉਹਨਾਂ ਨੂੰ ਸਮਝੋ, ਜ਼ਿੰਦਗੀ ਵਿੱਚ ਲਾਗੂ ਕਰੋ, ਪਤਾ ਲੱਗੇ ਜ਼ਿੰਦਗੀ ਕੀ ਹੈ। ਦਿਵਸ ਚਾਰ ਕੀ ਸਾਰੇ ਬੋਲੋ, ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਆਇਓ ਇਹ ਧਨ, ਨਾ ਕੋਈ ਲੈ ਕੇ ਆਇਆ ਵਾ, ਨਾ ਕੋ ਲੈ ਜਾਤ। ਕਈਆਂ ਨੂੰ ਆਦਤ ਹੁੰਦੀ ਨਾ ਪਰਸ ਦੇ ਨੁਕਰੇ ਥੋੜੇ ਬਹੁਤੇ ਪੈਸੇ ਲੁਕੋ ਕੇ ਰੱਖਣ ਦੀ, ਉਹ ਜਦੋਂ ਚੜ੍ਹਾਈ ਕਰਦੇ ਆ ਨਾ, ਜਦੋਂ ਬੰਦਾ ਘਰ ਦੇ ਸਭ ਤੋਂ ਪਹਿਲਾਂ ਉਹ ਨੁਕਰ ਹੀ ਫੋਲਦੇ, ਵੇਖੋ ਕਿੰਨੇ ਲੁਕੋ ਕੇ ਰੱਖੇ ਨੇ, ਫਿਰ ਉਹਦੇ ਮਖਾਣੇ ਲੈ ਕੇ ਆਉਂਦੇ ਹੋ ਜੇ ਵੱਡੀ ਉਮਰ ਦਾ ਹੋਊਗਾ, ਤੇ ਉਹੀ ਸਮਾਨ ਫੁੜ ਕੇ ਫਿਰ ਕੰਮ ਆਉਂਦਾ ਉਹਦੇ, ਐ ਸਾਰਾ ਕੁਝ ਫੋਲ ਲੈਣਾ, ਕੱਖ ਨਹੀਂ ਰਹਿਣਾ ਤੇਰੇ ਕੋਲ। ਜਿਹੜੀ ਤੁਹਾਨੂੰ ਟਸ਼ਨ ਮਸ਼ਨ ਲਾਉਣਾ, ਕਦੀ ਕਦੀ ਕਢਾਈਆਂ ਕਰਦਾ, ਕਦੀ ਕੁਝ ਕਰਦਾ, ਖੱਫਣ ਤੇ ਅਗਲੇ ਦੋ ਕਿੰਨੇ ਚਿਰ ਸੀ ਦਿੰਦੇ ਜੀ ਖੱਫਣ, ਖੱਫਣ ਨੂੰ ਕਿੰਨਾ ਟਾਈਮ ਲਾਉਂਦਾ ਟੇਲਰ, ਇੱਧਰੋਂ ਲਿਆਂਦਾ ਇੱਧਰੋਂ ਨੇ ਚਾਰ ਸੀਣਾ ਮਾਰੀਆਂ, ਆਪਾਂ ਉਹਨੂੰ ਕਿਹਾ ਵੀ ਟੇਚ ਬਟਨ ਨਹੀਂ ਲਾਏ ਅੱਜ, ਇਹ ਪ੍ਰੈਸ ਨਹੀਂ ਕੀਤਾ, ਉਹ ਆਂਦਾ ਜਿਹੜਾ ਨੁਕਸ ਕੱਢਣ ਵਾਲਾ ਉਹ ਹੈ ਨਹੀਂ ਅੱਜ, ਉਹ ਤੁਸਾਂ ਹੀ ਪਾਉਣਾ, ਬਸ ਉਹਨੂੰ ਜਾ ਕੇ ਪਾ ਦਿਓ। ਸਤਿਗੁਰ ਨੇ ਇਕੱਲਾ ਇਕੱਲਾ ਸ਼ਬਦ ਬੰਦੇ ਨੇ ਕਿਹਾ, ਪਾਤਸ਼ਾਹ ਨੇ ਕਿਹਾ ਉਹ ਬੰਦਿਆ ਜ਼ਮੀਨ ਨਾਲ ਜੁੜ ਕੇ ਰਹਿ, ਜ਼ਮੀਨ ਨਾਲ। ਮੈਂ ਰਸਤੇ 'ਚ ਗੱਲਾਂ ਕਰਦਾ ਆਉਂਦਿਆ ਸੀ, ਮੈਂ ਕਿਹਾ ਕਈ ਵਾਰੀ ਨਾ ਅਸੀਂ ਨਾ ਜਦੋਂ ਗੱਡੀ 'ਚ ਆ ਰਹੇ ਸੀ ਨਾ, ਤੇ ਇੱਕ ਬਜ਼ੁਰਗ ਬਾਪੂ ਸਾਡੇ ਗੱਡੀ ਦੇ ਲਾਗੇ, ਤੇ ਹੱਥ ਖੜਾ ਕੀਤਾ, ਮੈਂ ਕਿਹਾ ਕਿਆ ਯਾਰ ਆ ਆ ਆ ਆ ਮੇਰੀ, ਉਹ ਕੋਈ ਜਾਣਦਾ ਵੀ ਨਹੀਂ ਤੁਹਾਨੂੰ, ਤੇ ਤੁਹਾਨੂੰ ਹੱਥ ਬੁਲਾਵੇ ਏਦਾਂ, ਇਹ ਅਸਲੀ ਅਮੀਰੀ ਆ। ਚਾਰ ਛਿੱਲੜ ਆ ਜਾਣ ਨਾ, ਬੰਦਾ ਆਪਣੇ ਨਾਲ ਵੀ ਨਹੀਂ ਬੋਲਦਾ, ਆਪਣੇ ਤੋਂ ਮੂੰਹ ਪਰਾਂ ਕਰਦਾ ਵੀ ਕਿਤੇ ਮੰਗ ਨਾ ਲਵੇ ਮੇਰੇ ਕੋਲੋਂ ਕੋਈ, ਕਿਸੇ ਨੂੰ ਰਾਹ ਜਾਂਦੇ ਨੂੰ ਬੁਲਾਇਆ ਕਰੋ। ਹੋ ਸਕਦਾ ਜਿਹਦੇ ਨੂੰ ਆਪਣੀ ਅਰਥੀ ਨੂੰ ਕੋਈ ਕੰਧਾ ਦੇਵੇ ਤੇ ਬਾਅਦ ਚ ਕਵੇ ਯਾਰ ਇੱਕ ਬੰਦੇ ਦੀ ਤਰੀਫ ਸੀ, ਰਾਹ ਜਾਂਦਿਆਂ ਬੁਲਾ ਕੇ ਜਾਣਾ, ਇਹਨੇ ਪੁੱਛਣਾ ਹੋਰ ਬਾਪੂ ਕੀ ਹਾਲ ਆ, ਬੁਲਾਇਆ ਕਰੋ। ਜਿਹੜੇ ਅੱਜ ਇਹ ਸਮਾਗਮ ਤੋਂ ਬਾਅਦ ਜੇ ਕਿਸੇ ਦੀ ਕਿਸੇ ਨਾ ਕੋਈ ਮਾੜੀ ਮੋਟ ਅਣਬਣ ਵੀ ਆ, ਕਿਸੇ ਸੱਸ ਦੀ, ਕਿਸੇ ਨੂੰਹ ਦੀ, ਕਿਸੇ ਭਰਾ ਦੀ, ਕਿਸੇ ਪੁੱਤਰ ਦੀ,
ਜਾ ਕੇ ਕਹੋ ਕੋਈ ਗੱਲ ਨੂੰ ਪਿਛਲੀਆਂ ਮਾਫ਼ ਹੋਣਾ, ਆਪਾਂ ਆਪਾਂ ਅੱਗੇ ਪਿਆਰ ਨਾਲ ਰਹਿਣਾ ਵਾ। ਕੋਈ ਚੰਗਾ ਬੋਲ ਜਾਓ, ਕੋਈ ਬੰਦਾ ਤੁਹਾਡੇ ਬਾਰੇ ਚੰਗਾ ਕਹਿ ਜਾਓ। ਸਾਰੀ ਜ਼ਿੰਦਗੀ ਬੰਦਾ ਗੰਢਾਂ ਪਾਲ ਕੇ ਰੱਖਦਾ ਆਪਣੇ ਅੰਦਰ, ਵਿਹਦਾ ਨਹੀਂ ਕਿਸੇ ਨਾਲ ਚੰਗੀ ਤਰ੍ਹਾਂ। ਭਲਾ ਕਰੋ, ਅਗਲਾ ਤੁਹਾਡਾ ਬੁਰਾ ਵੀ ਕਰਦਾ ਤੁਸੀਂ ਭਲਾ ਕਰੋ, ਕਿਉਂਕਿ ਤੁਹਾਨੂੰ ਦਾਤ ਭਲਾ ਕਰਨ ਦੀ ਮਾਲਕ ਨੇ ਦਿੱਤੀ ਹੋਈ ਹੈ। ਇਹ ਡਿਊਟੀ ਲਾਈ ਤੁਹਾਡੀ, ਤੁਸੀਂ ਭਲਾ ਹੀ ਕਰਨਾ, ਤੁਸੀਂ ਨਹੀਂ ਬੁਰਾ ਕਰਨਾ ਕਿਸੇ ਦਾ, ਤੁਸੀਂ ਦੁਸ਼ਮਣ ਦਾ ਵੀ ਭਲਾ ਕਰਨਾ। ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਨਾਨਕ ਨਾਮ ਚੜ੍ਹਦੀ ਕਲਾ। ਤੇ ਇਹ ਗੱਲ ਦਾ ਖਿਆਲ ਰੱਖਿਓ, ਜਦੋਂ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਨਾ, ਉਹਦੀ ਸ਼ੁਰੂਆਤ ਸਾਡੇ ਆਪਣੇ ਤੋਂ ਹੁੰਦੀ ਹੈ, ਆਪਣੇ ਆਪ ਤੋਂ। ਅਸੀਂ ਕਿਸੇ ਦਾ ਭਲਾ ਬਾਅਦ ਵਿੱਚ ਮੰਗਦੇ ਹਾਂ, ਪਹਿਲਾਂ ਅਸੀਂ ਆਪਣੇ ਆਪ ਦਾ ਭਲਾ ਮੰਗਦੇ ਹਾਂ। ਕਿਹਦਾ ਬੁਰਾ ਕਰਨਾ ਤੇ ਬਹੁਤ ਦੂਰ ਦੀ ਗੱਲ ਹੈ, ਬੁਰਾ ਸੋਚੋ ਵੀ ਨਾ ਆਪਣੇ ਜਿਹਨ ਦੇ ਵਿੱਚ ਨਾ। ਕਿਉਂ ਸੋਚੀਏ ਜੀ ਅਸੀਂ ਬੁਰਾ? ਜੇ ਸੋਚੋਗੇ ਤੁਹਾਡੇ ਕੋਲੋਂ ਬੁਰਾ ਹੋ ਵੀ ਜਾਣਾ ਕਿਤੇ। ਘਰ ਦੇ ਵਿੱਚ ਸਿਆਣੇ ਆਉਂਦੇ ਨਾ, ਜੇ ਵੈਪਨ ਪਿਆ ਵਾ, ਜਦੋਂ ਗੁੱਸਾ ਆ ਗਿਆ ਤੁਸੀਂ ਵਰਤ ਲੈਣਾ ਕਿਤੇ ਨਾ ਕਿਤੇ, ਘਰ ਦੇ ਜੀ ਤੇ ਠੋਕ ਦੋਗੇ। ਜੇ ਗੁੱਸਾ ਕੰਟਰੋਲ ਨਹੀਂ ਤੇ ਘਰ 'ਚ ਵੈਪਨ ਨਾ ਰੱਖੋ, ਕੋਈ ਤੇਜ਼ ਹਥਿਆਰ ਨਾ ਰੱਖੋ, ਨਹੀਂ ਤਾਂ ਨੁਕਸਾਨ ਕਰ ਪਾਓਗੇ। ਹਥਿਆਰ ਰੱਖਣ ਵਾਸਤੇ ਵੀ ਆਪਣੇ ਗੁੱਸੇ 'ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ। ਜਿਹੜੀ ਚੀਜ਼ ਸਾਡੇ ਘਰ 'ਚ ਹੁੰਦੀ ਹੈ, ਲੋੜ ਪੈਣ 'ਤੇ ਅਸੀਂ ਵਰਤ ਲੈਂਦੇ ਹਾਂ। ਜੇ ਤੁਸੀਂ ਬੁਰਾ ਸੋਚਿਆ ਤੇ ਲੋੜ ਪੈਣ 'ਤੇ ਤੁਸੀਂ ਇਹ ਬੁਰਾ ਵੀ ਵਰਤ ਲੈਣਾ, ਸੋਚੋ ਹੀ ਨਾ ਬੁਰਾ। ਕਹੋ ਦਾਤਾ ਮੇਰੇ ਅੰਦਰ ਬੁਰਾ ਖਿਆਲ ਆਵੇ ਵੀ ਨਾ, ਮੈਂ ਬੁਰਾ ਤੇ ਕਿਸੇ ਦਾ ਕੀ ਕਰਨਾ, ਮੇਰੇ ਅੰਦਰ ਬੁਰਾ ਖਿਆਲ ਆਵੇ ਵੀ ਨਾ। ਤੁਸੀਂ ਸ਼ੁਰੂ ਕਰ ਦਿਓ ਇੱਦਾਂ ਕਰਨਾ, ਵੇਖਿਓ ਕਿਸੇ ਵੈਦ ਹਕੀਮ ਦੀ ਲੋੜ ਹੀ ਨਹੀਂ ਪੈਣੀ, ਤੁਸੀਂ ਆਪੇ ਠੀਕ ਹੋਣਾ ਸ਼ੁਰੂ ਹੋ ਜਾਣਾ, ਕੋਈ ਬਿਮਾਰੀ ਲੱਗਣੀ ਨਹੀਂ ਸਰੀਰ ਨੂੰ। ਅੱਜ ਬਿਮਾਰ ਹੀ ਇੱਥੋਂ ਆਏ ਆ, ਕੁਝ ਬਿਮਾਰੀਆਂ ਸਰੀਰ ਨੂੰ ਖੁਰਾਕ ਕਰਕੇ ਆ, ਕੁਝ ਬਿਮਾਰੀਆਂ ਮਾੜਾ ਸੋਚਣ ਕਰਕੇ, ਮਾੜੀ ਸੋਚ ਨੇ ਦੁਨੀਆ ਬਿਮਾਰ ਕੀਤੀ ਹੈ। ਤੋ ਇਸ ਕਰਕੇ ਭਗਤ ਕਬੀਰ ਜੀ ਜੋ ਸਮਝਾਉਂਦੇ ਨੇ ਬਹੁਤ ਪਿਆਰਾ ਬਚਨ, ਨਾ ਕੋਊ ਲੈ ਆਇਓ ਇਹ ਧਨ, ਨਾ ਕੋਊ ਲੈ ਜਾਤ ਰਾਵਣ ਹੂੰ ਤੇ ਅਧਿਕ ਛਤਰ ਪਤ ਖਿਨ ਮੇ ਗਏ ਬਿਲਾਤ। ਕਹਿੰਦੇ ਰਾਵਣ ਨਾਲੋਂ ਵੀ ਜ਼ਿਆਦੀ ਤੇਰੀ ਪ੍ਰਭਤਾ ਹੈ, ਰਾਵਣ ਨਾਲੋਂ ਵੀ ਤੇਰਾ ਜ਼ਿਆਦਾ ਬੋਲਬਾਲਾ ਹੈ। ਜੇ ਉਹ ਚਲਾ ਗਿਆ ਤੂੰ ਕਿੰਨੀ ਕੁ ਦੇਰ ਬੈਠਾ ਰਹਿਣਾ? ਇਸ ਕਰਕੇ ਬੰਦਿਆ ਮਾਲਕ ਦਾ ਸ਼ੁਕਰਾਨਾ ਕਰਿਆ ਕਰ ਜੋ ਤੇਰੇ ਕੋਲ ਹੈ, ਜੋ ਹੈ ਉਹਦਾ ਧੰਨਵਾਦ ਕਰਿਆ ਕਰ, ਜੋ ਨਹੀਂ ਹੈ ਉਹਦਾ ਗਿਲਾ ਨਹੀਂ ਕਰਨਾ। ਜੇ ਤੇਰੇ ਕੋਲ ਅੱਜ ਕੋਈ ਸਾਧਨ ਹੈ, ਕੋਈ ਗੱਡੀ ਹੈ, ਕੋਈ ਕਾਰੋਬਾਰ ਹੈ, ਕੋਈ ਬਿਜ਼ਨਸ ਹੈ, ਤੇ ਕਹਿ ਦਾਤਾ ਮੇਰੇ ਕੋਲੋਂ ਕਿਸੇ ਦਾ ਬੁਰਾ ਨਾ ਕਰਾਈ, ਮੈਂ ਕਿਸੇ ਦਾ ਨੁਕਸਾਨ ਨਾ ਕਰਾਂ। ਇਹ ਗੁਰਮਤ ਹੈ, ਇਹ ਗੁਰੂ ਵੈਦ ਸਾਨੂੰ ਸਿਖਾਉਂਦੇ ਨੇ। ਮੇਰਾ ਵੈਦ ਗੁਰੂ ਗੋਬਿੰਦਾ, ਅੱਜ ਐਸ ਗੁਰੂ ਵੈਦ ਕੋਲੋਂ ਇਹ ਦਵਾਈ ਲੈ ਜਾਓ, ਹਰ ਹਰ ਨਾਮ ਔਖਦ ਮੁਖ ਦੇਵੇ, ਮੈਨੂੰ ਹਰੀ ਦੇ ਨਾਮ ਦੀ ਔਖਦੀ ਮਿਲ ਜਾਏ ਤੇ ਕਾਟੇ ਜੰਮ ਕੀ। ਅੱਜ ਆਪਣੇ ਜੰਮ ਦੀਆਂ ਫਾਈਆਂ ਕੱਟ ਦਿਓ, ਕਿਹੜੇ ਜੰਮ ਦੀਆਂ? ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਹੰਕਾਰ ਦੀਆਂ, ਇਹਨਾਂ ਪੰਜਾਂ ਵਕਾਰਾਂ ਦੀਆਂ ਜਿਹੜੇ ਜੰਮ ਨੇ, ਇਹਨਾਂ ਦੀ ਫਾਈ ਕੱਟ ਕੇ ਪਰਾਂ ਮਾਰੋ। ਦਾਤਾ ਮੈਂ ਹੁਣ ਤੁਹਾਡੀ ਸ਼ਰਨ ਆ ਗਿਆ ਹਾਂ, ਇਹ ਮੈਨੂੰ ਦੁਖੀ ਕਰਦੇ ਨੇ, ਇਹ ਮੈਨੂੰ ਪਰੇਸ਼ਾਨ ਕਰਦੇ ਨੇ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਭਗਤ ਰਵਿਦਾਸ ਜੀ ਪਤਾ ਕੀ ਕਹਿੰਦੇ ਆ? ਕਹਿੰਦੇ ਮ੍ਰਿਗ, ਹਿਰਨ, ਮੀਨ, ਮੱਛੀ, ਭ੍ਰਿੰਗ, ਭੌਰਾ, ਪਤੰਗ, ਪਤੰਗਾ, ਕੁੰਚਰ, ਹਾਥੀ, ਇਹਨਾਂ ਪੰਜਾਂ ਨੂੰ ਇੱਕ ਇੱਕ ਦੁੱਖ ਹੈ, ਇੱਕ ਇੱਕ ਐਬ ਹੈ।
ਮੱਛੀ ਨੂੰ ਜ਼ਬਾਨ ਦਾ ਚਸਕਾ, ਪਤੰਗੇ ਨੂੰ ਵੇਖਣ ਦਾ, ਮੱਛੀ ਨੂੰ ਜ਼ਬਾਨ ਦਾ ਚਸਕਾ, ਹਾਥੀ ਨੂੰ ਕਾਮ ਵਾਸ਼ਨਾ ਦਾ, ਹਿਰਨ ਨੂੰ ਸੁਣਨ ਦਾ, ਭੌਰੇ ਨੂੰ ਸੁੰਘਣ ਦਾ, ਤੇ ਇਹਨਾਂ ਪੰਜਾਂ ਦੀ ਹਾਲਾਤ ਵੇਖੋ ਕੀ ਬਣੇ ਪਏ ਨੇ। ਮ੍ਰਿਗ ਹਿਰਨ ਕਿੱਡਾ ਤੇਜ਼ ਜਾਨਵਰ ਹੈ, ਪਰ ਇਹਨੂੰ ਕੰਡੇ ਹੇੜੇ ਦਾ ਨਾਦ ਸੁਣਦਾ ਰੋਗ ਹੈ, ਉਹ ਫੜਨ ਵਾਲਾ ਜਦੋਂ ਉਹ ਕੰਡੇ ਹੇੜੇ ਦਾ ਨਾਦ ਵਜਾਉਂਦਾ, ਇਹ ਮਸਤ ਹੋ ਕੇ ਉਧਰ ਨੂੰ ਭੱਜਾ ਆਉਂਦਾ। ਅੱਗੇ ਉਹਨੇ ਜਾਲ ਵਿਛਾਇਆ ਹੁੰਦਾ। ਮ੍ਰਿਗ ਮੀਨ ਮੱਛੀ, ਮੱਛੀ ਫੜਨ ਵਾਲਾ ਕਈ ਵਾਰੀ ਪਾਣੀ ਜਾਂਦਾ ਹੀ ਨਹੀਂ, ਉਹ ਤੇ ਹੱਥ ਨੂੰ ਪਾਣੀ ਦਾ ਇੱਕ ਤੁਬਕਾ ਵੀ ਨਹੀਂ ਲੱਗਣ ਦਿੰਦਾ, ਬਾਹਰ ਬੈਠਾ ਸੁੱਕੇ ਥਾਂ ਤੇ। ਪਰ ਮੱਛੀ ਬਾਹਰ ਆ ਜਾਣੀ ਹੈ, ਉਹ ਤੇ ਗਿਆ ਵੀ ਨਹੀਂ ਪਾਣੀ 'ਚ, ਕਿਉਂਕਿ ਉਹਨੂੰ ਪਤਾ ਉਹਨੇ ਕੁੰਡੀ ਲਾਈ ਆ, ਉਹਦੇ ਉੱਤੇ ਮਾਸ ਦੀ ਬੋਟੀ ਲਾਈ ਹੈ। ਉਹ ਮੱਛੀ ਭੱਜ ਕੇ ਮਾਸ ਦੀ ਬੋਟੀ ਨੂੰ ਪੈਂਦੀ ਹੈ, ਪਰ ਉਹ ਭੁੱਲ ਜਾਂਦੀ ਹੈ ਵੀ ਇਹਦੇ ਥੱਲੇ ਕੁੰਡੀ ਆ। ਬਾਣੀ 'ਚ ਲਿਖਿਆ ਕੀਤੇ ਕਾਰਨ ਪਾਕੜੀ, ਆਪਣੇ ਚਸਕੇ ਕਰਕੇ ਫੜੀ ਗਈ। ਚਸਕਾ ਨਾ ਹੁੰਦਾ ਤੇ ਪਾਣੀ 'ਚ ਉਹਨੂੰ ਕੌਣ ਬਾਹਰ ਲਿਆ ਸਕਦਾ ਸੀ? ਮੱਛੀ ਫੜਨ ਵਾਲਾ ਬੰਦਾ ਮੱਛੀ ਦੇ ਮਗਰ ਮਗਰ ਥੋੜਾ ਭੱਜਾ ਫਿਰਦਾ, ਉਹ ਤੇ ਕੁੰਡੀ ਸੁੱਟਦਾ, ਮੱਛੀ ਆਪੇ ਕੁੰਡੀ ਮੂੰਹ 'ਚ ਪਾਉਂਦੀ। ਕੀਤੇ ਕਾਰਨ ਪਾਕੜੀ, ਚਸਕਾ ਉਹਨੂੰ। ਆ ਜਿਹੜੇ ਵੀ ਬੰਦੇ ਫਸਦੇ ਨੇ, ਅਗਲੇ ਕੁੰਡੀ ਪਾ ਕੇ ਪਾਸੇ ਬੈਠੇ ਹੁੰਦੇ ਆ। ਸਮਝ ਆ ਗਈ ਪਿਆਰਿਓ? ਕੁੰਡੀ ਪਾ ਕੇ ਪਾਸੇ ਬੈਠੇ ਹੁੰਦੇ ਹੋ, ਉਹ ਨਹੀਂ ਉੱਥੇ ਆਉਂਦੇ, ਉਹਨਾਂ ਕੁੰਡੀ ਫਸਾਈ ਹੁੰਦੀ, ਇੱਦਾਂ ਕੁੰਡੀ ਉੱਤੇ ਮਾਸ ਦੀ ਬੋਟੀ ਲਾਈ ਹੁੰਦੀ ਆ, ਉਹ ਮਾਸ ਦੀ ਬੋਟੀ ਦੇਖਦੀ ਆ ਥੱਲੇ ਕੁੰਡੀ ਦਿਖਦੀ ਨਹੀਂ, ਫਿਰ ਅਗਲੇ ਇੱਥਾਂ ਗੁੱਟ ਫੜ ਲੈਂਦੇ ਆਣ ਕੇ ਵੀ ਆਹ ਤੇਰੇ ਜੇਬ ਜਿਹੜੇ ਪੈਸੇ ਤੂੰ ਰਿਸ਼ਵਤ ਲਈ। ਕਹਿੰਦਾ ਮੈਂ ਨਹੀਂ ਲਈ, ਮੈਂ ਰਿਸ਼ਵਤ ਨਹੀਂ ਲਈ। ਕਹਿੰਦਾ ਠੀਕ ਹੈ, ਫਿਰ ਮੰਨ ਲੈਂਦੇ ਹਾਂ, ਸਹਿਮਤ ਆ। ਸਾਡਾ ਬੰਦਾ ਇਸ ਪਾਣੀ 'ਚ ਹੱਥ ਪਾਊਗਾ, ਉਹਦਾ ਰੰਗ ਨਹੀਂ ਚੇਂਜ ਹੋਣਾ, ਤੂੰ ਹੱਥ ਪਾਇਆ ਇਸ ਪਾਣੀ 'ਚ। ਉਹ ਜਿਉਂ ਜਿਉਂ ਹੱਥ ਪਾਉਂਦਾ ਪਾਣੀ 'ਚ, ਇੱਦਾਂ ਉਂਗਲਾਂ ਮਲਦਾ, ਨਾਲ ਹੀ ਪਾਣੀ ਦਾ ਰੰਗ ਚੇਂਜ ਹੋ ਜਾਂਦਾ, ਨਾਲ ਹੀ ਉਹਦਾ ਵੀ ਚੇਂਜ ਹੁੰਦਾ ਜਾਂਦਾ। ਹੁਣ ਇਹ ਗੱਲਾਂ ਤੇ ਮਨੁੱਖ ਨੂੰ ਸਮਝਾਉਣ ਲਈ ਆ ਨਾ। 60-70 ਹਜ਼ਾਰ ਤੇਰੀ ਸੈਲਰੀ ਸੀ, 5 ਹਜ਼ਾਰ ਬਦਲੇ ਮੂੰਹ ਕਾਲਾ ਕਰਾ ਕੇ ਬਹਿ ਗਏ, ਫਿਰ ਅਗਲੇ ਮੂੰਹ ਤੇ ਰੁਮਾਲ ਬੰਨ ਕੇ ਫੋਟੋ, ਜਦੋਂ ਪੱਤਰਕਾਰ ਆ ਜਾਂਦੇ ਆ ਫਿਰ ਮੂੰਹ ਤੇ ਕੱਪੜਾ ਰੱਖ ਕੇ ਫੋਟੋ ਲੈਂਦੀ। ਤੁਸੀਂ ਵੇਖਿਆ ਜਿਹੜੇ ਬੰਦੇ ਗਲਤ ਕੰਮ ਕਰਦੇ ਫੜੇ ਜਾਂਦੇ, ਉਹਨੂੰ ਜਦੋਂ ਫੋਟੋ ਲੈਂਦੀ ਹੈ ਨਾ, ਉਹ ਇੰਨਾ ਕੁ ਲਿਹਾਜ਼ ਕਰਦੇ ਵੀ ਚਲੋ ਕੁੜਮਾ ਵਾਲਾ ਬੰਦਾ, ਰਿਸ਼ਤੇਦਾਰੀ ਦਾ ਥੋੜ੍ਹਾ ਬਹੁਤਾ ਮੂੰਹ ਢੱਕ ਦਿਓ, ਅੱਖਾਂ ਨੰਗੀਆਂ ਰਹਿਣ ਦਿਓ, ਉਹਦਾ ਮੂੰਹ ਢੱਕ ਦੇ। ਮ੍ਰਿਗ ਮੀਨ ਮੱਛੀ ਭਰਿੰਗ ਭੌਰਾ ਪਤੰਗ ਪਤੰਗਾ, ਵੇਖਿਆ ਸਾਉਣ ਭਾਦੋਂ ਦੇ ਮਹੀਨੇ 'ਚ ਕਿੱਦਾਂ ਲਾਈਟ ਉੱਤੇ ਸੜ ਮਾਰਦੇ ਆਣ ਕੇ, ਇਹ ਐਬ ਆ ਉਹਨੂੰ ਵੇਖਣ ਦਾ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਹਾਥੀ, ਹਾਥੀ ਵੀ ਕਿੱਡਾ ਤਾਕਤਵਰ ਜਾਨਵਰ ਹੈ, ਬੜੇ ਬੜੇ ਦਰਖਤ ਪੜ ਦਿੰਦਾ, ਜਿਹੜਾ ਜੰਗਲ ਦਾ ਹਾਥੀ ਆ ਬੜੇ ਬੜੇ ਦਰਖਤ ਪੜ ਦਿੰਦਾ, ਪਰ ਫੜਨ ਵਾਲੇ ਨੂੰ ਪਤਾ ਇਹ 'ਚ ਚਸਕਾ, ਇਹਨੂੰ ਐਬ ਹੈ, ਕਾਮੀ ਹਾਥੀ ਕਾਮੀ ਆ। ਉਹ ਇੱਕ ਹਥਨੀ ਦਾ ਢਾਂਚਾ ਤਿਆਰ ਕਰਦੇ ਨਕਲੀ, ਜਿਹਨੂੰ ਭਗਤ ਕਬੀਰ ਜੀ ਕਹਿੰਦੇ ਕਾਲ ਬੂਤ ਕੀ ਹਸਤਨੀ, ਕਾਲ ਬੂਤ ਕੀ ਹਸਤਨੀ, ਮਾਨ ਬੌਰਾ ਰੇ ਚਲ ਤਰਚੇ ਜਗਦੀਸ਼, ਕਾਮ ਸਵਾਏ ਗੱਜ ਬਸ ਪਰੇ, ਮਨ ਬੌਰਾ ਰੇ ਅੰਕਸ ਸਹਿਓ ਸੀਸ। ਅੱਜ ਉਸ ਹਾਥੀ
ਨੂੰ ਇਹ ਚੇਤਾ ਹੀ ਭੁੱਲ ਗਿਆ ਵੀ ਇਹ ਨਕਲੀ ਹਥਲੀ ਦਾ ਢਾਂਚਾ ਤਿਆਰ ਕੀਤਾ। ਉਹਨਾਂ ਥੱਲੇ ਖੱਡਾ ਪੱਟਿਆ, ਉੱਤੇ ਕੱਖ ਕਾਨੇ ਰੱਖੇ ਸੀ, ਨਕਲੀ ਹਥਲੀ ਦਾ ਢਾਂਚਾ ਤਿਆਰ ਕੀਤਾ। ਹਾਥੀ ਅੰਨਾ ਹੋਇਆ, ਕਾਮ ਵਾਸ਼ਨਾ ਚ ਆਇਆ, ਖੱਡੇ ਚ ਡਿੱਗਿਆ, ਭੁੱਖਾ ਪਿਆਸਾ ਰੱਖਿਆ ਉਹਨੂੰ। ਦੋ ਦਿਨ ਟ੍ਰੇਨਿੰਗ ਦਿੱਤੀ। ਅੱਜ ਇੱਕ ਮਾੜਾ ਜਿਹਾ ਮਹਾਵਤ ਉਹਦੇ ਸਿਰ ਤੇ ਬੈਠਾ, ਇਧਰੋਂ ਕੁੰਡਾ ਮਾਰਦਾ ਤੇ ਇਹਨੂੰ, ਇਧਰੋਂ ਕੁੰਡਾ ਮਾਰਦਾ ਤੇ ਇਹਨੂੰ। ਅੱਜ ਸਰਕਸ ਵਿੱਚ ਫੁੱਟਬਾਲ ਖੇਡਦਾ ਫਿਰਦਾ ਹਾਥੀ ਨਿਆਣਿਆਂ ਨਾਲ। ਕਿਸੇ ਨੇ ਮਜ਼ਾਕ ਕਰ ਦਿੱਤਾ ਹਾਥੀ ਨੂੰ, ਹਾਥੀ ਆ ਤੇਰੀ ਪਿੱਠ ਤੇ ਲੋਕ ਚੜੇ ਫਿਰਦੇ ਆ। ਕਹਿੰਦਾ ਮੇਰੇ ਆਪਣੇ ਚਸਕੇ ਕਰਕੇ ਚੜੇ ਫਿਰਦੇ ਆ, ਨਹੀਂ ਤੇ ਮੇਰੇ ਲਾਗੇ ਨਹੀਂ ਸੀ ਆ ਸਕਦੇ। ਮੇਰੇ ਕੈਬ ਨੇ ਮਰਵਾਤਾ ਮੈਨੂੰ, ਇਹ ਮੇਰੀ ਪਿੱਠ ਤੇ ਤਾਂ ਸਵਾਰ ਨੇ। ਭਗਤ ਰਵਿਦਾਸ ਜੀ ਕਹਿੰਦੇ ਨੇ ਇਹਨਾਂ ਪੰਜਾਂ ਚ ਇੱਕ ਇੱਕ ਐਬ ਹੈ ਤੇ ਇਹਨਾਂ ਦੀ ਇਹ ਹਾਲਤ ਹੈ। ਬੰਦੇ ਤੇ ਇਕੱਲੇ ਚ ਪੰਜ ਨੇ, ਬੰਦੇ ਇਕੱਲੇ ਚ ਪੰਜ ਹੈਗੇ ਆ, ਇਹਨਾਂ ਸਾਰਿਆਂ ਚ ਇੱਕੋ ਇੱਕ ਆ। ਮੱਛੀ ਨੂੰ ਇਕੱਲਾ ਹੀ ਜਬਾਨ ਦਾ ਚਸਕਾ ਵਾ, ਪਤੰਗੇ ਨੂੰ ਇਕੱਲਾ ਵੇਖਣ ਦਾ, ਭੌਰੇ ਨੂੰ ਇਕੱਲਾ ਸੁਗਣ ਦਾ, ਹਾਥੀ ਨੂੰ ਇਕੱਲਾ ਕਾਮ ਵਾਸ਼ਨਾਵਾਂ ਦਾ, ਇਹਨਾਂ ਚ ਇੱਕ ਇੱਕ ਹਿਰਨ ਨੂੰ ਇਕੱਲਾ ਸੁਣ ਦਾ। ਬੰਦੇ ਇਕੱਲੇ ਚ ਸਾਰੇ ਹੈਗੇ ਆ, ਬੰਦੇ ਨੂੰ ਵੇਖਣ ਦਾ ਵੀ ਹੈਗਾ, ਇਹ ਪਤੰਗੇ ਦੀ ਜੂਨ ਵੀ ਭੋਗ ਰਿਹਾ, ਤੇ ਬੰਦੇ ਨੂੰ ਸੁਣਨ ਦਾ ਵੀ ਹੈਗਾ, ਇਹ ਹਿਰਨ ਦੀ ਜੂਨ ਵੀ ਭੋਗ ਰਿਹਾ, ਬੰਦੇ ਨੂੰ ਸੁਗਣ ਦਾ ਵੀ ਹੈਗਾ, ਭੌਰੇ ਦੀ ਜੂਨ ਵੀ ਭੋਗ ਰਿਹਾ, ਤੇ ਜ਼ਬਾਨ ਦਾ ਚਸਕਾ ਵੀ ਹੈਗਾ। ਚਸਕਾ ਡਾਕਟਰ ਨੇ ਮਨਾ ਕੀਤਾ, ਮਿੱਠਾ ਤੇਰੇ ਲਈ ਹੋਣਾ, ਤੇਰੇ ਲਈ ਹੋਣਾ, ਗੁਰਦਾ ਤੇਰਾ ਖਰਾਬ ਹੋ ਗਿਆ, ਹੁਣ ਬਿਲਕੁਲ ਡਰਿੰਕ ਨਸ਼ਾ ਬੰਦ ਕਰ ਦੇ। ਤੇ ਫਿਰ ਪੁੱਛਦਾ ਸਲਾਹ, ਪੋਤਰੇ ਦਾ ਵਿਆਹ ਇੱਕ ਵਾਰੀ ਪੀ ਲੈਣ ਦੇ। ਅਖੀਰਲਾ ਰਹਿ ਗਿਆ, ਛੋਟੇ ਪੋਤਰੇ ਦਾ ਵਿਆਹ ਰਹਿ ਗਿਆ, ਪੀ ਲਾ। ਡਾਕਟਰ ਹੁਣ ਕੀ ਕਹੂਗਾ, ਉਹਦਾ ਪੀ ਲਾ, ਤੇਰੀ ਮਰਜ਼ੀ ਆ, ਵਧੀ ਵਧੀ ਹੋਊ ਤੇ ਬਾਜੇਗਾ। ਹੁਣ ਜਦੋਂ ਤੂੰ ਬਾਰ ਜਿੱਦ ਕਰਦਾ ਬਾਰ ਬਾਰ ਪਰ ਚਸਕਾ ਮਿੱਠਾ। ਡਾਕਟਰ ਨੇ ਮਨਾ ਕੀਤਾ ਕਿ ਸਾਰਿਆਂ ਨੇ ਮਿੱਠਾ ਛੱਡ ਦਿੱਤਾ, ਕਿਉਂ ਸਾਹ ਸੰਗਤ ਜੀ, ਫੇਰ ਵੀ ਘਰ ਦੇ ਵਿੱਚ ਕੋਈ ਨਾ ਕੋਈ ਚੀਜ਼ ਬਣੀ, ਬੰਦਾ ਜੀ ਕਰ ਹੀ ਆਉਂਦਾ। ਮੈਂ ਪਹਿਲਾਂ ਆਰੰਭ 'ਚ ਕਿਹਾ ਸੀ ਨਾ, ਦਵਾਈ ਨਾਲੋਂ ਵੱਧ ਪਰਹੇਜ਼ ਬੰਦੇ ਨੂੰ ਠੀਕ ਕਰਦਾ। ਤੁਹਾਡੇ ਸਾਹਮਣੇ ਚੀਜ਼ਾਂ ਖਾਣ ਵਾਲੀਆਂ ਪਈਆਂ ਹੋਣ, ਤੁਹਾਨੂੰ ਸਵਾਦ ਲੱਗਦੀਆਂ ਸਾਰੀਆਂ, ਪਰ ਉਦੋਂ ਕਹਿਣਾ ਆਪਣੇ ਮਨ ਨੂੰ, ਮਨਾ ਨਾ, ਇਹ ਜਿੰਨੀਆਂ ਸਵਾਦ ਆ ਨਾ, ਇਹਨੇ ਤੈਨੂੰ ਬਿਮਾਰ ਕਰਨਾ। ਇਹ ਜਿੰਨੀਆਂ ਤੈਨੂੰ ਸਵਾਦ ਲੱਗਦੀਆਂ ਨਾ, ਇਹਨਾਂ ਤੈਨੂੰ ਹੋਸਪਿਟਲ ਪਹੁੰਚਾਉਣਾ ਹੀ। ਤੇ ਹਾਂ, ਤੇ ਸਕੋਲ ਘੁਮਾਇਆ ਥੋੜਾ ਸਮੇਂ, ਥੋੜਾ ਹੀ ਖਾਵੇ ਬੰਦਾ, ਮੱਛੀ ਦੀ ਜੂਨ ਵੀ ਭੋਗ ਰਿਹਾ ਤੇ ਹਾਥੀ ਦੀ ਜੂਨ ਤੇ ਭੋਗ ਹੀ ਰਿਹਾ। ਕਾਮ ਵਾਸ਼ਨਾਵਾਂ ਰੋਜ਼ ਇੱਕ ਦੀ ਨਿਊਜ਼ ਆਈ ਹੁੰਦੀ ਹੈ, ਜਿੱਥੇ ਕਿਤੇ ਨਾ ਰਿਸ਼ਤਿਆਂ ਦਾ ਘਾਣ ਹੋ ਰਿਹਾ ਹੁੰਦਾ। ਤੇ ਭਗਤ ਰਵਿਦਾਸ ਜੀ ਕਹਿੰਦੇ ਮ੍ਰਿਗ ਮੀਨ ਪ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼ ਪੰਜ ਦੋਖ ਅਸਾਧ ਜਾਮੈ ਤਾਂ ਕੀ ਕੇਤਕਾਸ। ਬੰਦੇ ਤੇ ਇਕੱਲੇ ਚ ਪੰਜ ਵਾ, ਰੋਜ਼ ਸਵੇਰੇ ਜਦੋਂ ਦਿਨ ਚੜ੍ਹਨ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਹੀ ਕਿਹਾ ਕਰੋ, ਦਾਤਾ ਮੈਨੂੰ ਇਹਨਾਂ ਪੰਜਾਂ ਦੇ ਚੁੰਗਲ ਚੋਂ ਬਚਾ ਦੇ ਬਸ, ਮੈਂ ਤੇ ਮਰਦਾ ਹੀ ਨਹੀਂ ਕਦੀ, ਮੈਨੂੰ ਇਹਨਾਂ ਪੰਜਾਂ ਦੇ ਚੁੰਗਲ ਚੋਂ ਬਚਾ ਦੇ ਬਸ। ਫਿਰ ਗੁਰੂ ਤੇਰੇ ਨਾਲ ਆ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੈ ਜਮ ਕੀ ਫੰਦਾ, ਫਿਰ ਜਨਮ ਜਨਮ ਕੇ ਦੁੱਖ ਨਿਵਾਰੈ। ਮੇਰੇ ਜਿਹੜੇ ਜਨਮਾਂ ਨੂੰ ਬਾਰ ਬਾਰ ਜਨਮਾਂ ਦੇ ਦੁੱਖ ਲੱਗੇ ਹੋਏ ਨਾ, ਇਹ ਮੇਰਾ ਦੁੱਖ ਦੂਰ ਹੋ ਜਾਊਗਾ। ਇੱਕ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਜੰਮਦੇ ਤੇ ਕਿੰਨੀ ਵਾਰ ਮਰਦੇ ਆ, ਕਦੀ ਕਿਹਦਾ ਤਨ ਵੇਖ ਕੇ ਮਰ ਜਾਂਦੇ ਆ, ਕਦੀ ਕਿਹਦਾ ਧਨ ਵੇਖ ਕੇ ਮਰ ਜਾਂਦੇ ਆ, ਕਦੀ ਕਿਹਦਾ ਘਰ ਵੇਖ ਕੇ ਮਰ ਜਾਂਦੇ ਆ, ਹੌਕਾ ਜਿਹਾ ਨਿਕਲਦਾ। ਕਈ ਵਾਰੀ ਅਗਲਾ ਤੁਹਾਨੂੰ ਆਪਣੀ ਕੋਠੀ ਵਿਖਾਉਂਦਾ, ਚਾਹ ਨਾ ਵੀ ਨਵਾਂ ਘਰ ਬਣਾਇਆ, ਤੇ ਬੰਦਾ ਜਿਹਨੂੰ ਵਿਖਾ ਰਿਹਾ ਨਾ,
ਉਹਨਾਂ ਚੋਂ ਕੁਝ ਬੰਦੇ ਖੁਸ਼ ਹੁੰਦੇ ਨੇ ਤੇ ਬਹੁਤੇ ਸੋਚਦੇ ਆ ਕਰਜ਼ਾ ਵਾਹਵਾ ਹੀ ਚੁੱਕਿਆ ਜਾਪਦਾ ਇਹਨੇ, ਇਹ ਲਾਊ ਕਿੱਦਾਂ ਇਹਦਾ ਵੀ ਦੱਸ ਵੀ ਭਲਿਆ ਮਾਨਸਾ ਉਹ ਤੈਨੂੰ ਕੋਠੀ ਚਾਹ ਨਾ ਵਿਖਾਉਣ ਡਿਆ, ਚਾਹ ਦਾ ਕੱਪ ਪੀ ਤੇ ਰਾਹ ਪਾਏ ਤੂੰ, ਤੂੰ ਹੁਣ ਲੈਂਟਰ ਢਾ ਕੇ ਜਾਣਾ ਇਹਨਾਂ ਗਰੀਬਾਂ ਦਾ, ਤੂੰ ਕੋਈ ਬਦਸੀ ਦੇ ਕੇ ਜਾਣੀ ਹੈ, ਉੱਥੇ ਬੈਠੇ ਹਿਸਾਬ ਕਿਤਾਬ ਲਾਈ ਜਾਂਦਾ ਕਿੰਨਾ ਕੁ ਆ ਗਿਆ ਖਰਚਾ ਉਹਦਾ, ਵੀ ਤੂੰ ਚਾਹ ਪੀ ਅਗਲਿਆਂ ਘੱਟ ਮਿੱਠੇ ਵਾਲੀ ਬਰਫੀ ਲਿਆਂਦੀ ਤੇਰੇ ਲਈ ਵੀ ਸ਼ੂਗਰ ਦਾ ਮਰੀਜ਼ ਆ ਤੂੰ, ਤੂੰ ਬੈਠਿਆਂ ਪੁੱਛੀ ਜਾ ਉੱਥੇ ਕਿੰਨੇ ਕੁ ਲਾ ਗਏ ਫਿਰ, ਮਤਲਬ ਸਾਡੀ ਸੋਚ ਇੱਥੇ ਇਹ ਆ ਜੰਮਣ ਮਰਨਾ, ਕਿਹਦਾ ਤਨ ਵੇਖ ਕੇ ਮਰ ਰਿਹਾ, ਕਿਹਦਾ ਧਨ ਵੇਖ ਕੇ ਮਰ ਰਿਹਾ, ਕੋਈ ਕਿਹਦਾ ਘਰ ਵੇਖ ਕੇ ਮਰ ਰਿਹਾ, ਹੌਕਾ ਨਿਕਲ ਰਿਹਾ, ਜਨਮ ਜਨਮ ਕੇ ਸਰੀਰ ਦਾ ਜਨਮ ਤੇ ਇੱਕ ਵਾਰ ਹੋਇਆ ਤੇ ਇੱਕ ਵਾਰੀ ਮਰਨਾ ਆਪਾਂ, ਪਰ ਮਨ ਦਾ ਰੋਜ਼ ਹੀ ਜਨਮ ਹੁੰਦਾ ਵਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਨਹੀਂ ਕਿੰਨੀ ਵਾਰ ਜੰਮਦੇ ਤੇ ਕਿੰਨੀ ਵਾਰ ਮਰਦੇ, ਜਨਮ ਜਨਮ ਕੇ ਦੁੱਖ ਨਿਵਾਰਿਆ, ਜਨਮਾਂ ਜਨਮਾਂ ਦੇ ਦੁੱਖ ਦੂਰ ਕਰਦਾ ਮੇਰਾ ਗੁਰੂ ਵੈਦ, ਸੂਕਾ ਮਨ ਸੁੱਕੇ ਮਨ ਨੂੰ ਹਰਿਆ ਕਰਦਾ ਮੇਰਾ ਵੈਦ ਗੁਰੂ, ਸੂਕਾ ਮਨ ਸਾਧਾਰੈ ਦਰਸ਼ਨ ਭੇਟਤ, ਹੋਤ ਨਿਹਾਲਾ, ਆਪਣੇ ਗੁਰੂ ਦਾ ਦਰਸ਼ਨ ਕਰਕੇ ਉਹ ਨਿਹਾਲ ਹੋ ਜਾਂਦਾ, ਪ੍ਰਸੰਨ ਹੋ ਜਾਂਦਾ, ਦਰਸ਼ਨ ਭੇਟਤ ਹੋਤ ਨਿਹਾਲਾ ਹਰ ਕਾ ਨਾਮ ਵਿਚਾਰੈ, ਆਪਣੇ ਇੱਥੇ ਪਰ ਹਰੀ ਦੇ ਨਾਮ ਦੀ ਵਿਚਾਰ ਕਰਦਾ, ਐਸ ਸੋਚ ਮੰਡਲ ਵਿੱਚ ਸੋਹਣੀਆਂ ਵਿਚਾਰਾਂ ਟਿਕਾਉਂਦਾ, ਫਿਰ ਐਸ ਕੋਠੜੀ ਵਿੱਚ ਸੋਹਣੇ ਵਿਚਾਰ ਟਿਕਾਉਂਦਾ, ਕੋਠੜੇ ਮੈਂ ਕੋਠੜੀ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਰ, ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ, ਭਗਤ ਕਬੀਰ ਜੀ ਕਹਿੰਦੇ ਨੇ ਸਰੀਰ ਇੱਕ ਕੋਠਾ ਵਾ, ਦਿਮਾਗ ਇੱਕ ਨਿੱਕੀ ਜਿਹੀ ਕੋਠੜੀ ਆ, ਤੇ ਨਿੱਕੀ ਜਿਹੀ ਕੋਠੜੀ ਵਿੱਚ ਸੋਹਣੀਆਂ ਪਰਮਾਤਮਾ ਦੀਆਂ ਵਿਚਾਰਾਂ ਟਿਕਦੀਆਂ, ਫਿਰ ਦਿਮਾਗ ਰੂਪੀ ਕੋਠੜੀ ਹੋਰ ਸੋਹਣੀ ਬਣ ਜਾਂਦੀ ਹੈ, ਸੁੰਦਰ ਬਣ ਜਾਂਦੀ, ਦਰਸ਼ਨ ਭੇਟਤ ਹੋਤ ਨਿਹਾਲਾ ਹਰ ਕਾ ਨਾਮ ਵਿਚਾਰੈ, ਸਮਰੱਥ ਪੁਰਖ ਉਹ ਪਰਮਾਤਮਾ ਅਕਾਲ ਪੁਰਖ ਸਮਰੱਥ ਹੈ, ਪੁਰਖ ਦਾ ਅਰਥ ਵਿਆਪਕ, ਸਮਰੱਥ ਪੁਰਖ ਪੂਰਨ ਵਿਧਾਤਾ ਹੈ, ਉਹ ਪੂਰਨ ਹੈ ਵਿਧਾਤਾ, ਸਭ ਕੁਝ ਬਣਾਉਣ ਵਾਲਾ ਹੈ, ਪੂਰਨ ਵਿਧਾਤੇ ਆਪੇ ਕਰਨੇ ਹਾਰਾ, ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਵੈਦ ਗੁਰੂ ਨੂੰ ਬਣਾਉਣ ਵਾਲਾ ਪੈਦਾ ਕਰਨ ਵਾਲਾ ਹੈ, ਆਪਣਾ ਦਾਸ ਹਰ ਆਪ ਉਭਾਰਿਆ, ਉਹ ਆਪਣੇ ਦਾਸ ਨੂੰ ਆਪ ਬਚਾਉਂਦਾ ਹੈ ਇਹਨਾਂ ਜਮਾਂ ਤੋਂ ਇਹਨਾਂ ਪੰਜਾਂ ਤੋਂ, ਆਪਣਾ ਦਾਸ ਹਰ ਆਪ ਉਭਾਰਿਆ ਨਾਨਕ ਨਾਮ ਆਧਾਰਾ, ਆਪਣੇ ਨਾਮ ਦਾ ਆਸਰਾ ਦੇ ਕੇ ਆਓ ਸਾਧ ਸੰਗਤ, ਇਹਨਾਂ ਸਮਾਗਮਾਂ ਦਾ ਇੱਕੋ ਹੀ ਫਾਇਦਾ ਹੈ, ਭਾਈ ਕਨਈਆ ਜਥੇਬੰਦੀ ਦੇ ਜਿੰਨੇ ਸੇਵਕ ਨੇ, ਭੈਣ ਭਰਾ ਪਰਿਵਾਰਾਂ ਵਾਲੇ ਜਿੰਨੇ ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਜੇ, ਇਹਨਾਂ ਸਮਾਗਮਾਂ ਦਾ ਇੱਕੋ ਮਕਸਦ ਹੈ, ਅਸੀਂ ਇਹਨਾਂ ਜਮਾਂ ਦੀ ਮਾਰ ਤੋਂ ਬਚੀਏ, ਗੁਰੂ ਵੈਦ ਦੀ ਸੋਹਣੀ ਵਿਚਾਰ ਨਾਲ ਲੈ ਕੇ, ਕਿਉਂਕਿ ਜਮ ਦਾ ਠੇਂਗਾ ਬੁਰਾ ਹੈ ਕਬੀਰ, ਜਮ ਕਾ ਠੇਂਗਾ ਬੁਰਾ ਹੈ ਉਹ ਨਾ ਸਹਿਆ ਜਾਏ, ਇੱਕ ਜੋ ਸਾਧੂ ਮੋਹ ਮਿਲਿਓ ਤਿੰਨ ਲੀਹਾਂ ਅੰਚਲ ਲਾਏ, ਮੈਨੂੰ ਇਹੋ ਜਿਹਾ ਸਾਧੂ ਗੁਰੂ ਮਿਲ ਪਿਆ, ਹੁਣ ਮੈਨੂੰ ਜਮ ਦੀ ਮਾਰ ਤੋਂ ਉਹਨੇ ਬਚਾ ਲਿਆ, ਆਓ ਆਪਾਂ ਜਿਉਂਦੇ ਜੀ ਜਮਾਂ ਦੀ ਮਾਰ ਤੋਂ ਬਚੀਏ, ਬੁਰਿਆਂ ਕੰਮਾਂ ਨੂੰ ਛੱਡ ਕੇ ਚੰਗਿਆਂ ਕੰਮਾਂ ਨੂੰ ਜ਼ਿੰਦਗੀ 'ਚ ਅਪਣਾਈਏ, ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਜਿਉਣ ਦਾ ਯਤਨ ਕਰੀਏ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਵਿੱਚ ਵਸਾਈਏ, ਸਹਿਜ ਪਾਠ ਕਰਿਆ ਕਰੋ, ਖੰਡੇ ਬਾਟੇ ਦੀ ਪੌ ਲਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਲਈ, ਗੁਰਬਾਣੀ ਆਪ ਪੜ੍ਹੋ, ਗੁਰੂ ਦੇ ਉਪਦੇਸ਼ ਨਾਲ ਜੁੜੋ, ਸੋਹਣਾ ਲਿਟਰੇਚਰ ਆਪਣੇ ਘਰਾਂ ਵਿੱਚ ਰੱਖੋ, ਗੁਰਬਾਣੀ ਦੀ ਵਿਚਾਰ ਘਰਾਂ 'ਚ ਵੱਡਿਆਂ ਦੀ ਰਿਸਪੈਕਟ ਕਰੋ, ਬਜ਼ੁਰਗਾਂ ਦੀ, ਮਾਂ ਬਾਪ ਦੀ, ਪਰਿਵਾਰ ਨਾਲ ਹੱਸ ਕੇ ਗੱਲਬਾਤ ਕਰੋ, ਇਹ ਬਾਣੀ ਸਿਖਾਉਂਦੀ ਸਨ, ਘਰ 'ਚ ਮਾਂ ਬਿਮਾਰ ਹੈ, ਘਰ 'ਚ ਦਾਦਾ ਜੀ ਕੋ ਬਜ਼ੁਰਗ ਬਿਮਾਰ ਹੈ, ਉਹਨਾਂ ਨੂੰ ਦਵਾਈ ਬੂਟੀ ਦੀ ਜ਼ਰੂਰਤ ਹੈ, ਮੈਡੀਸਨ ਦੀ ਜ਼ਰੂਰਤ ਹੈ, ਉਹਨਾਂ ਨੂੰ ਸਮਾਂ ਦਿਓ, ਇਹ ਸਾਨੂੰ ਬਾਣੀ ਸਿਖਾਉਂਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਤੁਸੀਂ
ਸਵੇਰ ਤੋਂ ਲੈ ਕੇ ਲਗਾਤਾਰ ਇਹਨਾਂ ਦੀਵਾਨਾਂ 'ਚ ਹਾਜ਼ਰੀ ਭਰੀ ਹੈ। ਮਾਲਕ ਸਾਹਿਬ ਨੂੰ ਚੜ੍ਹਦੀ ਕਲਾ ਇੱਥੋਂ ਦੇ ਸਮੂਹ ਪ੍ਰਬੰਧਕ ਵੀਰਾਂ ਨੂੰ, ਜਿਹਨੇ ਤੁਸੀਂ ਸੇਵਾਦਾਰ ਹਰ ਸਾਲ ਇਹ ਉਪਰਾਲਾ ਕਰਦੇ ਹੋ, ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਲਵਾਈ ਹੈ ਤੁਸੀਂ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਜਿਹਨਾਂ ਨੇ ਵੀ ਇਹਨਾਂ ਸਮਾਗਮਾਂ ਦੇ ਵਿੱਚ ਸਹਿਯੋਗ ਦਿੱਤਾ ਹੈ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ, ਟੈਂਟ ਦੀ ਸੇਵਾ ਕਰਨ ਵਾਲੇ, ਜਿੰਨੇ ਵੀ ਭੈਣ ਭਰਾ ਸੇਵਾਦਾਰ, ਮਾਲਕ ਸਾਹਿਬ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦੇ, ਅਰੋਗਤਾ ਬਖਸ਼ਿਸ਼ ਕਰੇ, ਸਾਡੇ ਘਰਾਂ 'ਚ ਗੁਰਮਤ ਆਵੇ, ਅਸੀਂ ਮਨਮਤ ਨੂੰ ਹੁੰਝ ਕੇ ਆਪਣੇ ਪਰਿਵਾਰਾਂ ਵਿੱਚੋਂ ਬਾਹਰ ਕਰ ਸਕੀਏ। ਭਾਈ ਮਹਿੰਦਰ ਸਿੰਘ ਜੀ ਇਹਨਾਂ ਦੇ ਨਾਲ, ਜਿੰਨੀ ਵੀ ਟੀਮ ਹੈ, ਜਿੰਨੇ ਵੀ ਮੇਰੇ ਪ੍ਰਚਾਰਕ ਵੀਰ ਇਹਨਾਂ ਇਲਾਕਿਆਂ 'ਚ ਪ੍ਰਚਾਰ ਦੀ ਸੇਵਾ ਕਰ ਰਹੇ ਨੇ, ਪਿੰਡਾਂ 'ਚ ਕਲਾਸਾਂ ਲਾਉਂਦੇ ਨੇ, ਇਹਦਾ ਸਾਥ ਦਿਓ, ਹੰਬਲੇ ਮਾਰੋ ਤਾਂ ਕਿ ਅਸੀਂ ਗੁਰਮਤ ਦਾ ਦੀਵਾ ਜਗਾ ਸਕੀਏ, ਗੁਰੂ ਦੇ ਉਪਦੇਸ਼ ਦੀ ਵਿਚਾਰ ਘਰ ਘਰ ਪਹੁੰਚੇ। ਜਿਹੜੇ ਵੀਰ ਇਹ ਉਪਰਾਲਿਆ ਕਰਦੇ ਨੇ ਤੁਹਾਡੇ ਸੰਗਤਾਂ ਦੇ ਸਹਿਯੋਗ ਨਾਲ, ਇਹ ਇਹਦੇ ਫਾਇਦੇ ਤਾਂ ਨੇ, ਆਪਾਂ ਸਾਰੇ ਨਾਲ ਤੁਰੀਏ ਤੇ ਘਰ ਘਰ ਗੁਰੂ ਦੀ ਵਿਚਾਰ ਪਹੁੰਚੇ। ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਾਰੇ ਬੋਲੋ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਮਾਨਿਓ ਗ੍ਰੰਥ। ਇਸ ਕਰਕੇ ਸਾਧ ਸੰਗਤ ਸਾਰਿਆਂ ਦਾ ਧੰਨਵਾਦ, ਸਾਉਣ ਵਾਲੇ ਵੀਰ, ਲਾਈਵ ਕਰਨ ਵਾਲੇ ਵੀਰ, ਜਿੰਨੇ ਵੀ ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਆਇਓ, ਮਾਲਕ ਸਾਹਿਬ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ। ਫਿਰ ਜਦੋਂ ਸਮਾਂ ਬਣੇਗਾ ਫਿਰ ਤੁਹਾਡੇ ਦਰਸ਼ਨ ਕਰਾਂਗੇ, ਵਿਚਾਰ ਕਰਦੇ ਹਾਂ ਜੋ ਭੁੱਲਾਂ ਹੋਈਆਂ ਨੇ ਉਹ ਮੇਰੀਆਂ, ਜੋ ਬਚਨ ਚੰਗੇ ਲੱਗੇ ਮੇਰੇ ਨੇ ਸਤਿਗੁਰ ਦੇ, ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।